जी जात रंगा के नाम सबना लिखा बुढ़ी कलाम। जी जात रंगा के नाम सब लिखा बुढ़ी कलाम। सबना दे सिर ते कलाम लफ्ज है ते कलाम का अर्थ कलम करता विद्वान ने। कलाम उर्दू का लफ्ज है इसका मतलब होता है आवाज। कलाम है बाणी है हुक्म चलता है सारे सिर ते बुढ़ी मतलब लगातार चलता रुकता नहीं कदे। पता नहीं कलाम की जगह कलम क्यों कर लिया कुछ बंदे ने। हुक्म है वो कलम नहीं है कोई। कलम किधर किधर सिर ते चल जू हुक्म सारे दे सिर ते उत्ते सारे हुक्म च ने कहने का मतलब है। जिन्हें भी जी ने कले आदमी की गल नहीं है ते जिया की गल है। ये नहीं है धरती दे ही ने जी साड़ी दे ही किते भी ने जिहड़े देहधारी ने जात जिन्हां दे जात रंगा करके नौ ने वो सारे बन्नण च ने हुक्म दे विच खुदे ने हुक्म दे बुद्धे हुक्म दे बाहर कोई नहीं। सबना लिखिया बूढ़ी कलम वो लिखिया करके कलम कर लिया मूहरे लिखिया होया ना लिखिया नाल कलम कर लिया कलाम है। उन्हां वास्ते हुक्म की है हुक्म जवानी है वो बोलता है वो तुर्की बाणी हुक्म है आ हुक्म ही है व्याख्या गुरबाणी मैं कहा सब हुक्म हो जी ये हुक्म ही है बस सारे वास्ते इं कह लो उस हुक्म का एक हिस्सा पता एक यहो जहा हुक्म है। जिमें देखो बिजली आती है कोई वो ना चुल्हे से रोटी पका लो हीटर कोई वो ना मोटर चला लो पानी कट लो कोई वो ना पखा कूलर चला लो कोई वो ना एसी चला लो फ्रिज चला लो एको ही चीज इस करके हुक्म तो एको ही है सारे जी जात वास्ते। ये तो पांच चार चीजा ही करती है गल वो सब कुछ ही करती है ऐसा हुक्म है सारे जी जात हुक्म है। यो लेखा लिख जाना ये जो हुक्म का लेखा है ना हुक्म की व्याख्या ये नहीं कोई लिख सकता दस दस सकता है ये लेखा जो लिखण बह जाइए कल उन्हें कौन लिखूगा फिर यह सारे का लेखा हुक्म का लेखा भी नहीं लिखा जा सकता। हुक्म का लेखा लिखण दी गल्लां कीतियां ने फलाने नूं हुक्म होया तू फलानी जून पै जाओ पै जाओ पै जाओ ऐसा नहीं ऐसी नहीं गल है। उहदा साडे अंदरों जिहड़ा फुरना है उही लेखा उही हुक्म है। एक तो साडे अंदर अपना फुरना हुंदा मन च उठदा वो तो साडा हुक्म की है मन भावदे है वो देख के उठदा किसी चीज़ नूं फुरना वो साडे अंदर आसा जिहड़ी पैदा होंदी उपजदी है बिन देखे उपजे नहीं वो तो साडे अंदर उपजदा वो देख के माया जो अखां नूं दिखदी है चीज़ उहनूं देख के वो जिहड़ा दूआ फुरना जद असीं देखना ही बंद कर दिंदे माया वल नूं माया की इच्छा ही अंदरों मिटा दिने चाहे माया दिंदी है पर उहदी इच्छा नहीं बहुत सारिया चीज़ा सानूं दिंदियां ने उहनां दी नहीं इच्छा हैगी। हुण कोई सिख जांदा गुरद्वारे वल निशान हैगा वह उहदे वलों देख के वह तो होर प्रभावित हुंदा जे मंदिर होवे वह तो नहीं प्रभावित हुंदा मस्जिद होवे तो नहीं प्रभावित हुंदा निशान साहब वालों सिर भी नीवा कर लेंगे ने मसीत वालों नहीं करते मुसलमान गुरद्वारे वालों नहीं करते हिंदू मंदिर वालों करते हैं क्योंकि जिहड़ी अंदर भुख है उही इच्छा पैदा होनी इच्छा उही पैदा होनी है। जदों माया की भुख नहीं रहती
ਜਿਵੇਂ ਸਿੱਖ ਦੇ ਅੰਦਰ ਮੰਦਰ ਦੀ ਭੁੱਖ ਨਹੀਂ ਨਾ ਹੋਵੇ, ਮਸੀਤ ਦੀ ਭੁੱਖ ਨਾ ਹੋਵੇ, ਐ ਮਾਇਆ ਦੀ ਉਹ ਭੁੱਖ ਨਾ ਹੋਵੇ। ਕੱਲ ਹੋਊ ਜਦ ਉਹਨੂੰ ਹੋਊਗਾ ਵੀ ਮਾਇਆ ਜੋ ਕੋਈ ਮੈਨੂੰ ਲਾਭ ਪ੍ਰਾਪਤ ਨਹੀਂ ਹੈ, ਮੇਰੇ ਵਾਸਤੇ ਮਾਇਆ ਨਿਸਫਲ ਹੈ, ਮੇਰੇ ਜਾਣੀ ਨਹੀਂ ਨਾਲ ਮਾਇਆ, ਉਹਨੂੰ ਇੰਨੀ ਸਮਝ ਹੋਵੇ। ਜਿਵੇਂ ਉਹ ਮੰਨਦਾ ਹੈ ਵੀ ਮਸੀਤ 'ਚ ਮੈਨੂੰ ਕੋਈ ਲਾਭ ਨਹੀਂ, ਗੁਰਦੁਆਰੇ ਮੈਨੂੰ ਲਾਭ ਹੈ, ਮੰਨ ਲਿਆ ਨਾ ਉਹਨੇ, ਗੱਲ ਤਾਂ ਉਹਦੇ ਮੰਨਣ ਦੀ। ਮੁਸਲਮਾਨ ਕਹੂ ਮੈਨੂੰ ਮਸੀਤ 'ਚੋਂ ਲਾਭ ਹੈ, ਮੈਨੂੰ ਗੁਰਦੁਆਰੇ ਤੋਂ ਲਾਭ ਨਹੀਂ, ਉਹ ਦੋਹਾਂ ਨੇ ਮੰਨਣ ਦੀ ਗੱਲ ਹੈ। ਮਸੀਤ 'ਚ ਇਵੇਂ ਜਦ ਮੰਨ ਲਵੇ ਮਾਇਆ 'ਚ ਮੈਨੂੰ ਕੋਈ ਲਾਭ ਨਹੀਂ, ਸਮਝ ਲਵੇ ਗੱਲ ਨੂੰ, ਮਾਇਆ 'ਚ ਮੈਨੂੰ ਲਾਭ ਨਹੀਂ, ਮਾਇਆ ਇਕੱਠੀ ਕਰਨ ਮਾਇਆ ਆਇਆ ਹੀ ਨਹੀਂ, ਜੇ ਇਕੱਠੀ ਮੈਂ ਕਰ ਵੀ ਲਊਂਗਾ ਮੇਰੇ ਨਾਲ ਨਹੀਂ ਜਾਣੀ, ਉਦੋਂ ਫਿਰ ਇਹਨੂੰ ਮਾਇਆ ਦੀ ਭੁੱਖ ਨਹੀਂ ਰਹਿੰਦੀ, ਮਾਇਆ ਦੇ ਫੁਰਨੇ ਬੰਦ ਹੋ ਜਾਂਦੇ। ਮਾਇਆ ਦੇ ਫੁਰਨੇ ਬੰਦ ਹੋਇਆ ਤੋਂ ਕਾਫੀ ਦੇਰ ਬਾਅਦ ਜਾਂ ਪੱਕੇ ਹੀ ਬੰਦ ਹੋ ਜਾਂਦੇ ਨੇ, ਫਿਰ ਚਿੱਤ 'ਚੋਂ ਫੁਰਨੇ ਉੱਠਣ ਲੱਗਦੇ। ਉਹ ਬੁਲਾਇਆ ਬੋਲਦਾ, ਫਿਰ ਅਸਲ 'ਚ ਫੁਰਨੇ ਨਹੀਂ ਉੱਠਦੇ, ਉਹ ਗਗਨ ਲਮਾਵਾਂ ਵੱਜਦਾ, ਉਹ ਬਜਾਇਆ ਵੱਜਦਾ, ਵਜਾਇਆ ਹੀ ਵੱਜਦਾ। ਜਿਵੇਂ ਸਰੀਰ ਸਾਡਾ ਵਜਾਇਆ ਵੱਜਦਾ, ਦੁਨੀ ਵਜਾਈ ਵੱਜਦੀ ਸਰੀਰ, ਜੇ ਅਸੀਂ ਬੋਲਣਾ ਚਾਹੁੰਦੇ ਹਾਂ ਤਾਂ ਬੋਲੂਗਾ, ਕੋਈ ਵਿਚਾਰਾ ਆਪਣੇ ਆਪ ਕਿਵੇਂ ਬੋਲੂਗਾ। ਤਾਂ ਜਿਹੜਾ ਅੰਦਰ ਚੇਤਨ ਹੈ ਉਹ ਚਾਹੁੰਦਾ ਤਾਂ ਇਹ ਬੋਲਦਾ, ਇਵੇਂ ਚਿੱਤ ਜੇ ਪਰਮੇਸ਼ਰ ਚਾਹੁੰਦਾ ਤਾਂ ਬੋਲਦਾ, ਵਰਨਾ ਨਹੀਂ ਬੋਲਦਾ, ਉਹ ਬੁਲਾਉਂਦਾ ਤਾਂ ਬੋਲਦਾ, ਨਹੀਂ ਉਹ ਨਹੀਂ ਬੋਲਦਾ। ਇਹ ਤਾਂ ਬਹੁਤ ਵੱਡਾ ਗੁਣ ਹੈ, ਬੁਲਾਇਆ ਬੋਲਣਾ ਬਹੁਤ ਵੱਡਾ ਗੁਣ ਹੈ। ਕਮਲ ਪਾਲ ਸਰੀਰ ਨੂੰ ਦੇਖ ਕੇ ਹੀ ਤੁਸੀਂ ਸਿੱਖ ਲਓ, ਜੜ ਸਰੀਰ ਤੋਂ ਜੜ ਤੋਂ ਸਿੱਖ ਲਓ ਵੀ ਬੁਲਾਇਆ ਬੋਲੀ ਦਾ ਹੁੰਦਾ, ਪਰਮਾਨ ਤਾਂ ਆਪੇ ਬੋਲੀ ਜਾਂਦਾ। ਇਹ ਚੇਤਨ ਮਾਇਆ ਨੂੰ ਵੀ ਭੇੜਿਆ, ਤਾਂ ਹੀ ਤਾਂ ਮਾਇਆ ਨੂੰ ਇਹਨੇ ਆਸਰਾ ਬਣਾ ਲਿਆ, ਮਾਇਆ ਨੂੰ ਇਹਨੇ ਆਸਰਾ ਕਿਉਂ ਬਣਾਇਆ, ਆਪਣੇ ਆਪ ਨੂੰ, ਆਪਣੇ ਆਪ ਨਾਲੋਂ ਮਾਇਆ ਨੂੰ ਸੁਪੀਰੀਅਰ ਸਮਝਦਾ, ਆਪਣੇ ਆਪ ਨਾਲੋਂ ਸਰੀਰ ਨੂੰ ਸੁਪੀਰੀਅਰ ਸਮਝਦਾ। ਆਪਣਾ ਤੈਨੂੰ ਪਤਾ ਹੀ ਨਹੀਂ ਮੈਂ ਕੀ ਹਾਂ, ਸਰੀਰ ਗਿਆ ਤਾਂ ਮੈਂ ਗਿਆ, ਸਰੀਰ ਹੈ ਨਹੀਂ ਤਾਂ ਮੈਂ ਹੈ ਨਹੀਂ, ਅਤੇ ਮੈਂ ਤਾਂ ਫਿਰ ਸਰੀਰ ਹੀ ਹੋਇਆ ਨਾ, ਆਪਣਾ ਚੇਤਾ ਭੁੱਲ ਗਿਆ। ਕਿਉਂ ਆਪਣੇ ਆਪ ਬੋਲਦਾ ਤਾਂ ਇਹ ਹੈ, ਜਿੱਦਣੇ ਬੁਲਾਇਆ ਬੋਲੂਗਾ, ਅਸਲ 'ਚ ਬੁਲਾਇਆ ਨਹੀਂ ਬੋਲੂਗਾ, ਬੁਲਾਇਆ ਤਾਂ ਬੋਲੂਗਾ ਅੰਦਰਲਾ, ਇਹ ਅੰਦਰਲੇ ਤਾਂ ਨਾਲ ਰਲਜੂ, ਉਹਦੇ ਚਰਨ ਉਹਦੀ ਛਣ 'ਚ ਚਲੇ ਜਾਓ, ਬੋਲੂ ਤਾਂ ਅੰਦਰਲਾ ਹੀ ਬੁਲਾਇਆ, ਇਹ ਉਹਦੇ ਨਾਲ ਜੁੜ ਜੂ, ਜਿੰਨਾ ਚਿਰ ਇਹ ਉਹਦੇ ਨਾਲ ਨਹੀਂ ਜੁੜਦਾ ਉਹਨਾਂ ਚਿਰ ਉਹ ਬੁਲਾਇਆ ਵੀ ਨਹੀਂ ਬੋਲਦਾ। ਉਹਨਾਂ ਚਿਰ ਪੂਰਾ ਨਹੀਂ ਹੈ ਉਹ ਵੀ, ਇਹ ਨਾਲ ਜੁੜੂਗਾ ਫਿਰ ਪੂਰਾ ਹੋਊਗਾ, ਇੱਕ ਹੋਊਗਾ, ਫਿਰ ਇਹ ਜੋ ਸ਼ਬਦ ਪੈਦਾ ਹੋਊਗਾ। ਢੋਲ ਨੂੰ ਦੋ ਥਾਂ ਕਰ ਦਈਏ ਜੇ ਕੱਟ ਕੇ, ਕੋਈ ਇਹ ਸਭ ਨਹੀਂ ਬੋਲਦਾ ਉਹਦਾ, ਜੇ ਇੱਕ ਕਰ ਦਈਏ ਫਿਰ ਬੋਲਦਾ। ਹਾਂਜੀ, ਇਹੋ ਲੇਖਾ ਲਿਖ ਜਾਣਾ ਕੋਈ, ਇਹੋ ਲੇਖਾ ਲਿਖ ਜਾਣਾ ਕੋਈ, ਇਹ ਜਿਹੜਾ ਹੁਕਮ ਦਾ ਲੇਖਾ ਵੀ ਹੈ ਕੋਈ ਬਿਰਲਾ ਹੀ ਲਿਖਣ ਜਾਣਾ, ਆ ਜਿਹੜਾ ਹੁਕਮ ਦਾ ਵਿਸਤਾਰ ਕੀਤਾ ਹੈ, ਇਹ ਗੱਲ ਬੁੱਝ ਕੇ ਹੀ ਕੋਈ ਦੱਸ ਸਕਦਾ ਕੋਈ ਬਿਰਲਾ। ਲੇਖਾ ਤਾਂ ਹੈ, ਉਹ ਤਾਂ ਬੋਲ ਕੇ ਹੀ ਲਿਖਦਾ, ਬੋਲਦਾ ਹੀ ਹੈ, ਅਸਲ 'ਚ ਜਿਹੜਾ ਅੱਖਰ ਲਿਖੇ ਕਹਿੰਦੇ ਨਾ ਸਹੀ ਗਾਵਾਂ, ਅੱਖਰ ਨਹੀਂ ਉਹ ਲੱਭਦਾ, ਅਖਰ ਹੈ, ਅਖਰ ਚੇਤਨ ਜਿਹੜਾ ਲਿਖਦਾ ਮੇਰੇ ਅੰਦਰ, ਸਪਰਸ਼ ਦਿੰਦਾ ਮੇਰੇ ਹਿਰਦੇ 'ਚ, ਉਹੀ ਮੈਂ ਕਹਿੰਦਾ। ਦੂਈ ਪੰਕਤੀ ਕਿਉਂ ਕਹਿਣੀ ਪਈ ਪਲਟ ਕੇ ਇਹਨੂੰ, ਕਿ ਇਹਦੇ ਅੱਖਰ ਲਿਖੇ ਵੀ ਅੰਦਰੋਂ ਲਿਖਦਾ ਮੈਂ ਉਹ ਪੜ੍ਹ ਕੇ ਗਾਉਣਾ, ਇਹ ਅਰਥ ਮੰਨਦੇ ਨੇ ਵਿਦਵਾਨ, ਸੰਤ ਤਾਂ ਆਮ ਹੀ ਪ੍ਰਚਾਰ ਕਰਦੇ ਨੇ, ਇਹ ਨਹੀਂ ਗੱਲ ਹੈ। ਮੈਂ ਕਹਿਆ ਸਭ ਹੁਕਮ ਹੋ ਜਿਓ, ਸਮਝੇ ਨੀ, ਜਿਉਂ ਬੁਲਾਵੋ ਤੇ ਨਾਨਕ ਦਾਸ ਬੋਲੇ, ਹੋਰ ਪੰਕਤੀਆਂ ਇੰਨੀਆਂ ਕਹੀਆਂ ਤਾਂ ਕਿ ਇਹਦੇ ਅਖਰ ਲਿਖੇ ਲੱਭਦਾ, ਅਖਰ ਲਿਖੇ ਸਹੀ ਗਾ, ਅਵਰ ਨਾ ਜਾਣਾ, ਅਵਰ ਨਾ ਜਾਣਾ ਬਾਣੀ, ਮੈਂ ਤਾਂ ਕੋਈ ਬਾਣੀ ਨਹੀਂ ਜਾਣਦਾ, ਅਖਰ ਹੈ ਜੋ ਜਰਾ ਰੋਗ ਤੋਂ ਪਰੇ ਚੇਤਨ ਹੈ,
जो मैनू बुलाउंदा वो मैं बोल जू, उही इत्थे लिखे उही उत्थे लिखे। वह स्पर्श दिंदा है, स्पर्श देना ही कागज़ ते स्पर्श दिंदी है, कलम तां लिखुंदा है। वह स्पर्श देने नूं लिखणा क्या होया, इहो लेखा लिख जाना कोई लेखा लिखिया किता हो। जे पर लेखे नूं लिखण लग जाइए सारे नूं किन्ना वड्डा हो जाऊ लेखा, हो जे सारे लेखा लिखण लग जाइए जिन्ने हुक्म करदा है, ये पॉसिबल नहीं लिखना, ना उहदा कोई फायदा लिखना। किता तां सवाले रूप, वो एडा बड़ा लेखा कौन लिखूगा, आता आदमियों वास्ते जिहड़ा हुक्म है वह लिखा है, जिहड़ा साडे मतलब की गल है, वो जी जनता ना आपने लिखे की करना, वो लिखता वो समझते ने, वो बोलता वो समझते ने, करते ने, अपना उहदा नाल की मतलब, आपां भी करे आए वो क्लासा पास करे आए, वो अपना हो लिया काम, आप गांह आ गए तो आदमी दे जून च आप हुण की करना। हर पौड़ी का अपना अपना फरमान है, अपना अपना उन्होंने लोड़ है, हर आदमी वास्ते हर किस्म का ज्ञान है, हर जीवन वास्ते साडे वास्ते अलग किस्म का ज्ञान है, साडे वाला ज्ञान उन्होंने चाहिए, उन्होंने वाला सानू नहीं चाहिए। हाँ जी, किता तां सवाले रूप, तो यह तो अंदाजा लाइए आप कितनी बड़ी शक्ति है, वो जिहड़ा इहो जिहा लेखा लिखता बोलता है सारिआं नूं इक लफ्ज़ दे विच ही सब कुछ दसी जांदा है, सारिआं नूं पढ़ाई जांदा है, कल्ला ही सारे जी जंत नूं इक्को ही क्लास च बिठाल के पढ़ाई जांदा, अड्ड अड्ड क्लासां नहीं होंदियां, जो बोलता है वह उपदेश सारिआं वास्ते ही हुंदा, ऐ नहीं है वी अलग अलग सैक्शन अलग अलग क्लासां ने, बोलता एक चीज़ है सारे दे ही लगू, वो सारे वास्ते उस गल हुंदे जो भी है उहदे विच सारे नूं रिजक दे दिंदा, उस ज्ञान दे जांदा, उस सब कुछ दे जांदा, उस जमना उस मरना सब कुछ उहदे विच ही है, सारी संभाल उहदे विच ही है, पैदा करना परवरिश करनी ते संघार करना, परवरिश करनी सारयां दी, पैदा करना सारयां नूं, संघार करना सारयां दा, इक ही हुक्म दे विच सब कुछ है, दसो कौन लिखू किवें लिखोगे, लिखू कौन इहनूं किवें लिखोगे, इहदियां उही जाणे हुण किता तां सवाले रूप, सवाले रूप ताण हूँ किड्डा होया, शक्ति वो किड्डी है, बुद्ध ताण का मतलब तो बुद्ध बल है, शरीरक शक्ति शरीर तो है ही नहीं, जिहदा शरीर नहीं होंदा उहदे च बुद्ध बल होंदा, जे शरीर है शरीरक शक्ति अड्ड होंदी है, बुद्ध बल अड्ड होंदा, उहदा बुद्ध बल है, विवेक बुद्धि है उहदी, खालसा मेरो बुद्ध और ज्ञान, ज्ञान बुद्धि का बल है, छेर ज्ञान नूं कहिंदे ने, जिहड़ी उत्ते देवी चंडी बैठी है बुद्धि है, जिहड़ी उत्ते बिठाली है बुद्धि है, उहदे अठ हथ दिखाए ने, दिखाए ने ना अठ, अठां दे हथियार ने, उही अठ ने इक दे ओंकार सतनाम करता पुरख निरभउ निरवैर अकाल मूर्त अजूनी सरभंग, दसम पातशाह ने कहा आद अपार अलेख अनंत अकाल अपेख अलख अनासा, वही अठ उहदे अंग दिखाए, अंग ने दिखाए अठ, इहनूं अष्टांग योग भी कहिंदे ने, उहनां ने इहनूं अष्टांग योग मन्ने, अष्टधात की काया कबीर ने कहा इहनूं, अष्टमी अष्टधात की काया, अठत्रे भी इस कहते अठ तरे है,
ਨਛੱਤਰੇ ਲਫ਼ਜ਼ ਨਹੀਂ ਹੈ, ਅੱਠ ਤਰੇ, ਅੱਠ ਸੱਠ ਵੀ ਅੱਠ ਸੱਠੀ ਹੈ, ਅੱਠਾਂ ਨਾਲ ਜੁੜੀ ਹੋਈ, ਅੱਠਾਂ ਨਗਣ ਉਹ ਅੱਠ ਦੀ ਗੱਲ ਆ। ਉਹਨਾਂ ਨੇ ਅਠਾਹਠ ਬਣਾ ਲਿਆ ਕਿਸੇ ਨੇ, ਅਠੱਤਰ ਬਣਾ ਲਿਆ ਕਿਸੇ ਨੇ, ਕੁਛ ਬਣਾ ਲਿਆ ਕਿਸੇ ਨੇ, ਕੁਛ ਬਣਾ ਲਿਆ। ਗੱਲ ਬ੍ਰਹਮ ਗਿਆਨ 'ਚ ਤਾਂ ਰਹਿਣੀ ਨਹੀਂ ਦਿੱਤੀ, ਗੱਲ ਚਲੀ ਗਈ ਗਿਣਤੀ 'ਚ, ਅਤੇ ਗਿਣਤੀ ਤੋਂ ਹਟਾਇਆ ਸੀਗਾ, ਗਿਣਤੀ ਗਣੇ ਨੇ ਛੁੱਟੀ ਹੈ। ਉਹ ਤਾਂ ਕਿਹਾ ਸੀ ਗਿਣਤੀ ਗਣੇ ਤਾਂ ਛੁਟਕਾਰਾ ਹੀ ਨਹੀਂ, ਗਿਣਤੀ 'ਚ ਪਾਤੀ ਗੱਲ। ਸਵਾਲਿਓ ਰੂਪ ਕੈਸਾ ਸੁੰਦਰ ਰੂਪ ਹੈ, ਕਿੰਨੀ ਤੇਰੀ ਸ਼ਕਤੀ ਹੈ, ਇਹਦਾ ਅਨੁਮਾਨ ਨਹੀਂ ਲਾਇਆ ਜਾ ਸਕਦਾ। ਤੇਰਾ ਬੁੱਧ ਬਲ ਕਿੱਡਾ ਹੈ, ਕੈਸੀ ਸੁੰਦਰ ਬੁੱਧੀ ਹੈ, ਅਸੀਂ ਤਾਂ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਇਸ ਗੱਲ ਦਾ। ਆਦਮੀ ਦੀ ਬੁੱਧੀ ਤੋਂ ਪਰੇ ਦੀਆਂ ਗੱਲਾਂ ਨੇ। ਕੀਤੀ ਦਾਤ ਜਾਣੇ ਕੌਣ ਕੋ, ਕਿੰਨੀਆਂ ਦਾਤਾਂ ਨੇ ਤੂੰ ਦੇ ਰਿਹਾ ਲੋਕਾਂ ਨੂੰ, ਸਾਰੇ ਜੀਵਨ ਨੂੰ ਦਾਤਾ ਨਹੀਂ ਅਸੀਂ ਜਾਣ ਸਕਦੇ। ਚਲੋ ਛੱਡੋ, ਦਾਤ ਕਿੰਨੀ ਹੈ ਤੇਰੀ, ਕਿੰਨੀਆਂ ਦਾਤਾਂ ਦੇ ਰਿਹਾ, ਕਿੰਨੇ ਬੰਦਿਆਂ ਨੂੰ ਦੇ ਰਿਹਾ, ਕਿੰਨੇ ਜੀਵਾਂ ਨੂੰ ਦੇ ਰਿਹਾ, ਕਿੰਨੇ ਪੇੜ ਪੌਦਿਆਂ ਨੂੰ ਦੇ ਰਿਹਾ, ਕਿੰਨੇ ਪਸ਼ੂ ਪੰਛੀਆਂ ਨੂੰ ਦੇ ਰਿਹਾ, ਕੋਈ ਇਹ ਵੀ ਨਹੀਂ ਅੰਦਾ ਗਿਣਤੀ ਦੱਸ ਸਕਦਾ। ਕੌਣ ਕੂਤ, ਕੂਤ ਲਫ਼ਜ਼ ਉਰਦੂ ਦਾ, ਕਵਤ ਲਫ਼ਜ਼ ਹੈ ਅਸਲ 'ਚ, ਕਵਤ, ਕਵਤ ਦਾ ਮਤਲਬ ਹੁੰਦਾ ਸ਼ਕਤੀ। ਕਵਤ ਨੂੰ ਜਿਵੇਂ ਉਹਦੇ 'ਚ ਹੁੰਦਾ ਅਧਕ ਲੱਗਦਾ ਉੱਥੇ, ਕਵਤ ਤਾਂ ਬਣਦਾ ਬਹੁਤ ਜਿਹੜਾ ਹੈ ਬੇ ਦੀ ਆਵਾਜ਼ ਦਿੰਦਾ ਕਵਤ। ਕਵਤ ਦੇ ਸਪੈਲ ਉਹਦੇ ਵਾਲੇ ਹੀ ਲਿਖ ਦਿੱਤੇ, ਕੂਤ ਪੜ ਹੁੰਦਾ, ਕੂਤ ਤਾਂ ਕੋਈ ਪੰਜਾਬੀ ਦਾ ਲਫ਼ਜ਼ ਨਹੀਂ, ਕੂਤ ਕੋਈ ਲਫ਼ਜ਼ ਨਹੀਂ, ਕੋਈ ਪੰਜਾਬੀ ਦਾ ਲਫ਼ਜ਼ ਕੂਤ ਹੈ ਨਹੀਂ, ਇਸ ਕਰਕੇ ਇਹ ਵੈਸੇ ਅਰਥ ਸਾਹਿਬ ਸੁਣੇ ਦਾ ਕੁਵਤ ਹੈ ਕੀਤਾ ਉਹਦੇ ਵਿੱਚ, ਮਹਾਨ ਕੋਸ਼ ਵੀ ਕੁਵਤ ਹੈ ਲਫ਼ਜ਼ ਅਰਥ ਕੀਤਾ ਇਹਦਾ। ਕਿਹੜੀ ਸ਼ਕਤੀ ਹੈ ਸਾਡੇ ਕੋਲ, ਕਿਸੇ ਕੋਲ ਕਿਹੜੀ ਸ਼ਕਤੀ ਹੈ ਜਿਹੜੀ ਜਾਣ ਲਵੇ ਸਭ ਕੁਝ, ਤੇ ਨਹੀਂ ਜਾਣ ਸਕਦਾ। ਕੀਤਾ ਪਸਾਓ ਕਿਹੜੀ ਸ਼ਕਤੀ ਨਾਲ ਜਾਣੀ ਹੈ, ਕਿਹੜੇ ਬੁੱਧ ਵੱਲ ਨਾਲ ਜਾਣੀ ਹੈ, ਸਭ ਕੁਛ ਇਹ। ਕੀਤਾ ਪਸਾਓ ਏਕੋ ਕਪਾਓ, ਕੀਤਾ ਪਸਾਓ ਏਕੋ ਏਕੋ ਕਵਾਓ ਲਿਖ ਦਿੱਤਾ ਇਹਨਾਂ ਨੇ, ਜਿਸ ਵਕਤ ਪੰਜ ਛੇਦ ਕੀਤਾ ਉਦੋਂ ਗਲਤੀ ਹੋਈ ਹੈ। ਵਾਓ ਤੋਂ ਸ੍ਰਿਸ਼ਟੀ ਪੈਦਾ ਹੋਈ ਹੈ, ਹਵਾ ਤੋਂ, ਸੱਚੇ 'ਤੇ ਪਵਨਾ ਪਿਆ, ਪਵਨਾ 'ਤੇ ਜਲ ਹੋਈ, ਕਵਾਓ ਕੋਈ ਲਫ਼ਜ਼ ਨਹੀਂ ਹੈ। ਦੋ ਵਾਰ ਤਾਂ ਕਵਾਓ ਆਇਆ, ਇੱਕ ਵਾਰ ਅਸਾ ਦੀ ਵਾਰ 'ਚ ਆਇਆ, ਇੱਕ ਵਾਰ ਇੱਥੇ ਆਇਆ, ਇੱਕ ਵਾਰ ਕਮਾਵੇ ਆਇਆ, ਇੱਕ ਕਮਾਵੇ ਤਾਂ ਸਭ ਹੋ। ਹਾਂ, ਇੱਕ ਵਾਵੇ ਤਾਂ ਸਭ ਹੋਏ, ਸ਼ੁੱਧ ਪਾਠ ਹੋਵੇ, ਇੱਕ ਵਾਵੇ ਤਾਂ ਸਭ ਹੋਏ, ਕੇਵਲ ਇੱਕ ਹਵਾ ਤੋਂ ਹੀ ਸਭ ਕੁਛ ਹੋਏ। ਇੱਥੇ ਏਕੋਕ ਕੀਤਾ ਪਸਾਓ, ਏਕੋਕ ਵਾਓ, ਏਕੋਕ ਲਫ਼ਜ਼ ਕਿੱਥੋਂ ਬਣਿਆ ਹੁਣ ਸਵਾਲ ਇਹ, ਏਕੋ ਜਮ੍ਹਾਂ ਏਕ ਦੀ ਜੇ ਸੰਧੀ ਕਰ ਦਈਏ ਏਕੋਕ ਬਣ ਜਾਂਦਾ, ਏਕੋ ਜਮ੍ਹਾਂ ਏਕ, ਏਕੋ ਏਕ ਕਈ ਜਗਾਇਆ ਹੋਇਆ, ਇੱਥੇ ਸੰਧੀ ਹੋ ਗਈ ਏਕੋ ਏਕ, ਏਕੋ ਏਕ ਹੈ ਸਭ ਕੋਈ ਹੋਮੈ ਗਰਭ ਵਿਆਪਕ, ਜਬ ਆਪ ਏਕੋ ਏਕ ਕਰ ਜਾਂਦੇ ਹਾਂ ਤੋ ਲੋਕਨ ਕਾਹੇ ਦੁੱਖ ਮਾਨਿਆ, ਇਹ ਬਹੁਤ ਵਾਰ ਆਇਆ ਹੋਇਆ। ਇੱਥੇ ਏਕੋ ਏਕ ਦੀ ਸੰਧੀ ਹੋਈ ਹੋਈ ਹੈ, ਹੋਰ ਕੁਛ ਨਹੀਂ, ਇਕੱਠੇ ਕਰਦੇ ਦੋ ਲਫ਼ਜ਼ਾਂ ਦਾ ਇੱਕ ਬਣਾਤਾ। ਕੀਤਾ ਪਸਾਓ ਏਕੋਕ ਵਾਓ, ਵਾਓ ਅਲੱਗ ਹੈ, ਕੇਵਲ ਇੱਕ ਹਵਾ ਨਾਲ ਸਾਰਾ ਪਸਾਰਾ ਪੈਦਾ ਕੀਤਾ। ਅਤੇ ਦੂਜੀ ਪੰਕਤੀ ਸਾਡੇ ਕੋਲ ਕੀ ਹੈ, ਇਹਦੀ ਸਾਬਤ ਕਿੱਥੋਂ ਹੋਇਆ, ਸੱਚੇ 'ਤੇ ਪਵਨਾ ਪਿਆ, ਪਵਨਾ 'ਤੇ ਜਲ ਹੋਏ, ਜਲ 'ਤੇ ਤ੍ਰਿਪਵਨ ਸਾਜਿਆ ਘੜ ਘੜ ਜੋਤ ਸਮੋਏ, ਉਹਦੇ ਨਾਲ ਅਰਥ ਸਾਡੇ ਪਤਾ ਲੱਗ ਗਿਆ ਵੀ ਅਰਥ ਸਾਡੇ ਠੀਕ। ਹੁਣ ਉਹਨਾਂ ਨੇ ਦੋ ਵਾਰ ਅੱਡ ਅੱਡ ਅਰਥ ਕਰ ਲਏ ਕਵਾਓ ਦੇ, ਦੋਏ ਗਲਤ ਨੇ,
ਇੱਕ ਤਾਂ ਇਹਦਾ ਅਰਥ ਹੁਕਮ ਕਰਦੇ ਨੇ, ਇੱਕ ਤਾਂ ਉਹ ਸ਼ਾਹੀ ਲਿਬਾਸ ਕਰਦਾ, ਕਿਉਂਕਿ ਇਹ ਲਫ਼ਜ਼ ਇੱਕ ਹੈ, ਅਰਥ ਦੋ ਕਿਵੇਂ ਹੋ ਗਏ? ਅਸਲ 'ਚ ਜਦੋਂ ਅਸੀਂ ਉੜ ਜਾਂਦੇ ਹਾਂ ਨਾ ਕਿਤੇ, ਉਹ ਅਰਥ ਦੂਏ ਤੋਂ ਫਿੱਟ ਨਹੀਂ ਆਉਂਦਾ, ਦੂਆ ਦੂਏ ਤੋਂ ਫਿੱਟ ਨਹੀਂ ਆਉਂਦਾ। ਇਹ ਅਰਥ ਤਿੰਨੇ ਤੋਂ ਫਿੱਟ ਆਉਂਦੇ ਨੇ ਜੇ ਬਾਬਾ ਇਕੱਲਾ ਕਰਦੇ ਹਨ। ਇੱਕ ਇੱਕ ਬਾਬਾ ਤੇ ਸਭ ਕੁਛ, ਕੇਵਲ ਇੱਕ ਹਵਾ ਤੋਂ, ਬਾਬਾ ਦਾ ਮਤਲਬ ਹਵਾ, ਜੋ ਚੀਜ਼ ਹਵਾ ਤੋਂ ਪੈਦਾ ਹੋਈ ਹੈ, ਪਸਾਓ ਕਬਾਓ ਤੋਂ ਕਿਵੇਂ ਪੈਦਾ ਹੋ ਗਿਆ? ਜਾਂ ਤਾਂ ਉਹ ਗਲਤ ਹੈ ਜਿੱਥੇ ਸੱਚੇ ਤੇ ਬਵਣਾ ਪਿਆ, ਬਵਣਾ ਤੇ ਜਲ ਹੋਏ, ਜਲ ਤੇ ਇੱਧਰ, ਜਾਂ ਤਾਂ ਉਹ ਗਲਤ ਹੈ ਜਾਂ ਇਹ ਗਲਤ ਹੈ, ਅਤੇ ਇੱਥੇ ਕੰਟਰਾਡਿਕਸ਼ਨ ਆਜੂਗੀ ਫਿਰ। ਪਰ ਵਿਦਵਾਨਾਂ ਨੂੰ ਇਹਨਾਂ ਗੱਲਾਂ 'ਤੇ ਕੀ ਲੱਗੇ? ਇਹ ਕਿਹਨੇ ਕੀਤਾ? ਇਹ ਕੀਤਾ ਸੀਗਾ ਤਾਰਾਸਿਮ ਨਰੋਤਮ ਨੇ, ਜਦੋਂ ਉਹਨੇ ਟੀਕਾ ਕੀਤਾ, ਉਦੋਂ ਬਾਅਦ ਇਹ ਸਾਰੇ ਟੀਕੇ ਹੋਏ ਨੇ। ਪਹਿਲਾਂ ਇੰਨਾ ਪਾਠ ਨਹੀਂ ਸੀ ਕਰਦੇ, ਗੁਰੂ ਘਰ 'ਚ ਪਾਠ ਨਹੀਂ ਸੀ ਪਹਿਲਾਂ, ਪਹਿਲਾਂ ਤਾਂ ਪਾਸ਼ਾ ਰਹੀ ਨਹੀਂ ਸੀ। ਤਾਰਾਸਿਮ ਨਰੋਤਮ ਨੇ ਕਰਤਾ, ਉਹੀ ਚੱਲੀ ਜਾਂਦਾ। ਬਹੁਤ ਸਾਰੀਆਂ ਗਲਤੀਆਂ ਤਾਰਾਸਿਮ ਨਰੋਤਮ ਨੇ ਕੀਤੀਆਂ ਹੋਈਆਂ, ਕਈ ਜਾਣ ਬੁੱਝ ਕੇ ਕੀਤੀਆਂ ਹੋਈਆਂ ਨੇ। ਆਹ ਤਾਂ ਜਾਣ ਬੁੱਝ ਕੇ ਹੋਈ ਹੈ, ਕਿਵੇਂ ਹੋਈ ਹੈ? ਅਤੇ ਇਵੇਂ ਹੀ ਭਾਈ ਗੁਰਦਾਸ ਦੀਆਂ ਬਾਰਾਂ ਦੇ ਵਿੱਚ ਹੈ। ਇਹਦਾ ਮਤਲਬ ਇਹ ਹੈ ਕਿ ਭਾਈ ਗੁਰਦਾਸ ਦੇ ਨਾਂ 'ਤੇ ਜਿਹੜੀਆਂ ਬਾਰਾਂ ਨੇ, ਤਾਰਾ ਸੌ ਨਰੋਤਮ ਦੇ ਬਾਅਦ ਹੋਈਆਂ ਨੇ, ਤਾਰਾ ਸੌ ਨਰੋਤਮ ਦੇ ਟੀਕੇ ਦੇ ਬਾਅਦ ਲਿਖੀਆਂ ਹੋਈਆਂ ਨੇ। ਉੱਥੇ ਵੀ ਬਾਬਾ ਕਵਾਵਾ ਲਿਖਿਆ ਹੋਇਆ, ਉਹ ਬਾਰਾਂ ਕਵਾਵਾ ਚੂੰਕਿ ਲਿਖਿਆ ਹੋਇਆ ਉੱਥੇ, ਉੱਥੋਂ ਪਤਾ ਲੱਗਦਾ ਉਸੇ ਵੇਲੇ ਦੀ ਬੋਲੀ ਹੈ ਉਹ, ਕਿ ਉਹ ਬਾਰਾਂ ਤਾਰਾ ਸੌ ਨਰੋਤਮ ਨੇ ਜਾਂ ਟੀਕਾ ਕੀਤਾ ਫਰੀਦਕੋਟ ਵਾਲੇ ਟੀਕੇ ਦੇ, ਉਸ ਵੇਲੇ ਹੀ ਬਾਰਾਂ ਲਿਖੀਆਂ ਹੋਈਆਂ, ਉਦੋਂ ਹੀ ਲਿਖਾਈਆਂ ਨੇ ਕਿਸੇ ਭੱਟ ਤੋਂ ਉਹਨਾਂ ਨੇ। ਹੈ ਭੱਟ ਬੋਲੀ 'ਚ, ਬਾਰਾਂ ਭੱਟ ਲਿਖਦੇ ਹੁੰਦੇ ਸੀ। ਉਹ ਭੱਟ ਗੁਰੂ ਘਰ ਨਾਲ ਦਾ ਦੁਖੀ ਹੈ, ਇਹ ਜਿਹੜੇ ਆਪਣੇ ਭੱਟ ਨੇ ਜੀ ਨਾ ਦੇ ਸਵਈਏ ਨੇ, ਉਹ ਗੁਰੂ ਘਰ ਦੇ ਸ਼ਰਧਾਲੂ ਸੀ, ਸਿੱਖ ਸੀ। ਉਹਨਾਂ ਦੇ ਮੋਹਰ ਲਵਾਈ ਜਿਹੜੀ ਭੱਟਾਂ 'ਤੇ, ਉਹੀ ਮੋਹਰ ਤੋੜੀ ਹੈ ਕਿਸੇ ਹੋਰ ਭੱਟ ਤੋਂ। ਸਾਰੀ ਮਨਮੱਤ ਹੈ ਭਾਈ ਗੁਰਦਾਸ ਦੀਆਂ ਬਾਰਾਂ 'ਚ, ਵਾੜਤੀ ਲਿਆ ਕੇ ਭੱਟਾਂ ਨੇ ਮਨਮੱਤ ਵਾੜੀ ਹੈ ਉਹਨਾਂ 'ਤੇ ਵੜਾਈ, ਵਿਅਕਤੀ ਗੁਰੂ। ਸਮਝੇ? ਉਹਨਾਂ 'ਤੇ ਵੜਾਈ। ਇਹਦਾ ਮਤਲਬ ਇਹ ਇਹ ਬਾਰਾਂ ਕਵਾਵਾ ਲਫ਼ਜ਼ ਤੋਂ ਆਇਆ ਹੈ, ਕਵਾਵਾ ਬਾਰਾਂ 'ਚ ਕਿਵੇਂ ਚਲਾ ਗਿਆ? ਬਾਰਾਂ 'ਚ ਕਵਾਵਾ ਲਫ਼ਜ਼, ਇਹਦਾ ਮਤਲਬ ਟੀਕਾ ਲਿਖਿਆ ਗਿਆ ਸੀ ਉਦੋਂ, ਫਿਰ ਬਾਰਾਂ ਲਿਖੀਆਂ ਗਈਆਂ। ਕੀਤਾ ਪਸਾਓ ਇਹ ਕੋ ਕਵਾਓ, ਕੀਤਾ ਪਸਾਓ, ਸਾਰਾ ਪਸਾਰਾ ਕਿਵੇਂ ਕੀਤਾ? ਇਹ ਕੋ ਕਵਾਓ, ਕੇਵਲ ਹਵਾ ਦੇ ਵਿੱਚ, ਪਹਿਲਾਂ ਹਵਾ ਹੋਈ, ਪਵਣਾਂ 'ਤੇ ਜਲ ਹੋਏ, ਜਲ 'ਤੇ ਤ੍ਰਿਪਵਣ ਸਾਜੇ। ਪਰ ਨਹੀਂ ਤ੍ਰਿਪਵਣ ਸਾਜਿਆ ਜਾ ਸਕਦਾ ਜਿੰਨਾ ਚਿਰ ਘੱਟ ਘੱਟ ਜੋਤ ਨਹੀਂ ਆ ਸਮੋਈ, ਜੋਤ ਤੋਂ ਬਿਨਾਂ ਫਿਰ ਵੀ ਨਹੀਂ ਪਸਾਰਾ ਹੋ ਸਕਦਾ। ਤਿਸ ਤੇ ਹੋਏ ਲੱਖ ਦਰੀਆ, ਪਵਣ 'ਤੇ ਜਲ ਹੋਏ, ਜਲ 'ਤੇ ਤਿਸ ਤੇ ਹੋਏ ਲੱਖ ਦਰਿਆ, ਵੀ ਜਲ 'ਤੇ ਹੀ ਦਰਿਆ ਹੋਣਗੇ ਨਾ, ਪਵਣ 'ਤੇ ਜਲ ਹੋਏ ਤਾਂ ਲਿਖ ਦਿੱਤਾ ਉੱਥੇ, ਜਲ 'ਤੇ ਇਹ ਵੀ ਉਹੀ ਗੱਲ ਹੈ। ਉਸ ਪੰਕਤੀ ਨਾਲ 19ਵੇਂ ਪੇਜ 'ਤੇ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਥੱਲੇ, ਉਹਦੇ ਨਾਲ ਸਾਰੀ ਗੱਲ ਕਲੀਅਰ ਹੈ, ਵਰਤੀ ਉਹੀ ਗੱਲ ਦੁਬਾਰਾ ਕਹੀ ਹੋਈ ਹੈ। ਲੱਖ ਦਰਿਆ ਕਿਵੇਂ ਹੋਏ? ਪਾਣੀ ਤੋਂ ਹੀ ਹੋਣਗੇ ਲੱਖ ਦਰਿਆ, ਹਵਾ ਤੋਂ ਪਾਣੀ ਪੈਦਾ ਹੋਇਆ, ਆਕਸੀਜਨ ਹਾਈਡਰੋਜਨ ਦੋਵੇਂ ਹਵਾ ਨੇ, ਕਿਉਂਕਿ ਜਦੋਂ ਆਉਂਦਾ ਨਾ ਅੱਗੇ ਗਿਆਨ ਤਾਂ ਫਿਰ ਹਵਾ ਇੱਕ ਨਹੀਂ ਰਹਿੰਦੀ, ਕਿਤੇ ਪੌਣ ਪਾਣੀ ਬੈ ਸੰਤਰ ਹੋ ਜਾਂਦੇ ਨੇ, ਫਿਰ ਗਾਹ ਆਊਗਾ, ਕਿਤੇ ਪੌਣ ਕਈ ਪ੍ਰਕਾਰ ਦੀ ਹੋਵੇ, ਮਨਮੁੱਖਾਂ ਕੋਲ ਇੱਕ ਪ੍ਰਕਾਰ ਦੀ ਹੋਵੇ। ਹੁਣ ਆਕਸੀਜਨ ਹਵਾ ਕਹਿੰਦੇ ਅਸੀਂ, ਉਹ ਗੈਸ ਕਹਿੰਦੇ ਨੇ, ਹਾਈਡਰੋਜਨ ਨੂੰ ਅਸੀਂ ਗੈਸ ਕਹਿੰਦੇ ਹਾਂ, ਆਕਸੀਜਨ ਨੂੰ ਗੈਸ ਨਹੀਂ ਕਹਿੰਦੇ। ਜਿਹੜੀ ਕਿ ਸਾਹ ਲੈਣ ਵਾਲੀ ਹੈ ਨਾ, ਸਾਨੂੰ ਜੀਵਨ ਦੇਣ ਵਾਲੀ ਹੈ, ਇਹਨੂੰ ਵਾਯੂ ਕਹਿੰਦੇ ਹਾਂ।
ਬਾਕੀ ਨੂੰ ਗੈਸਾਂ ਕਹਿੰਦੇ ਆ। ਗੈਸਾਂ ਵੀ ਇਹ ਕਹਾਉਂਦੇ ਨੇ ਜਿੱਦੀ ਸਾਇੰਸ ਆਈ ਹੈ ਜਿੱਦੇ ਕਹਿਣ ਲੱਗੇ ਹਾਂ। ਗੈਸ ਤਾਂ ਸਾਡਾ ਲਫ਼ਜ਼ ਨਹੀਂ ਹੈ ਹਿੰਦੁਸਤਾਨੀ ਭਾਸ਼ਾ ਦਾ, ਹਿੰਦੁਸਤਾਨੀ ਭਾਸ਼ਾ 'ਤੇ ਕੋਈ ਚੀਜ਼ ਜਾਣਦੇ ਨੇ ਹਵਾ। ਹਾਂ ਜ਼ਹਿਰੀਲੀ ਹਵਾ ਕਹਿ ਸਕਦੇ ਹਾਂ ਅਸੀਂ, ਹਵਾ ਤਰਲ ਪਦਾਰਥ ਕਈ ਪ੍ਰਕਾਰ ਦੇ ਨੇ, ਰਸ ਕਿਤੇ ਪੌਣ ਪਾਣੀ, ਪਾਣੀ ਕਿੰਨੇ ਪ੍ਰਕਾਰ ਦੇ ਨੇ। ਜਿਹੜੇ ਵੀ ਤੁਸੀਂ ਜੜੀ ਬੂਟੀ 'ਚੋਂ ਰਸ ਕੱਢ ਲਓ, ਅੱਡ ਅੱਡ ਕਿਸਮ ਦਾ ਹੈ ਤਾਂ ਪਾਣੀ ਹੋਵੇ, ਰਸ ਪਾਣੀ ਹੋਵੇ, ਕਿਤੇ ਪੌਣ ਪਾਣੀ ਬੈਸੰਤਰ, ਇਸ ਕਰਕੇ ਇੱਕ ਨਹੀਂ ਰਹਿੰਦਾ। ਫਿਰ ਸਾਡੀ ਰਿਕਸ਼ਾ ਇੱਕ ਪਾਉਣਾ, ਇੱਕ ਪਾਣੀ, ਇੱਕ ਬਸੰਤ, ਆਮ ਆਦਮੀ ਕੋਲ ਅੱਗ ਇੱਕ ਗਾਂ ਗਿਆਨ ਪ੍ਰਚੰਡ 'ਚ ਨਹੀਂ ਰਹਿੰਦੀ, ਅੱਗੇ ਧਰਤੀ ਵੀ ਇੱਕ ਨਹੀਂ ਰਹਿੰਦੀ, ਕਿਤੇ ਖਾਣੀ ਖਾਣੀ ਵੀ ਚਾਰ ਨਹੀਂ ਰਹਿੰਦੀਆਂ, ਫਿਰ ਕਿੰਨੀਆਂ ਹੋ ਜਾਂਦੀਆਂ ਖਾਣੀਆਂ ਵੀ ਚਾਰ, ਲਿਮਿਟਡ ਬੁੱਧੀ ਵਾਲਿਆਂ ਵਾਸਤੇ ਨੇ। ਜਿਹੜਾ ਸਿਰਫ ਇਸ ਸੰਸਾਰ ਨਾਲ ਇਕੱਲੇ ਨਾਲ ਜੁੜਿਆ ਹੋਇਆ ਉਹਦੇ ਵਾਸਤੇ ਚਾਰ ਖਾਣੀਆਂ ਨੇ, ਪੰਡਿਤ ਵਾਸਤੇ ਚਾਰ ਖਾਣੀਆਂ ਨੇ, ਰਿਸ਼ੀ ਮੁਨੀਆਂ ਵਾਸਤੇ ਚਾਰ ਖਾਣੀਆਂ ਨੇ, ਜਿਹਨਾਂ ਸਰਵ ਵਿਆਪੀ ਗਿਆਨ ਹੈ ਚਾਰ ਖਾਣੀਆਂ ਨਹੀਂ ਹਨ, ਕਿਤਿਆਂ ਖਾਣੀ ਕਿਤਿਆਂ ਬਾਣੀ, ਚਾਰ ਬਾਣੀਆਂ ਵੀ ਨਹੀਂ ਹਨ, ਬਾਣੀ ਵੀ ਕਿਤਿਆਂ ਬਾਣੀ, ਜੇ ਚਾਰ ਖਾਣੀਆਂ ਚਾਰ ਬਾਣੀਆਂ ਉਹ ਤਾਂ ਲਿਮਿਟ ਜਾ ਗਈਆਂ, ਫਿਰ ਤਾਂ ਲਿਮਿਟ ਹੋ ਗਈ, ਲਿਮਿਟ ਤਾਂ ਹੈ ਹੀ ਨਹੀਂ। ਤਾਂ ਕਿ ਹੈ ਖੇਤੀ ਦਾਤ ਜਾਣੇ ਕੌਣ, ਅਸੀਂ ਸੀਮਤ ਕਿਵੇਂ ਕਰ ਦਿੰਦੇ, ਸੀਮਤ ਨਹੀਂ ਹੋ ਸਕਦਾ, ਜਾਂ ਸਾਨੂੰ ਗਿਆਨ, ਸਾਡਾ ਗਿਆਨ ਸੀਮਤ, ਤੇਰੀ ਰਚਨਾ ਸੀਮਤ ਨਹੀਂ ਹੈ, ਭਾਵੇਂ ਸੀਮਤ ਹੈ ਰਚਨਾ, ਪਰ ਸਾਡੇ ਬਾਤ ਸਾਡੀ ਬੁੱਧੀ ਵਾਸਤੇ ਸੀਮਤ ਨਹੀਂ ਹੈ, ਰਚਨਾ ਤਾਂ ਸੀਮਤ ਹੈ, ਉਹ ਤਾਂ ਤੈਂ ਕਿਹਾ ਰਚਨਾ ਸੀਮਤ ਹੈ, ਤੈਂ ਕਹਾ ਹੈ ਰਚਨਾ ਸੀਮਤ ਹੈ, ਕਹਿਣ ਵਾਲੇ ਨੇ ਕਹਿਤਾ, ਅਸੀਂ ਕਿਹੜਾ ਸਾਰੀ ਰਚਨਾ ਦੇਖ ਲਈ, ਜਿਵੇਂ ਤੈਂ ਬੁਲਾਇਆ ਬੋਲਤਾ ਕਿ ਭਵ ਸਾਗਰ ਸੁਖ ਸਾਗਰ ਮਾਹੇ, ਹੁਣ ਭਵ ਸਾਗਰ ਸੀਮਤ ਕਰਤਾ, ਤਾਂ ਤੈਂ ਕਿ ਹੈ, ਤੈਂ ਬੁਲਾਇਆ ਬੋਲੇ ਤਾਂ, ਅਸੀਂ ਕਿਹੜਾ ਭਵ ਸਾਗਰ ਦਾ ਪਾਰ ਪਾ ਲਿਆ, ਸਾਡੀ ਬੁੱਧੀ ਵਾਸਤੇ ਅਸੀਮੇ ਹੈ। ਹਾਂਜੀ, ਜਿਸ 'ਤੇ ਹੋਏ ਲੱਖ ਦਰਿਆ, ਲੱਖਾਂ ਦਰਿਆ ਬਣ ਗਏ, ਸਾਰੀ ਧਰਤੀ ਦਰਿਆ ਬਣੇ ਹੋਏ ਨੇ, ਹੁਣ ਲੱਖ ਦਰਿਆ ਕਿਹੜਾ ਪੰਜਾਬ 'ਚ ਨੇ, ਲੱਖ ਦਰਿਆ ਕਿੱਥੇ ਨੇ, ਪਰ ਜਿੱਥੇ ਤਾਈਂ ਲੱਖ ਦਰਿਆ ਨੇ ਉੱਥੇ ਤਾਈਂ ਉਹ ਉਪਦੇਸ਼ ਹੈ, ਉੱਥੇ ਤੱਕ, ਉੱਥੇ ਤੱਕ ਇਹ ਖਾਲਿਸਤਾਨ ਹੈ, ਉੱਥੇ ਤੱਕ ਇਹ ਸਿੱਖ ਨੇ, ਲੱਖ ਦਰਿਆ ਤੱਕ ਸਿੱਖੀ ਦਾ ਦਾਇਰਾ ਜਿਹਨੇ ਦਰਿਆ ਨੇ ਸਾਰਿਆਂ ਦੇ ਹੀ ਹੈ, ਇਕੱਲੀ ਗੰਗਾ ਦੇ ਕੰਢੇ ਹੀ ਨਹੀਂ, ਇਹ ਬਈ ਦੇ ਕੰਢੇ ਹੀ ਨਹੀਂ ਹੈ, ਇਹ ਰਾਵੀ ਦੇ ਕਿਨਾਰੇ ਹੀ ਨਹੀਂ ਹੈ, ਇਹ ਲਾਹੌਰ ਦੇ ਕੰਢੇ ਜਿਹੜਾ ਹੈਗਾ, ਰਾਵੀ ਦਾ ਕੰਢਾ ਲਾਹੌਰ ਆ, ਉੱਥੇ ਆਪਣਾ ਨਾਨਕ ਡੇਰਾ ਬਾਬਾ ਨਾਨਕ ਉੱਥੇ ਹੀ ਨਹੀਂ ਹੈ, ਤਾਂ ਲੱਖ ਦਰਿਆ ਨੇ ਸਾਰੀ ਹੈ, ਉੱਧਰ ਗੋਦਾਵਰੀ ਹੈ, ਹਿੰਦੁਸਤਾਨ ਤੱਕ ਸੀਮਤ ਨਹੀਂ ਹੈ ਬਾਣੀ, ਬਾਣੀ ਜਿੱਥੇ ਤੱਕ ਉਹਦਾ ਹੁਕਮ ਚੱਲਦਾ ਉੱਥੇ ਤੱਕ ਇਹ ਹੁਕਮ ਹੈ, ਜੇ ਬਾਣੀ ਇਹ ਹੁਕਮ ਹੈ ਤਾਂ ਜਿੱਥੇ ਤੱਕ ਲੱਖ ਦਰਿਆ ਪੈਦਾ ਕੀਤੇ ਨੇ ਸਾਰੇ ਜਗ੍ਹਾ ਹੀ ਹੈ, ਹੁਣ ਕਿਹੜਾ ਲੱਖ ਦਰਿਆ ਹੁੰਦਾ ਉਹਦਾ ਹੁਕਮ ਨਹੀਂ ਹੈ, ਜੀਵ ਜੰਤ ਨੂੰ ਇਹਦੀ ਵਿਆਖਿਆ ਉਹਨਾਂ ਦੀ ਭਾਸ਼ਾ 'ਚ ਕਰ ਦਾਂਗੇ, ਉਹਨਾਂ ਦੀ ਭਾਸ਼ਾ 'ਚ ਕਰਕੇ ਦੱਸ ਦਿਓ ਵਿਆਖਿਆ, ਗੱਲ ਤਾਂ ਸਮਝਣ ਵਾਲੀ ਹੋਈ ਹੈ। ਹਾਂਜੀ, ਕੁਦਰਤ ਕਵਨ ਕਹਾਂ ਵਿਚਾਰ, ਹੁਣ ਇੰਨੀ ਬੜੀ ਵਿਚਾਰ ਨੂੰ ਕਿਹੜੀ ਵੱਲ ਕੌਣ ਗਈ ਹੈ, ਕਿਵੇਂ ਦੱਸ, ਸਾਰੇ ਵਿਸ਼ਵ ਨੂੰ ਕੌਣ ਦੇਵੇ ਅਕਲ, ਕਿਹੜੀ ਬੁੱਧ ਬਲ ਨਾਲ ਅਸੀਂ ਸਾਰੀ ਵਿਚਾਰ ਕਰੀਏ, ਕਿਵੇਂ ਆਕਸੀਜਨ ਔਰ ਹਾਈਡਰੋਜਨ ਰਲ ਕੇ ਪਾਣੀ ਬਣ ਜਾਂਦਾ ਅਸੀਂ ਜਾਣਦੇ, ਪਰ ਕਿਉਂ ਬਣ ਜਾਂਦਾ ਕਿਉਂ ਦਾ ਜਵਾਬ ਨਹੀਂ ਹੈ, ਕਿਉਂ ਦਾ ਜਵਾਬ ਉਹਦੇ ਕੋਲ ਜਿਹਨੇ ਦੋਵੇਂ ਪੈਦਾ ਕੀਤੇ ਨੇ, ਇਹੋ ਜਿਹੀਆਂ ਚੀਜ਼ਾਂ ਪੈਦਾ ਕਰੋ ਆ ਚੀਜ਼ ਬਣੂਗੀ, ਇਹ ਕਿਉਂ ਦਾ ਜਵਾਬ ਉਹਦੇ ਕੋਲ, ਪੈਟਰੋਲ ਕਿਉਂ ਜਲਦਾ ਪਾਣੀ ਕਿਉਂ ਨਹੀਂ ਜਲਦਾ, ਇਹ ਕਿਉਂ ਦਾ ਜਵਾਬ ਸਾਡੇ ਕੋਲ ਨਹੀਂ ਹੈ,
पेट्रोल तीली ना अग फड़ लैंदा, पानी जिट बोदी है तीली बुझा दिंदा है। ये क्यों है? ये क्यों का जवाब नहीं किसी को है जो साढ़े सामने सानू पता भी है क्यों है। ये तो जिन्हें बनाया उन्होंने पता क्यों है, किसी क्यों का जवाब नहीं साढ़े को है, ना साइंसदाना को है ना विद्वान देवे कोई क्यों है। वो कह देंगे आ होंदा जी वो अग फड़ लैंदा, वो क्यों फड़दा अग, सवाल तो यह है ऑक्सीजन क्यों फड़ती है अग। वो जलनशील है, क्यों है जलनशील, जिन्हें बनाई है क्यों जवाब दो, वो कोले होना है, साढ़े कोल कोई नहीं है। कुदरत कुदरत कवन कहा विचार विचार, साढ़े कोल क्यों जवाब नहीं है, साढ़े कोल जो है वरत लो, जो है असी वरत लेना, इतने तक सहमत सीमत हाँ सी। थोड़ा पट्ठे पाने डंगर तूड़ी लियाने खाड़ फीड बनाने कितनी चीज़ा पाने, सानू पता है आह चीज़ पानी चाहिए ये दुद्ध पता है, पशुओं को नहीं पता है जैसे कही पशु कह क्यों पा रहे हो, साढ़े को जवाब है क्यों पा रहे, पशु को पूछे भी आ क्यों पा रहे उन्होंने नहीं पता की है, कहता भी पता नहीं मैं की पता। हाँ मैं खाने स्वाद लगती है फिर सानू चीज़ा टेस्ट ठीक लगता है खाने, कई नहीं स्वाद लगदिया, मिट्टी का तेल नहीं पी हों, पानी पी हों, पानी क्यों स्वाद लगता, तेल क्यों नहीं स्वाद लगता, क्यों का जवाब, किसे क्यों का जवाब साढ़े को नहीं। ਵਾਰਿਆ ਨਾ ਜਾਵਾਂ ਇੱਕ ਵਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਹਾਲਾਂਕਿ ਸਾਰੇ ਕਿਉਂ ਮਾਇਆ ਜੀ ਨੇ, ਇਹ ਮਾਇਆ ਜੀ ਨੇ, ਮਾਇਆ ਦੀ ਖੋਜ ਸਾਡਾ ਵਿਸ਼ਾ ਨਹੀਂ ਹੈ, ਮਾਇਆ ਬਾਰੇ ਜਾਣਨਾ ਸਾਡਾ ਵਿਸ਼ਾ ਨਹੀਂ ਹੈ, ਇਸ ਕਰਕੇ ਵਿਸ਼ਾ ਨਹੀਂ ਹੈ, ਇੱਥੇ ਉਲਝਿਆ ਹੋਇਆ ਤਾਂ ਨਿਕਲਦਾ ਹੀ ਨਹੀਂ। ਇਹ ਮਾਇਆ ਦੀ ਖੋਜ ਵਾਸਤੇ ਬ੍ਰਹਮਾ ਨੂੰ ਤਾਂ ਹੀ ਕਹਿੰਦੇ ਨੇ ਮਾਇਆ ਦੀ ਖੋਜ ਵਾਸਤੇ ਵੜਿਆ ਦੀ, ਇਹ ਕਿਉਂ ਦਾ ਜਵਾਬ ਲੱਭਣ, ਕਰੋੜਾਂ ਸਾਲ ਵਿੱਚ ਨਲਕੀ ਦੇ ਬੜਿਆ ਰਿਹਾ ਮਾਇਆ ਦੇ, ਕਿਉਂ ਦਾ ਜਵਾਬ ਨਹੀਂ ਮਿਲਿਆ, ਬੇਅੰਤ ਬੇਅੰਤ ਕਹਿ ਕੇ ਕਹਿੰਦੇ ਬਾਹਰ ਨਿਕਲਿਆ, ਤੋਬਾ ਤੋਬਾ ਕਹਿ ਕੇ ਬਾਹਰ ਨਿਕਲਿਆ, ਇੱਥੇ ਨਹੀਂ ਪਤਾ ਲੱਗਣਾ। ਇਹੀ ਹਨ ਸਾਇੰਸਦਾਨ, ਉਹ ਇਹਨਾਂ ਦਾ ਤਾਂ ਹੁਣੇ ਹੋਇਆ ਪਿਆ, ਇਹਨਾਂ ਦਾ ਕੀ ਹੈ, ਇਹ ਤਾਂ ਐਸੇ ਫਸੇ ਨੇ ਨਾ, ਉਹ ਕਿਸੇ ਦੇ ਛੋਟਾ ਜਿਹਾ ਭੌਂਕੜਾ ਦੇ ਦਿੱਤਾ ਸੀਗਾ ਮੂੰਹ ਦੇ ਵਿੱਚ ਬਚੇ ਦੇ, ਉਹ ਅੜਕ 'ਚ ਫਸ ਗਿਆ ਜਾ ਕੇ ਕੰਢੇ, ਨਾ ਗਾਹਾਂ ਜਾਵੇ ਨਾ ਪਿਛਾਂ ਜਾਵੇ, ਇਹਨਾਂ ਦੇ ਤਾਂ ਜਿਹੜਾ ਇਹਨਾਂ ਦਾ ਐਟਮ ਬੰਬ ਹੀ ਫਸੇ ਪਏ ਨੇ ਅਣਖ 'ਚ, ਨਾ ਗਾਹਾਂ ਘਰ ਹੁੰਦੇ ਨਾ ਬਾਹਰ ਨਿਕਲਦੇ ਨੇ, ਇਹ ਤਾਂ ਇੱਥੇ ਫਸੇ ਪਏ ਨੇ, ਇਹ ਤਾਂ ਗਾਹਾਂ ਕਿੱਥੇ ਜਾਣਾ ਹੈ, ਜੋ ਗਾਹਾਂ ਤਾਂ ਬਹੁਤ ਦੂਰ ਹੈ, ਸਭਰੇ ਤਾਂ ਉਹ ਨੇੜੇ ਹੀ ਫਸ ਗਏ। ਵਾਰਿਆ ਨਾ ਜਾਵਾਂ ਇੱਕ ਵਾਰ, ਮੈਂ ਇੱਥੇ ਜਿਹੜਾ ਤੇਰਾ ਬੁੱਧ ਬਲ ਹੈ, ਮੈਂ ਤਾਂ ਉਹਦਾ ਕੁਰਬਾਨ ਹੀ ਹੋ ਸਕਦਾ, ਤੈਂ ਬਣਾਇਆ ਹੈ, ਅਸੀਂ ਉਹਨੂੰ ਜਾਣ ਵੀ ਨਹੀਂ ਸਕਦੇ, ਸਮਝ ਵੀ ਨਹੀਂ ਸਕਦੇ, ਇਸ ਕਰਕੇ ਕੁਰਬਾਨ ਇੱਕ ਵਾਰ ਨਹੀਂ ਹਜ਼ਾਰਾਂ ਵਾਰ, ਬਾਰਾਂ ਨਾ ਜਾਵਾ ਇੱਕ ਵਾਰ, ਇੱਕ ਵਾਰ ਨਹੀਂ ਵਾਰ ਵਾਰ, ਇਸੇ ਗੱਲ 'ਤੇ ਜਿਹੜੀ ਕਿਉਂ ਦੀ ਵੀ ਗੱਲ ਕਰਦੇ ਉੱਥੇ ਕੁਰਬਾਨ ਹੈ, ਜਿਹੜੀ ਕਿਉਂ ਦੀ ਗੱਲ ਉੱਥੇ ਕੁਰਬਾਨ, ਉੱਥੇ ਹੱਥ ਖੜੇ ਸੱਲਿਆ ਕੁਰਬਾਨ ਦਾ ਮਤਲਬ ਹੱਥ ਖੜੇ ਕਰਨਾ, ਮੇਰੇ ਬਸ ਦੀ ਗੱਲ ਨਹੀਂ। ਜੋ ਤੁੱਧ ਭਾਵੈ ਸਾਈ ਭਲੀ ਕਾ, ਬਸ ਇਹੀ ਕਹਿ ਸਕਦੇ ਹਾਂ, ਜੋ ਤੁੱਧ ਭਾਵੈ ਸਾਈ ਭਲੀ ਕਾ, ਜਿਹੜਾ ਕੋਈ ਤੈਨੂੰ ਚੰਗਾ ਲੱਗਦਾ ਨਾ ਉਹੀ ਕੰਮ ਚੰਗਾ ਹੈ, ਜਿਹੜਾ ਤੈਨੂੰ ਨਹੀਂ ਚੰਗਾ ਲੱਗਦਾ ਉਹ ਕੰਮ ਚੰਗਾ ਹੀ ਨਹੀਂ, ਚਾਹੇ ਸਾਨੂੰ ਚੰਗਾ ਹੀ ਲੱਗਦਾ ਹੋਵੇ, ਸਾਨੂੰ ਲੱਗਦਾ ਹੋਵੇ ਚੰਗਾ, ਕਿਸੇ ਨੂੰ ਲੱਗਦਾ ਹੋਵੇ ਚੰਗਾ, ਪਰ ਜਿਹੜਾ ਤੈਨੂੰ ਚੰਗਾ ਲੱਗਦਾ ਉਹੀ ਚੰਗਾ, ਸਾਨੂੰ ਕੱਲ੍ਹ ਚੰਗਾ ਲੱਗਦਾ ਸੀ ਕੁਛ ਹੋਰ, ਅੱਜ ਚੰਗਾ ਲੱਗਦਾ ਕੁਛ ਹੋਰ, ਕੱਲ੍ਹ ਜਿਹੜੀ ਵਰਲਡ ਹਥਿਆਰਾਂ ਦੀ ਰੇਸ 'ਚ ਪਈ ਹੋਈ ਤੀ, ਅੱਜ ਪਛਤਾਉਂਦੀ ਹੈ ਕਿ ਪੁੱਠਾ ਪੰਗਾ ਕਿਉਂ ਲੈ ਲਿਆ, ਕਈ ਕੁਛ ਕਰਦੇ ਹਾਂ ਅਸੀਂ,
ਪਹਿਲਾਂ ਚੰਗਾ ਲੱਗਦਾ ਹੁੰਦਾ, ਬਾਅਦ 'ਚ ਪਛਤਾਉਂਦਿਆਂ ਕੋਈ ਚੰਗਾ ਲੱਗਦਾ ਹੁੰਦਾ। ਇਸ ਕਰਕੇ ਜੋ ਤੂੰ ਕਰਦਾ ਹੈ ਤੂੰ ਕਦੇ ਕਰਕੇ ਪਛਤਾਇਆ ਨਹੀਂ, ਹੋਰ ਸਾਰੇ ਕਰਕੇ ਪਛਤਾਉਂਦੇ। ਜਿਹੜਾ ਪਛਤਾਇਆ ਨਹੀਂ ਉਹਦੀ ਉਹ ਕਾਰਨ ਠੀਕ ਹੈ, ਉਹਦੀ ਉਹ ਸੋਚ ਠੀਕ ਹੈ। ਘਰ ਦਾ ਅਰਥ ਸੋਚ ਹੁੰਦਾ, ਹੱਥ ਨਾਲ ਕਰਨਾ ਕਾਰ ਨਹੀਂ ਹੁੰਦੀ। ਜੋ ਤੁਦ ਭਾਵੇ ਸਾਈ ਭਲੀ, ਅਕਾਰ ਸਾਹਿਬ ਵਾਲੇ ਕਿਵੇਂ ਕਰਦੇ ਤਾਂ ਹੱਥਾਂ ਨਾਲ ਹੋ ਰਹੀ ਹੈ। ਕਾਰ ਆ ਹੈ ਜਿਹੜੀ ਪਰਮੇਸ਼ਰ ਕਰ ਰਿਹਾ, ਪਰਮੇਸ਼ਰ ਦੇ ਬਿਨਾਂ ਕਾਰ ਕੋਈ ਕਰੇ ਨਹੀਂ ਸਕਦਾ। ਕਾਰ ਉਹਦੇ ਨਾਲ ਜੋੜ ਕੇ ਉਹ ਕਾਰ ਆਪਣੇ ਨਾਲ ਜੋੜ ਲਈ, ਅਸਲ 'ਚ ਕਾਰ 'ਤੇ ਚੜ੍ਹਨ ਵਾਸਤੇ ਕਾਰ ਜੋੜੀ ਇਹਨਾਂ ਨੇ। ਕਾਰ ਜਿਹੜੀ ਹੈ ਸਿਰਫ ਪਰਮੇਸ਼ਰ ਨਾਲ ਜੁੜੀ ਹੋਈ ਚੀਜ਼ ਹੈ। ਆਦਮੀ ਦਾ ਕਿਰਾਇਆ ਕਰਦਾ, ਇਹਦੀ ਕਾਰ ਕਾਹਦੀ ਹੈ? ਸੋਈ ਜੀ ਕਰਨ ਜੋ ਪਰਾ ਭਾਵੈ ਸੋ ਕਰੇ, ਸੋਈ ਜੀ ਜੋ ਪਰਾ ਭਾਵੈ ਸੋ ਕਰੇ ਉਹ ਹੈ ਕਾਰ। ਕਾਰ ਹੁੰਦੀ ਹੈ ਕੇਵਲ ਮਨ ਦੇ ਲੈਵਲ 'ਤੇ, ਸਰੀਰ ਨਾਲ ਜਿਹੜਾ ਹੁੰਦਾ ਉਹਨੂੰ ਕਰਨ ਕਹਿੰਦੇ ਨੇ। ਜਿਹੜੇ ਜੀ ਹੈ ਉਹ ਕਰਦੇ ਨੇ, ਉਹ ਕਰਮ ਬਣ ਜਾਂਦਾ। ਜੀ ਜਿਹੜੇ ਕਰਦੇ ਨੇ ਉਹ ਕਰਮ ਬਣ ਜਾਂਦਾ, ਜੀ ਜਿਹੜਾ ਸੋਚਦਾ ਉਹ ਕਾਰ ਬਣ ਜਾਂਦੀ ਹੈ। ਜਦ ਜੀ ਸੋਚਦਾ ਉਹ ਕਾਰ ਬਣ ਜਾਂਦੀ ਹੈ। ਕਾਰ ਅਪਰਾਧ ਹੈ, ਸੋਚਣਾ ਅਪਰਾਧ ਹੈ। ਸੋਚੇ ਸੋਚਣਾ ਹੋਵੇ ਤਾਂ ਹੀ ਕਿਹਾ ਸੀ ਕਿ ਉਹ ਕਾਰ ਪਰਮੇਸ਼ਰ ਨੇ ਕਰਨੀ ਹੈ। ਜਦ ਕਾਰ ਅਸੀਂ ਆਪ ਕਰਨ ਲੱਗ ਗਏ ਦੋਵੇਂ ਕਾਰਾਂ ਭਿੜ ਜਾਣਗੀਆਂ। ਅਸੀਂ ਆਪਣੇ ਮਤਲਬ ਦਾ ਸਟੇਰਿੰਗ ਮੋੜਨਾ, ਉਹਨੇ ਆਪਣੇ ਮਤਲਬ ਦਾ ਮੋੜਨਾ। ਉਹਦੀ ਸਾਡੀ ਮਰਜ਼ੀ, ਮਰਜ਼ੀ ਜਿਹੜੀ ਹੁੰਦੀ ਹੈ ਉਹ ਕਾਰ ਹੁੰਦੀ ਹੈ। ਆਦਮੀ ਦੀ ਮਰਜ਼ੀ ਅਪਰਾਧ ਹੈ। ਮਰਜ਼ੀ ਦੇ ਗੁਰਦੁਆਰੇ ਬਣਾਉਣੇ, ਮਰਜ਼ੀ ਦੇ ਨਕਸ਼ੇ ਬਣਾਉਣੇ ਅਪਰਾਧ ਹੈ। ਇਹ ਤਾਂ ਕਾਰ ਸਿਰਫ ਪਰਮੇਸ਼ਰ ਦੇ ਹਿੱਸੇ 'ਚ ਹੈ, ਆਦਮੀ ਦੇ ਹਿੱਸੇ 'ਚ ਕਾਰ ਅਪਰਾਧ ਹੈ। ਕਿਉਂ? ਉੱਥੇ ਮਨ, ਉਹਦਾ ਮਨ ਜਿਹੜਾ ਹੈਗਾ ਨਾ, ਜੋ ਕੁਛ ਮਨ ਸੋਚਦਾ ਉਹ ਅਪਰਾਧ ਹੈ। ਇਸ ਕਰਕੇ ਭਗਤਾਂ ਨੇ ਨਹੀਂ ਕੁਛ ਵੀ ਬਣਾਇਆ, ਭਗਤਾਂ ਨੇ ਨਹੀਂ ਬਣਾਇਆ। ਜਿਨ੍ਹਾਂ ਨੇ ਮੰਦਰ ਬਣਾਏ ਅਤੇ ਮਸਜਿਦਾਂ ਬਣਾਈਆਂ ਸੀਆਂ ਉਹ ਭਗਤ ਨਹੀਂ ਸੀ, ਉਹਨਾਂ ਨੂੰ ਹੁਕਮ ਨਹੀਂ ਸੀ ਹੋਇਆ, ਉਹ ਹੁਕਮ ਨਾਲ ਨਹੀਂ ਸੀ ਜੁੜੇ। ਸਿੱਖ ਹੋ ਕੇ ਹੁਕਮ ਤੋਂ ਬਾਹਰ ਚੱਲੇ, ਉਹ ਸਿੱਖ ਹੀ ਨਹੀਂ। ਜੋ ਕੁਛ ਭਾਵੇ ਸਾਈ ਭਲੀ, ਜੋ ਤੁਧ ਭਾਵੇ ਸਾਈ ਭਲੀ ਕਾਰ, ਜੋ ਮੁਝ ਭਾਵੈ ਸਾਈ ਬੁਰੀ ਕਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਮੁਝ ਭਾਵੈ ਸਾਈ ਬੁਰੀ ਕਾਰ। ਇਹ ਅਪਰਾਧ ਹੈ ਨਹੀਂ? ਅਪਰਾਧ ਦੱਸਣ ਕਿਵੇਂ ਨਹੀਂ ਅਪਰਾਧ ਹੈ? ਉਹ ਗੁਰੂ ਗੁਰਬਾਣੀ ਨਾਲ ਜੁੜਦੇ ਜੀਵਨ ਸਫਲਾ ਹੋ ਜਾਂਦਾ, ਐ ਨਹੀਂ ਹੋਣਾ ਜੀਵਨ ਸਫਲਾ। ਖਬਰੇ ਕਹਿ ਜਨਮ ਲੈਣੇ ਪੈਣਗੇ, ਪਤਾ ਨਹੀਂ ਕਹਾਂ ਨੂੰ ਹੋਊ ਕਿ ਨਹੀਂ ਹੋਊ, ਕੀ ਹੋਊ। ਆ ਤਾਂ ਗਿਆ ਨਾ, ਇਹ ਗਿਆ, ਗਰੰਟੀ ਹੈ ਗਿਆ, ਸਵਾਲ ਨਹੀਂ ਪੈਦਾ ਹੁੰਦਾ ਨਾ ਗਿਆ। ਜਿਹੜਾ ਹੁਕਮ ਦੇ ਵਿੱਚ ਨਹੀਂ ਉਹਦਾ ਜੀਵਨ ਗਿਆ, ਜਿਹੜਾ ਗੁਰਬਾਣੀ ਅਨੁਸਾਰ ਢਾਲ ਨਹੀਂ ਸਕਿਆ ਆਪਣੂੰ ਗਿਆ, ਜਿਹੜਾ ਮਨ ਮਰਜ਼ੀ ਨਾਲ ਚੱਲਿਆ ਗਿਆ। ਕੁਛ ਵੀ ਕੀਤਾ ਚਾਹੇ ਉਹਨੇ, ਬੜੇ ਬੜੇ ਇੱਥੇ ਦਾਨੀ ਹੋਏ ਨੇ ਬਹੁਤ ਕੁਛ ਕਰਕੇ, ਜਬ ਲੱਗ ਜਾਣੇ ਮੈਂ ਕੁਛ ਕਰਤਾ ਤਬ ਲੱਗ ਗਰਭ ਜੋਨ ਮੈਂ ਫਿਰਦਾ। ਆਪਣ ਕੋ ਜੋ ਭਲਾ ਕਹਾਵੇ, ਜਿਹਨੂੰ ਭਲਾ ਕਹਾਉਣ ਦੀ ਇੱਛਾ ਹੈ ਤਿਸੇ ਭਲਾਈ ਨਿਕਟ ਨਾ ਆਵੇ। ਆਪਣ ਕੋ ਜੋ ਜਾਣੇ ਉੱਚਾ ਸੋਈ ਗਣੀ ਹੈ ਸਭ ਤੇ ਨੀਚਾ। ਇਹ ਪੰਕਤੀਆਂ ਉਹਨਾਂ ਵਾਸਤੇ ਹੀ ਨੇ ਜਿਹੜੇ ਇਹ ਰਾਹ ਪਏ ਹੋਏ ਨੇ।
ਇਹ ਰਾਹ ਪੈਣਾ ਮੈਂ ਦੁਨਿਆਵੀ ਵਡਿਆਈ ਦੇ ਬਿਨਾਂ ਕੁਛ ਨਹੀਂ ਹੈ ਦੁਨਿਆਵੀ ਵਡਿਆਈ ਦੇ ਬਿਨਾਂ ਕੁਛ ਨਹੀਂ ਇਹ 'ਚ ਰੱਖਿਆ ਹੋਇਆ ਕੁੱਤੇ ਦੀ ਹੱਡੀ ਹੈ ਸੁੱਕੀ ਹੱਡੀ ਕੁੱਤਾ ਲੈ ਲੈਂਦਾ ਚੱਬੀ ਜਾਂਦਾ ਹੱਡੀ 'ਚੋਂ ਤਾਂ ਕੁਛ ਨਹੀਂ ਨਿਕਲਦਾ ਉਹਦੀਆਂ ਜਾਬਾਂ ਦੇ ਵਿੱਚ ਹੱਡੀ ਚੁੱਭ ਜਾਂਦੀ ਹੈ ਉਹਦੇ ਅੰਦਰੋਂ ਹੀ ਖੂਨ ਨਿਕਲਦਾ ਉਹ ਸਮਝਦਾ ਹੱਡੀ 'ਚੋਂ ਖੂਨ ਨਿਕਲਦਾ ਹੱਡੀ ਵਾਲਾ ਚਸਕਾ ਹੋਰ ਕੁਛ ਨਹੀਂ ਹੈ ਇਹਦੇ 'ਚ ਰੱਖਿਆ ਕੁੱਤੇ ਦੀ ਹੱਡੀ ਵਾਲਾ ਚਸਕਾ ਕੁਛ ਨਹੀਂ ਰੱਖਿਆ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਪੈਸੇ ਦੇ ਦੇ ਕੇ ਕਾਰ ਸੇਵਾ ਲੈਣੀ ਪੈਸੇ ਕਿਹਦੇ ਨੇ ਸੰਗਤ ਦੇ ਔਰ ਇਹ ਸੱਚੇ ਪੈਸੇ ਦੇ ਕੇ ਸੇਵਾ ਲੈਣੀ ਕਿਉਂ ਲੈਂਦੇ ਨੇ ਕੋਈ ਬਿਜ਼ਨਸ ਹੈ ਕੋਈ ਵਪਾਰ ਹੈ ਪਿੱਛੇ ਦੇ ਕੀ ਹੈ ਸੇਵਾ ਰਹਿ ਗਈ ਇਹ ਸੌਦੇਬਾਜ਼ੀ ਹੋ ਗਈ ਸ਼ੁਰੂ 'ਚ ਹਾਂਜੀ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਇਸ ਕਰਕੇ ਤੂੰ ਸਦਾ ਸਲਾਮਤ ਨਿਰੰਕਾਰ ਜੇ ਦੀ ਕਾਰ ਭਲੀ ਹੈ ਉਹ ਸਦਾ ਸਲਾਮਤ ਹੈ ਜਿਹਦੀ ਕਾਰ ਭਲੀ ਨਹੀਂ ਹੈ ਉਹ ਸਦਾ ਸਲਾਮਤ ਨਹੀਂ ਹੈ ਉਹ ਜੰਮਣ ਮਨ 'ਚ ਤੂੰ ਸਦਾ ਸਲਾਮਤ ਤਾਂ ਹੈ ਤੂੰ ਸਦਾ ਸਲਾਮਤ ਹੈ ਕਿਉਂਕਿ ਭਲੀ ਕਾਰ ਕਰ ਭਲੀ ਕਾਰ ਕਰਦਾ ਬਸ ਭਲੀ ਕਾਰ ਕੀ ਹੈ ਦਇਆ ਜਾਣੇ ਜੀ ਕੀ ਕੁਛ ਪੁੰਨ ਦਾਨ ਕਰੇ ਜੀ ਦਾਨ ਦੇ ਭਗਤੀ ਲਾਇਨ ਹਰ ਸਿਓ ਲੈਣ ਮਿਲਾਏ ਭਲੀ ਕਾਰ ਇਹ ਸੀ ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਓ ਲੈਣ ਮਿਲਾਏ ਇਹ ਕੰਮ ਕਰਨਾ ਸੀ ਇਹ ਕਰਦੇ ਸੌਖਾ ਕਰ ਲਿਆ ਇਹ ਕਰਦੇ ਸਵਾਦੀ ਗੱਲ ਸੀ ਫਿਰ ਪਤਾ ਲੱਗ ਜਾਂਦਾ ਵੀ ਕਿਵੇਂ ਕਰੀਦਾ ਹੁਣ ਛੱਡ ਕੇ ਗੱਲ ਲੱਗ ਜਾਣ ਹੋ ਹੀ ਨਹੀਂ ਸਕਦਾ ਇਹ ਤੂੰ ਜਾਣ ਕੇ ਮਾਇਆਦਾਰੀ ਇਹ ਤੂੰ ਕਿਵੇਂ ਚੱਲਿਆ ਜੂ ਅਸਲ 'ਚ ਮਾਇਆ ਦਾ ਪ੍ਰਭਾਵ ਹੈ ਮਾਇਆਧਾਰੀ ਇਹਨੇ ਬੋਲੇ ਹੁੰਦੇ ਹੀ ਨੇ ਪੈਸੇ ਜਿਹੜਾ ਖੇਡਦਾ ਵਧੀਆ ਦੇਖਦੇ ਗੁਰਦੁਆਰੇ ਬਣਾਉਂਦਾ ਵਧੀਆ ਉਹ ਤਾਂ ਮਾਇਆਧਾਰੀ ਹੈ ਉਹ ਤਾਂ ਮਾਇਆਧਾਰੀ ਹੈ ਆਕਰਸ਼ਣ ਜਿਹੜਾ ਮਾਇਆ ਦਾ ਜਿੱਥੇ ਗੁਰਮਤ ਦੀ ਗੱਲ ਹੁੰਦੀ ਉੱਥੇ ਮਾਇਆ ਦਾ ਆਕਰਸ਼ਣ ਨਹੀਂ ਚਾਹੀਦਾ ਬਿਲਕੁਲ ਵੀ ਉੱਥੇ ਤਾਂ ਮਾਇਆ ਧਿਆਨ ਸਮਾਂ ਆਉਣ ਨਹੀਂ ਦੇਣਾ ਦੂਏ ਪਾਸੇ ਉੱਥੇ ਤਾਂ ਤੰਬੂ ਚਾਹੀਦੇ ਨੇ ਜਾਂ ਦਰੱਖਤਾਂ ਦੇ ਥੱਲੇ ਉੱਥੇ ਫੁੱਲ ਫਲ ਵੀ ਨਹੀਂ ਚਾਹੀਦੇ ਆਕਰਸ਼ਣ ਵਾਲੀ ਕੋਈ ਚੀਜ਼ ਨਹੀਂ ਚਾਹੀਦੀ ਜਿਹੜੀ ਮਾਇਆ ਖਿੱਚ ਪਾਵੇ ਬਾਹਰ ਨੂੰ ਉੱਥੇ ਤਾਂ ਇਹੋ ਜਿਹਾ ਵਾਤਾਵਰਨ ਚਾਹੀਦਾ ਜਿਹੜਾ ਭੈੜਾ ਲੱਗੇ ਬਾਹਰੋਂ ਆਵੇ ਅੰਦਰ ਨੂੰ ਮਨ ਉੜੇ ਚੰਗੀ ਜਗ੍ਹਾ ਬੈਠੋਗੇ ਬਾਹਰ ਧਿਆਨ ਰਹੂ ਤੁਹਾਡਾ ਉੱਥੇ ਨਹੀਂ ਇਹੋ ਜਿਹਾ ਕੁਛ ਚਾਹੀਦਾ ਜੇ ਮਾਇਆ ਦਾ ਤਿਆਗ ਅੰਦਰੋਂ ਕਰਨਾ ਹੈ ਜੇ ਤਿਆਗ ਨਹੀਂ ਕਰਨਾ ਫਿਰ ਜੋ ਮਰਜ਼ੀ ਕਰੀਓ ਹੁਣ ਗੁਰਦੁਆਰੇ ਤਾਂ ਲੋਕ ਦੇਖਣ ਜਾਂਦੇ ਨੇ ਕਿਹੋ ਜਿਹੇ ਨੇ ਮਿਊਜ਼ੀਅਮ ਵਾਂਗੂ ਨਹੀਂ ਸੰਗਤ ਜਾਂਦੀ ਨਹੀਂ ਉੱਥੇ ਪ੍ਰਚਾਰ ਚਾਹੀਦਾ ਸੀ ਪ੍ਰਚਾਰ ਚਾਹੀਦਾ ਸੀ ਅਨੰਦਪੁਰ ਸਾਹਿਬ 'ਚ ਕੀ ਸੀ ਕੁਛ ਵੀ ਨਹੀਂ ਸੀ ਤਰਨ ਤਾਰਨ ਕੀ ਸੀ ਕੁਛ ਵੀ ਨਹੀਂ ਸੀ ਗੁਰੂ ਸਾਹਿਬ ਜਾ ਕੇ ਰੜੇ 'ਚ ਬਹਿ ਜਾਂਦੇ ਤੇ ਚਾਰ ਚਾਰ ਪਿੰਡਾਂ ਦੇ ਵਿਚਾਲੇ ਦੁਨੀਆਂ ਉੱਥੇ ਆ ਜਾਂਦੀ ਸੀ ਉੱਥੇ ਸਥਾਨ ਵੀ ਨਹੀਂ ਸੀ ਬਣਾਉਂਦੇ ਹੁਣ ਬਣਾਉਣ ਲੱਗ ਗਏ ਸਾਡੇ ਵੀ ਇੱਥੇ ਆਉਂਦੇ ਹੁੰਦੇ ਤੇ ਹੁਣ ਉਹ ਠੱਗ ਹੋ ਗਏ ਨਾ ਵੀ ਇੱਥੇ ਸਥਾਨ ਬਣਾਈਏ ਵੀ ਆਪਾਂ ਬੈਠਾਂਗੇ ਇੱਥੇ ਚੜਾਵਾ ਚੜੂਗਾ ਇੱਦਾਂ ਦੁਕਾਨਾਂ ਬਣਾਉਣ ਲੱਗ ਗਏ ਉਹਨਾਂ ਜਗ੍ਹਾ ਨੂੰ ਟੋਲ ਟੋਲ ਕੇ ਉਹ ਗਾਂ ਚਲੇ ਜਾਂਦੇ ਸੀ ਧਰਤੀ ਦਾ ਕੀ ਹੈ ਧਰਤੀ ਤਾਂ ਇੱਥੇ ਹੀ ਰਹਿਣੀ ਹੈ ਉਹ ਧਰਤੀ ਨਾਲ ਇੱਥੇ ਗੁਰੂ ਬੈਠੇ ਧਰਤੀ ਨਾਲ ਜੁੜ ਗਏ ਜੋ ਗੱਲ ਕਹੀ ਉਹਦੇ ਨਾਲ ਜੁੜੋ ਧਰਤੀ 'ਤੇ ਬੈਠ ਕੇ
ਧਰਤੀ ਤੇ ਬੈਠ ਕੇ ਕਿਹਾ ਕੀ ਸੀ ਇਹ ਨਹੀਂ ਖੋਜਿਆ ਕਿਸੇ ਨੇ ਵੀ ਜਿੱਦਣ ਇੱਥੇ ਬੈਠੇ ਸੀ ਲੋਕਾਂ ਨੂੰ ਕੀ ਪਾਠ ਪੜ੍ਹਾਇਆ ਸੀ ਕੀ ਸਿੱਖਿਆ ਦਿੱਤੀ ਸੀ ਉਹ ਖੋਜਦੇ ਫਿਰ ਸਵਾਲ ਸੀ ਜਗ੍ਹਾ ਖੋਜਣੇ ਜੀ ਇੱਥੇ ਨਹੀਂ ਇੱਥੇ ਸੀ ਇੱਥੇ ਨਹੀਂ ਇੱਥੇ ਸੀ ਕਿਹੜੇ ਰਾਹ ਪੈ ਗਏ ਸਭ ਪਖੰਡਵਾਦ ਹੈ ਤੁਸੀਂ ਕਹੋ ਵੀ ਇਸ ਪਿੰਡ ਆਹ ਉਪਦੇਸ਼ ਦਿੱਤਾ ਸੀ ਸੰਗਤ ਨੂੰ ਦੱਸੋ ਵੀ ਆਹ ਆਪਾਂ ਨੂੰ ਉਪਦੇਸ਼ ਦੇ ਗਏ ਸੀ ਆਹ ਉਪਦੇਸ਼ ਮੰਨੋ ਫਿਰ ਤਾਂ ਜੜ ਜੰਮੇ ਉਸ ਗੱਲ ਦੀ ਤੁਸੀਂ ਉਹਦੇ ਗੁਰਦੁਆਰੇ ਬਣਾਉਣ ਲੱਗੇ ਉਹਦਾ ਕੀ ਫਾਇਦਾ ਹੋਊਗਾ ਪ੍ਰਚਾਰ ਕਰਨ ਲੱਗੇ ਗੁਰਮਤ ਤੋਂ ਉਲਟ ਪ੍ਰਚਾਰ ਉੱਤੇ ਗੁਰਮਤ ਤੋਂ ਉਲਟ ਹੁੰਦਾ ਹੈ ਜੋ ਉਹ ਕਹਿ ਕੇ ਗਏ ਉਸ ਜਗ੍ਹਾ 'ਤੇ ਬੈਠ ਕੇ ਪ੍ਰਚਾਰ ਉਹ ਤੋਂ ਉਲਟਾ ਹੈ ਜਗ੍ਹਾ ਉਹਨਾਂ ਦੀ ਉਹਨਾਂ ਦੀ ਕੀ ਅਪਰਾਧ ਨਹੀਂ ਹੈ ਇਹ ਤਾਂ ਅਪਰਾਧ ਹੈ ਮੈਸੇਜ ਉਲਟ ਜਾ ਰਿਹਾ ਮੈਸੇਜ ਤਾਂ ਉਲਟਾ ਉਲਟਾ ਤਾਂ ਤੁਸੀਂ ਜੋ ਗੁਰੂ ਦਾ ਸੀ ਗੁਰਦੁਆਰਾ ਕਾਹਦੇ ਬਣਾਇਆ ਉੱਥੇ ਗੁਰੂ ਦੇ ਨਾਂ 'ਤੇ ਗੁਰੂ ਤੋਂ ਉਲਟ ਮੈਸੇਜ ਆ ਰਿਹਾ ਔਰ ਉਸ ਗੁਰੂ ਦੇ ਨਾਂ ਦੇ ਪੈਸੇ ਦਾ ਮਿਸਯੂਜ਼ ਹੋ ਰਿਹਾ ਕੀ ਕਰ ਰਹੇ ਨੇ ਕੀ ਹੋ ਰਿਹਾ ਰਿਜ਼ਲਟ ਉਹਦਾ ਆਉਣਾ ਰਿਜ਼ਲਟ ਸਿਰਫ ਦਾੜੀਆਂ ਰੱਖਣ ਦਾ ਕਰਪਾਨਾ ਪਾਉਣ ਦਾ ਨਹੀਂ ਆਉਣਾ ਉਮਰ ਦੀ ਗੱਲ ਤਾਂ ਗੁਰੂ ਵਾਲੇ ਬਣ ਗਏ ਗੁਰੂ ਇਹ ਰੌਲਾ ਪਾਏ ਤਾਂ ਕੋਈ ਰਿਜ਼ਲਟ ਨਹੀਂ ਆਉਣਾ ਰੌਲਾ ਹੀ ਹੈ ਇਹ ਰਿਜ਼ਲਟ ਕੋਈ ਨਹੀਂ ਆਉਣਾ ਇਹਦੇ ਨਾਲ ਸਾਰੇ ਸ਼ਾਂਤ ਹੋ ਕੇ ਬਹਿ ਜਾਓ ਚੁੱਪ ਕਰਕੇ ਦੱਸੋ ਵੀ ਕਿੰਨੇ ਜਿੰਨੇ ਤੁਸੀਂ ਸਜਾਏ ਰਿਜ਼ਲਟ ਕੀ ਹੈ ਜਿਹਨੇ ਸਜਾਏ ਤੂੰ ਦੱਸ ਤੇਰੇ ਪੱਲੇ ਕੀ ਹੈ ਸਿੱਖੀ ਦਾ ਗਿਆਨ ਕੀ ਦਿੱਤਾ ਉਹਨਾਂ ਨੂੰ ਹੈ ਸਿੱਖਿਆ ਕੀ ਦਿੱਤੀ ਸਿੱਖਿਆ ਦਾ ਵੀ ਬਾਣੀ ਪੜ੍ਹ ਲਓ ਤੈਂ ਵੀ ਪੜ੍ਹੀ ਤੇ ਤੈਂ ਕੀ ਖੱਟਿਆ ਤੂੰ ਜੋ ਦੁਆਲਾ ਬੰਨੀ ਫਿਰਦਾ ਮੂਹਰੇ ਸਾਰਿਆਂ ਦਾ ਲੀਡਰ ਤੈਂ ਕੀ ਖੱਟਿਆ ਤੂੰ ਦੱਸ ਤੇਰੇ ਪੱਲੇ ਕੀ ਹੈ ਕੁਛ ਨਹੀਂ ਕੀ ਕਰਦਾ ਕੀ ਫਿਰਦਾ ਵੜਦਾ ਕੀ ਫਿਰਦਾ ਕਹੇ ਤਾਂ ਕੋਈ ਤਾਂ ਸਾਰੇ ਇੱਕੋ ਹੀ ਨੇ ਨਾ ਇੱਕੋ ਹੀ ਮੇਲ ਦੇ ਕੱਦੂ ਨੇ ਨਾ ਸਾਰੇ ਹੀ ਇੱਕੋ ਹੀ ਮੇਲ ਨੂੰ ਲੱਗੇ ਹੋਏ ਇਹ ਮਾਇਆ ਦੀ ਮੇਲ ਹੈ ਨਾ ਅਸੰਖ ਜਪ ਅਸੰਖ ਭਾਉ ਆਹ ਗੱਲ ਸੀ ਇਹਦਾ ਇਹਦਾ ਕਰ ਦਿੰਦਾ ਪ੍ਰਚਾਰ ਆਹ ਪ੍ਰਚਾਰ ਕਰਦੇ ਜਪ ਕਿੰਨੇ ਨੇ ਗਿਣਤੀ ਨਹੀਂ ਹੈ ਸੰਸਾਰ 'ਚ ਜਿੰਨੀਆਂ ਮੱਤਾਂ ਨੇ ਓਨੇ ਹੀ ਜਪ ਨੇ ਆਪ ਆਪਣੀ ਬੁੱਧ ਹੈ ਜੇਤੀ ਵਰਤ ਭਿੰਨ ਭਿੰਨ ਤੋਂ ਜੇਤੀ ਸੰਤ ਸਮੂਹ ਅਨੇਕ ਮਤੀ ਅਨੇਕ ਮਤੀ ਦੇ ਸੰਤ ਆਪਣੇ ਆਪ ਸਿੱਖ ਬਣੇ ਫਿਰਦੇ ਨੇ ਤੁਹਾਡੀ ਆਪਸ ਵਿੱਚ ਮਤ ਕਾਹਦੇ ਨਹੀਂ ਮਿਲਦੀ ਜੇ ਸਿੱਖੋ ਮਨ ਕੀ ਮਤ ਕਿਉਂ ਨਹੀਂ ਤਿਆਗੀ ਤੁਸੀਂ ਜੇ ਸਿੱਖੋ ਕੋਈ ਪੁੱਛਦਾ ਹੀ ਨਹੀਂ ਪੁੱਛੇ ਤਾਂ ਉਹ ਜਿਹਨੇ ਆਪ ਤਿਆਗੀ ਹੋਵੇ ਪੁੱਛੇ ਤਾਂ ਉਹ ਜਿਹਨੇ ਤਿਆਗੀ ਹੋਵੇ ਪੁੱਛੇ ਕੌਣ ਉਹਨੂੰ ਪਤਾ ਜੇ ਮੈਂ ਕਹਿਤਾ ਮੈਨੂੰ ਇਹ ਤੈਂ ਤਿਆਗਤੀ ਤੈਂ ਤਿਆਗਤੀ ਤੈਂ ਤਿਆਗਤੀ ਜਾਂ ਮੈਂ ਤਿਆਗਤੀ ਇਹਨੂੰ ਛੱਡੋ ਮੀਟਰ ਤੈਂ ਤਿਆਗਤੀ ਮੈਂ ਤਿਆਗਤੀ ਦਾ ਕੀ ਆ ਗੁਰਬਾਣੀ ਦੀ ਸੋਝੀ ਜਿਹਨੇ ਤਿਆਗੀ ਉਹਨੂੰ ਸੋਝੀ ਆ ਗਈ ਜਿਹਨੇ ਨਹੀਂ ਤਿਆਗੀ ਉਹਨੂੰ ਸੋਝੀ ਨਹੀਂ ਆਈ ਆਖਰ ਭਗਤਾਂ ਨੇ ਕੀ ਦਿੱਤਾ ਮੀਟਰ ਕੀ ਸੀ ਪੱਟਾਂ ਨੂੰ ਸੋਝੀ ਆ ਗਈ ਲਿਖ ਦਿੱਤਾ ਬੋਲਤਾ ਚਾਹੇ ਲਿਖ ਦਿੱਤਾ ਆਹ ਬਾਣੀ 'ਚ ਪਈ ਸੋਝੀ ਆ ਗਈ ਦਾ ਰਿਕਾਰਡ ਹੈ ਜਿਹਨੇ ਬੋਲਤਾ ਆ ਲਿਖਤਾ ਸਾਰੀ ਗੱਲ ਸਮਝ ਕੇ ਉਹਦੀ ਉਹਨੂੰ ਸੋਝੀ ਆ ਗਈ ਉਹਨੇ ਆਪਣੀ ਮਤ ਬਦਲ ਲਈ ਸੋਝੀ ਹੋਈ ਨਹੀਂ ਆਉਂਦੀ ਉਹਨਾਂ ਚਿਰ ਗੁਰਬਾਣੀ ਦੀ ਸਮਝ ਇਹ ਨਹੀਂ ਆਉਂਦੀ ਜਿੰਨਾ ਚਿਰ ਆਪਣੀ ਮਤ ਛੱਡ ਨਹੀਂ ਦਿੰਦਾ ਇਹ ਇੱਕ ਬਿਲਕੁਲ ਰਜਿਸਟਰਡ ਗੱਲ ਹੈ ਮਨ ਕੀ ਮਤ ਤਿਆਗੇ ਬਿਨਾਂ ਗੁਰਬਾਣੀ ਦੀ ਸਮਝ ਆ ਨਹੀਂ ਸਕਦੀ ਜੇ ਕਿਸੇ ਨੂੰ ਆ ਗਈ ਤਾਂ ਦੱਸੇ ਜਿਹੜਾ ਸੁਣ ਕੇ ਗੱਲ ਕਹੂਗਾ ਹੋਰ ਹੈ ਗੱਲ ਸੁਣ ਕੇ ਵੀ ਪੂਰੀ ਗੱਲ ਨਹੀਂ ਕਹਿ ਸਕਦਾ ਸੁਣ ਕੇ ਵੀ ਗੱਲ ਨਹੀਂ ਕਹਿ ਸਕਦਾ ਸੁਣ ਕੇ ਵੀ ਫਸਣ ਨੂੰ ਬਹੁਤ ਕੁਛ ਹੈ
असंख जप जप किन्ने ने सारे घूमया हिंदुस्तान च भी घूमया है, परे उधर अरब देशों भी जाया है, लंका भी जाया है, अलग अलग थों गए, अलग अलग किस्म के जप देखे उन्होंने। आगे लिख दिता असंख जप, तो फिर सिखा का कड़ा होया बच्चे? साड़ी भी माता एक, लोगों दिया भी मत ने, साड़ी मत किसी आदमी की मत नहीं है, साड़ी गुरमत गुरु की मत दरगाह चो आई हुई मत, वो तो सारिया मत एक दूए नाल नहीं मिलती, पर साड़ी तो बिल्कुल नहीं ना मिलती किसी नाल भी, साडा भी जाप है फिर कोई यदा मतलब है? साडे जपते बबे ही अं कड़ा है वखरा है किको है जप, ये कहा जाए जाप है, जाप हैगा पर जपया नहीं जाता, बाकी सारे जपते ने जपया नहीं जाता, यह जपा जाप है, इतों ही पहला उल्टा हो गया काम, जाप है साडा जपा है जो जपया नहीं जाता, बाला फड़ के दोबारा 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 रटन जिम्मे कर देने, इदा का नहीं है। जो संसार जप मानता वो जप है नहीं, यदा मतलब ये अजापा जाप है, अजापा जाप कोई नहीं कहना किसी मत वाला अजापा जाप है, जप उन्हों का कुछ खास एक मंत्र होंगे, जाप होंगे मंत्र का, मंत्र खास लफ्ज होंगे ने छोटा जहा, उन्होंने बार बार उच्चारण करना, इन जप कहना जप दिन साडा नहीं है, ये नहीं साडा, असं ज्ञान जपना, ऐसा ज्ञान जपो मन मेरे, कैसा ज्ञान जपो, ऐसा ज्ञान समझो मन मेरे, ऐसा ज्ञान जाणो मन मेरे, होवो चाकर साचे केरे, जिदे नाल तुसीं साचे ते चाकर बन जाओ, इहो जिहा जप जपो, इहो जिहा ज्ञान जिहड़ा तुहानूं नौकर बना दे, गुरु ना बना दे, बाकी जाप गुरु बनाउंदे ने, सारे जाप गुरु बनाउंदे ने, गद्दी तक पहुंचाउंदे ने, ये जाप चाकर बनाऊगा, अजापा जाप हो गया ना, घरों तो चंगा भला गया, चार नौकर सी बन गया सिख गुरु का, गुरु कहना चाकर बन, पुठी माला हो गई ना, घर तो चार चाकर वो अपने सी, हुण जप करके तरक्की करनी, थले आना सी, ये थले नूं लैके जांदा जप नीवे थों नूं, उन्हां दे जप हंकार वल नूं लैके जांदे ने उच्चे थों नूं, ये निवे सो गौरा होए आ जप, ये दुनिया च नीवा करदा है, दुनिया दी इज्जत दी लोड़ नहीं है, उत्थे संत बनना है, उहदी गद्दी लैनी है, उच्चा बनना है, बहुत कट होऊगा पग देणगे, दुनिया मानता हो, गुरु दे थां नूं लिखा जाऊगा कागजां च भी, हुण इह चेला है, हुण इह महंत बन गया, इत्थे दा उह इहदा जप नहीं है, इह जप कहे जाए तन मन धन सब सौंप गुर को, जिहड़ा कोल है उह भी दे दे, उत्थे डेरे की प्रॉपर्टी लेनी है, मालिक बनना, इत्थे जिहड़ा पल्ले उह भी देना है, अजापा जाप नहीं तो पुट्ठा नहीं तो होर की है, अजापा जाप है पर रह नहीं दिता संतां ने, अजापा जाप है ना तो वह जाप है गुरमत वाला संतां कोल क्यों डेरे ने, ना अजापा जाप का उन्होंने पता नहीं जपया जाता, मूह नाल जाप जपने वाला है वो नहीं, मूह नाल जपने वाला है वो नहीं,
ਇਹ ਨਾਮ ਮੂੰਹ ਨਾਲ ਜਪਿਆ ਹੀ ਨਹੀਂ ਜਾਂਦਾ, ਮੂੰਹ ਨਾਲ ਜਪਣ ਵਾਲੇ ਨੇ। ਰਾਮ ਨਾਮ ਜਪ ਹਿਰਦੇ ਮਾਹੈ, ਹਿਰਦੇ ਜਪਣ ਵਾਲਾ, ਫਿਰ ਬਿਨਾਂ ਜੀਭਾ ਦੇ ਜਪਣ ਵਾਲਾ। ਬਿਨ ਜੇਬਾ ਜੇ ਜਪੇ ਹਿਆਓ, ਜੀਭ ਦਾ ਕੰਮੇ ਨਹੀਂ ਇਹ, ਸਰੀਰ ਦਾ ਕੰਮੇ ਨਹੀਂ ਇਹ, ਇਹ ਸਿਰਫ ਬੁੱਧੀ ਦਾ ਕੰਮ ਹੈ। ਬੁੱਧੀ ਦਾ ਕੰਮ ਹੈ, ਜਪਦੀ ਜਪਦੀ ਬੁੱਧੀ ਬਦਲ ਜਾਂਦੀ ਹੈ, ਸਮਝਦੀ ਸਮਝਦੀ ਬੁੱਧੀ ਬਦਲ ਜਾਂਦੀ ਹੈ। ਬੁੱਧ ਨੇ ਸਬੁੱਧ ਬਣਨਾ ਹੈ ਇਹ ਜਪ ਦੇ ਵਿੱਚ, ਉੱਥੇ ਕੁਛ ਨਹੀਂ ਬਣਦਾ ਹੈ, ਸਬੁੱਧ ਸਬੁੱਧ ਉੱਥੇ ਨਹੀਂ ਕੁਛ ਬਣਦਾ। ਹਾਂ ਉੱਥੇ ਕੀ ਬਣਦਾ, ਉੱਥੇ ਜਪਦੇ ਰਹਿੰਦੇ ਨੇ, ਉੱਥੇ ਸੰਗਤ ਦੇ ਨਾਲ ਗੱਠਜੋੜ ਕਰਦੇ ਨੇ, ਜਿਹੜਾ ਜ਼ਿਆਦਾ ਸੰਗਤ ਨਾਲ ਗੱਠਜੋੜ ਕਰ ਜਾ ਉਹਨੂੰ ਗੱਦੀ ਮਿਲ ਜਾਂਦੀ ਹੈ। ਦੇਰੇ ਨੇ ਜਿਹੜੀ ਸੰਗਤ ਜੁੜੀ ਹੋਈ ਹੈ ਨਾ, ਜਿਹੜਾ ਜ਼ਿਆਦਾ ਨੂੰ ਆਪਣੇ ਨਾਲ ਜੋੜ ਲਵੇ ਉਹਨੂੰ ਗੱਦੀ ਮਿਲ ਜਾਂਦੀ ਹੈ। ਫਿਰ ਪਾਰਟੀਆਂ ਵੀ ਬਣ ਜਾਂਦੀਆਂ ਨੇ, ਰੋਜ਼ ਬਣਦੀਆਂ ਨੇ, ਆਪਾਂ ਨੂੰ ਆਉਂਦੀਆਂ ਨੇ, ਉਹ ਇਹ ਜਪ ਹੈ। ਧੜਾ ਬਣਾਉਣਾ ਜਪ ਹੈ, ਉਹਦਾ ਬਹਾਨਾ ਮਾਲਾ ਤਾਂ ਜਪ ਹੈ, ਉਹਦਾ ਪਖੰਡ ਹੈ, ਉਹ ਨਹੀਂ ਕੁਛ ਪ੍ਰਾਪਤੀ। ਪ੍ਰਾਪਤੀ ਉਹਨਾਂ ਨੂੰ ਉੱਥੋਂ ਆਉਣੀ ਹੈ ਜਿਹੜਾ ਸਾਰਾ ਧੜਾ ਬਣਾਉਣਾ ਹੈ। ਮੇਰੇ ਧੜੇ 'ਚ ਕਿੰਨੇ ਆਦਮੀ ਨੇ, ਉਹਨਾਂ ਨੇ ਜੇ ਉਹਨੂੰ ਹਟਾ ਦਿੱਤਾ, ਦੂਏ ਧੜੇ ਨੇ ਇਕੱਠਾ ਹੋ ਕੇ ਰੌਲਾ ਪਾ ਦਿੱਤਾ, ਧੜੇਬੰਦੀ ਹੈ। ਇੱਥੇ ਵੀ ਧੜਾ ਹੈਗਾ, ਇੱਥੇ ਕੀ ਦੇਣਾ ਧੜਾ ਸੱਚ ਨਾਲ। ਸਾਰੇ ਧੜੇ ਵਾਲੇ ਆਦਮੀ ਸਾਰਿਆਂ ਦਾ ਤਨ ਮਨ ਧਨ ਸੌ ਪੂਰਕ ਹੋਏ, ਸੱਚ ਦੀ ਸਰਦਾਰੀ ਹੈ, ਖਾਲਸਾ ਕਾਲ ਪੁਰਖ ਦੀ ਫੌਜ ਹੈ, ਸਿਪਾਹੀ ਸਭ ਬਰਾਬਰ ਨੇ, ਕੋਈ ਸਰਦਾਰ ਨਹੀਂ। ਉਹ ਗੱਲ ਅਲੱਗ ਹੈ ਆਪਣਾ ਜੇ ਕਾਕੂ ਜਹਿਦਾਰ ਬਣਾ ਲੈਣ, ਕਿਉਂ ਜੇ ਕਿਸੇ ਨਾਲ ਗੱਲ ਕਰਨੀ ਹੈ, ਗੱਲ ਕਰਨੀ ਪੈ ਜਾਂਦੀ ਹੈ, ਕੋਈ ਸਿਆਣੇ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਕਹਿ ਆਗੂ ਬਣਾ ਲਈ, ਉਹ ਗੱਲ ਅਲੱਗ ਹੈ। ਜੇ ਮਰਜ਼ੀ ਉਹਨਾਂ ਨੂੰ ਆਗੂ ਬਣਾ ਦੀਏ, ਜਾਂ ਮਰਜ਼ੀ ਹਟਾ ਵੀ ਦੇਈ, ਕੋਈ ਪੱਕਾ ਨਹੀਂ ਹੋ ਗਿਆ, ਉਹ ਰਾਜਾ ਨਹੀਂ ਬਣ ਗਿਆ। ਅਸੰਖ ਜਪ, ਅਸੰਖ ਭਾਉ, ਅਸੰਖ ਭਾਉ, ਭਾਉ ਦਾ ਹੁੰਦਾ ਭੁੱਖ, ਹਰ ਜਪ ਦੇ ਵਿੱਚ ਭੁੱਖ ਹੈ, ਕੋਈ ਵਾਲਾ ਵਾਲੇ ਜਪ 'ਚ ਉਹਦੀ ਭੁੱਖ ਉਹਦੀ ਗੱਦੀ 'ਤੇ ਨਿਗਾਹ, ਜਪ ਕਰਦਾ ਨਿਗਾਹ ਕਿੱਥੇ ਹੈ, ਟਾਰਗੇਟ ਕੀ ਹੈ, ਭਾਉ ਦਾ ਮਤਲਬ ਟਾਰਗੇਟ, ਇੱਥੇ ਟਾਰਗੇਟ ਕੀ ਹੈ, ਗੁਰਮਤਿ ਦਾ ਕੀ ਟਾਰਗੇਟ ਹੈ, ਗੁਰਮਤਿ ਦਾ ਟਾਰਗੇਟ ਹੈ ਆਪਣਾ ਆਪ ਨੂੰ ਮਿਟਾ ਦੇਣਾ। ਆਪਣੇ ਆਪ ਨੂੰ ਖਤਮ ਕਰ ਦੇਣਾ, ਮਿਟਾ ਦੇਣਾ, ਆਪਣਾ ਵਜੂਦ ਖਤਮ ਕਰ ਲੈਣਾ, ਸੰਸਾਰ ਸਾਰੇ ਤਿਆਗ ਦੇਣਾ, ਸੰਸਾਰ ਦੀ ਵਡਿਆਈ ਤਿਆਗ ਦੇਣੀ, ਰਿਸ਼ਤੇਦਾਰ ਦੋਸਤ ਮਿੱਤਰ ਘਰ ਵਾਲੇ ਧੀਆਂ ਪੁੱਤ ਸਭ ਤਿਆਗ ਦੇਣੇ, ਸਰੀਰ ਤੱਕ ਤਿਆਗ ਦੇਣਾ, ਜਿਉਂਦੇ ਨਹੀਂ, ਇੱਥੇ ਤਿਆਗ ਹੈ, ਉੱਥੇ ਤਿਆਗ ਨਹੀਂ ਹੈ। ਦੂਏ ਜਪਾਂ 'ਚ, ਦੂਏ ਜਪਾਂ ਦਾ ਵੀ ਸਾਰਿਆਂ ਨੇ ਧੜੇਬੰਦੀ ਬਣਾਉਣੀ, ਗੰਢਣਾ, ਤਾਂ ਗੱਦੀ ਮਿਲੂਗੀ, ਨਿਗਰਦੀ ਨਹੀਂ ਮਿਲਣੀ। ਉੱਥੇ ਤਾਂ ਜੇ ਤਿਆਗੂਗਾ ਤਾਂ ਇਕੱਲਾ ਰਹਿ ਜੂਗਾ, ਇੱਥੇ ਇਕੱਲਾ ਰਹਿਣਾ, ਬਿਲਕੁਲ ਇਹਨੇ ਸੰਸਾਰ 'ਚ ਇਕੱਲਾ ਰਹਿ ਜਾਣਾ, ਆਪਣੇ ਆਪ ਨਾਲ ਜੁੜ ਕੇ ਇੱਕ ਹੋ ਜਾਣਾ। ਸੰਸਾਰ ਨਾਲ ਜਿੰਨਾ ਚਿਰ ਜੁੜਿਆ ਹੋਇਆ ਆਪਣੇ ਆਪ ਮੂਲ ਨਾਲ ਨਹੀਂ ਜੁੜਿਆ ਹੋਇਆ, ਆਪਣੇ ਮੂਲ ਨਾਲ ਜੁੜਨ ਵਾਸਤੇ ਸੰਸਾਰ ਤਿਆਗਣਾ ਪੈਣਾ। ਜੇ ਇਹਨੇ ਇੱਕ ਹੋਣਾ, ਇੱਥੇ ਇੱਕ ਹੋਣ ਦੀ ਸ਼ਰਤ ਹੈ, ਸਾਡਾ ਟਾਰਗੇਟ ਹੈ ਇੱਕ ਹੋਣਾ, ਇੱਕ ਹੋਣ ਵਾਸਤੇ ਮਨ ਨੂੰ ਸੰਸਾਰ ਨਾਲ ਟੁੱਟਣਾ ਪੈਣਾ। ਪਰ ਉੱਥੇ ਇੱਕ ਦਾ ਮਤਲਬ ਨਹੀਂ ਹੋਣ ਦਾ, ਬਾਕੀ ਜੇ ਬਣਦਾ ਇੱਕ ਹੋਣ ਦਾ ਮਤਲਬ ਹੈ ਨਹੀਂ। ਇਸ ਕਰਕੇ ਇਹ ਮਤ ਅਲੱਗ ਹੈ, ਇਹ ਧਰਮ ਅਲੱਗ ਹੈ, ਇਹ ਜਪ ਅਲੱਗ ਹੈ, ਦੁਨੀਆ ਦੇ ਜਪ ਹੋਰ ਨੇ, ਉਹ ਰਸਤਾ ਅਲੱਗ ਹੈ। ਇਹ ਰਸਤਾ ਨਿਰਾਕਾਰੀ ਹੈ, ਨਿਰਾਕਾਰੀ ਬਣਨ ਦੀ ਗੱਲ ਹੈ, ਉੱਥੇ ਮਾਇਆਧਾਰੀ ਬਣਨ ਦੀ ਗੱਲ ਹੈ, ਤਾਂ ਮਾਇਆਧਾਰੀ ਬਣਨਾ, ਆਪਣੇ ਆਪ ਨਾਲ ਜੁੜਨ ਵਾਲੀ ਗੱਲ ਨਹੀਂ। ਆਪਣੇ ਆਪ ਨਾਲ ਜੁੜਨਾ, ਇੱਕ ਹੋਣਾ, ਇੱਕ ਹੋਏ ਤਾਂ ਉਗਵੇ, ਸਾਰੇ
ਸਾਡਾ ਟਾਰਗੇਟ ਇੱਕ ਹੋਣਾ। ਜਿੰਨਾ ਚਿਰ ਸਰੀਰ ਨਾਲ ਜੁੜੀ ਹੋਈ ਹੈ ਆਤਮਾ, ਉਨਾ ਚਿਰ ਇੱਕ ਨਹੀਂ ਹੋ ਸਕਦੀ, ਆਪਣੇ ਮੂਲ ਨਾਲ ਨਹੀਂ ਜੁੜ ਸਕਦੀ। ਉਹ ਪੋਚ ਸੰਗਤ ਇਸੇ ਨੂੰ ਕਹਿ ਰਿਹਾ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੈਂ ਸਰੀਰ ਨਾਲ ਜੁੜਿਆ ਹੋਇਆ, ਕਿੰਨਾ ਯਾਰ ਆਸਰਾ ਦਿਓ ਮੈਨੂੰ ਸਰੀਰ, ਤਾਂ ਮਾਇਆ ਇਹਨਾਂ ਨੇ ਤਹਿ ਜਾਣ। ਕੱਚੀ ਗਾਗਰ ਸਰ ਪਰ ਫੁੱਟਿਆ ਹੈ ਤਾਂ ਕੱਚੀ ਗਾਗਰ ਹੈ, ਇਹਦਾ ਫੁੱਟਣਾ ਨਿਸ਼ਚਿਤ ਹੈ। ਜੀਵ ਅਮਰ ਹੈ, ਮਰਦਾ ਨਹੀਂ, ਅਤੇ ਅਮਰ ਨਾਲ ਜੁੜ, ਤੇਰਾ ਮੂਲ ਅਮਰ ਹੈ, ਜੀ ਜੋ ਪੈਦਾ ਹੋਇਆ ਉਹਦਾ ਨਾਲ ਜੁੜ, ਹਰ ਉਹਨੂੰ ਸਹਾਰਾ ਬਣਾ ਜਾਂਦੇ ਜਾਂਦੇ। ਕੀ ਕਹਿੰਦੇ ਫਰੀਦ, ਕਹਿੰਦੇ ਫਸੇ ਤਾਂ ਉੱਡਣ ਜਾਏ। ਕਾਗ ਨੂੰ ਕਹਿੰਦਾ ਮਨ ਕਾਗ ਹੈ, ਤ੍ਰਿਕੁਟੀ 'ਚ ਉੱਡ ਜਾ, ਜੇ ਵਸਣਾ ਇੱਥੇ ਮਰਿਆ ਜਾਏਗਾ। ਤ੍ਰਿਕੁਟੀ ਤਾਂ ਜੰਮਦਾ ਰਾਜ, ਤ੍ਰਿਕੁਟੀ ਜੰਮਦਾ ਡੰਡਾ ਪੈਂਦਾ, ਵਸਣਾ ਤਾਂ ਉੱਡਰ ਜਾਏ, ਇੱਥੋਂ ਉੱਡ ਜਾ ਤ੍ਰਿਕੁਟੀ 'ਚੋਂ, ਚਲਾ ਜਾ ਹਿਰਦੇ 'ਚ, ਜਿੱਥੇ ਜਿੱਥੋਂ ਪੈਦਾ ਹੋਇਆ ਉਹਦੇ ਨਾਲ ਜੁੜ ਜਾ, ਜਾ ਕੇ ਆਪਣੇ ਉਹਦੀ ਛਣ ਚਲਿਆ ਜਾ। ਵਸੈ ਜੇ ਵਸਣਾ ਚਾਹੁੰਦਾ ਹਮੇਸ਼ਾ ਲਈ ਤਾਂ ਉੱਡਰ ਜਾ, ਉੱਡ ਜਾ ਇੱਥੋਂ। ਖਬਰ ਕੀ ਅਰਥ ਕਰਦੇ ਨੇ, ਕੀ ਉਹ ਕੀ ਇਹਦਾ ਅਰਥ ਕੱਢਦੇ ਹੋਣੇ ਤਾਂ ਉਹਨਾਂ ਨੂੰ ਪਤਾ ਹੋਊ। ਕਹਿਣ ਵਾਲੇ ਨੇ ਕੀ ਕਿਹਾ, ਕਹਿਣ ਵਾਲਾ ਕੀ ਕਹਿ ਰਿਹਾ, ਅਸੀਂ ਅਰਥ ਕੀ ਕਰ ਰਹੇ ਹਾਂ, ਤਾਂ ਅਰਥਾਂ ਦੇ ਉੱਤੇ ਅਨਰਥ ਹੈ। ਕਾਗਾ ਕਰੰਗ ਢੰਡੋਲਿਆ, ਉਹਦੇ ਅਰਥ ਹੋਰੇ ਕਰੀ ਜਾਂਦੇ। ਜੇ ਕਰੰਗ ਢੰਡੋਲਿਆ ਉਹ ਆਦਮੀ ਬੋਲਦਾ ਜਿਉਂਦਾ, ਫਿਰ ਉਹ ਕਰੰਗ ਕੋਈ ਦੇਖਿਆ ਬੋਲਦਾ, ਕਰੰਗ ਦੇਖਿਆ ਕੋਈ ਬੋਲਦਾ, ਫਿਰ ਅੱਖਾਂ ਕਿੱਥੋਂ ਰਹਿ ਗਈਆਂ ਜੇ ਕਰੰਗ, ਮਾਸ ਤਾਂ ਖਾ ਲਿਆ, ਮਾਸ ਤਾਂ ਹੈ ਨਹੀਂ, ਅੱਖਾਂ ਬਚ ਗਈਆਂ। ਖਬਰਾਂ ਕੀ ਉਲਟੇ ਅਰਥ ਕਰੀ ਜਾਂਦੇ ਨੇ, ਅਸਲ ਸਮਝੇ ਨਹੀਂ ਆਈ ਕਿਸੇ ਨੂੰ। ਅੱਖਰੀ ਅਰਥ ਕਰਦੇ ਨੇ ਮੁਸਕੀਨ ਮੋ, ਅੱਖਰੀ ਅਰਥਾਂ 'ਤੇ ਆ ਗਏ ਨਾ, ਅੰਦਰਲੇ ਸਰੀਰ ਦੀ ਗੱਲ, ਬਾਹਰਲੇ ਸਰੀਰ ਦੀ ਗੱਲ, ਠੀਕ ਹੈ। ਬਾਹਰਲਾ ਸਰੀਰ ਹੈ ਕਰੰਗ ਹੈ, ਬਾਹਰਲਾ ਸਰੀਰ ਸਾਰਾ ਹੀ ਕਰੰਗ ਹੈ। ਤੂੰ ਸਰੀਰ 'ਚੋਂ ਖੋਜਦਾ ਰਿਹਾ, ਉਹ ਸ਼ਬਦ ਸਰੀਰ ਵਾਲੇ ਸੁਣਦੇ ਨੇ ਜੋਗੀ। ਜੇ ਮਨ ਆਪ ਸਰੀਰ 'ਚੋਂ ਖੋਜਦਾ ਨਾ ਕੁਛ ਹੋਰ ਪਰਮੇਸ਼ਰ ਨੂੰ, ਉਹ ਵੀ ਗਲਤ ਹੈ, ਉਹ ਵੀ ਗਲਤ, ਕਿਉਂਕਿ ਉਹਦਾ ਉਹ ਮਨ ਦੇ ਵਿੱਚ ਹੈ ਜਿਹੜਾ ਖੋਜਦਾ, ਉਹਦੇ ਵਿੱਚ ਹੈ। ਤੈਂ ਸਰੀਰ 'ਚੋਂ ਨਹੀਂ ਸੀ ਖੋਜਣਾ, ਤੈਂ ਆਪਣੇ ਅੰਦਰੋਂ ਖੋਜਣਾ ਸੀ। ਜਿਹਨੂੰ ਤੂੰ ਖੋਜਦਾ ਹੁੰਦਾ ਤੇਰੇ ਅੰਦਰ ਹੈ, ਸਰੀਰ ਵਿੱਚ ਤਾਂ ਤੂੰ ਆਪੇ ਹੈ। ਲੱਗੇ ਸਮ, ਸਰੀਰ 'ਚੋਂ ਜੇ ਖੋਜਣਾ ਤਾਂ ਮਨ ਖੋਜਣਾ, ਉਹ ਖੋਜਣਾ ਬੁੱਧੀ ਨੇ, ਮਨ ਨੇ ਨਹੀਂ ਖੋਜਣਾ। ਅਸਲ 'ਚ ਖੋਜ ਵਿਸ਼ਾ ਅਕਲ ਦਾ, ਮਨ ਦਾ ਵਿਸ਼ਾ ਹੀ ਖੋਜ ਨਹੀਂ ਹੈ, ਮਨ ਦਾ ਵਿਸ਼ਾ ਤਾਂ ਭਟਕਣਾ, ਇੱਛਾਵਾਂ ਨੇ। ਬੁੱਧੀ ਨੇ ਖੋਜਣਾ ਸਰੀਰ 'ਚੋਂ ਮਨ, ਮਨ ਵਿੱਚੋਂ ਫਿਰ ਉਹਨੂੰ ਬਾਹਾਂ ਖੋਜਣਾ। ਮਨ ਵੇ ਆਪ ਹੈ ਨਾ, ਫਿਰ ਖੋਜਣਾ। ਪਰ ਇਹਨੇ ਕੀ ਖੋਜਿਆ, ਸਰੀਰ 'ਚੋਂ ਖੋਜਦਾ ਰਿਹਾ ਉਹਨੂੰ, ਕਿਉਂ ਖੋਜਦਾ ਰਿਹਾ, ਕਿਉਂ ਖੋਜਦਾ ਰਿਹਾ? ਉਹੀ ਕਬੀਰ ਕਹਿ ਰਿਹਾ, ਜੋ ਸਭ ਮੈਂ ਇਹ ਖੁਦਾਇਆ ਕਹਿ ਤੋ, ਆਹ ਗਲਤੀ ਸੀ ਇਸਲਾਮ ਨੇ ਪੜ੍ਹਾਤੀ। ਉਹ ਕਹਿੰਦਾ ਸਾਰਿਆਂ 'ਚ ਖੁਦਾ ਹੋ ਵਿਚਾਰੇ, ਖੁਦਾ ਖੋਜਣ ਲੱਗੇ ਸਰੀਰ 'ਚੋਂ, ਕੀ ਕਰਦਾ, ਜੋ ਸੁਣਿਆ ਉਹੀ ਕਰਨਾ ਸੀ ਨਾ, ਇਸਲਾਮ ਦੇ ਵਿੱਚੋਂ ਆਇਆ ਸੀਗਾ, ਇਸਲਾਮ ਨੇ ਕਹਿ ਤਾ ਖੁਦਾ ਸਰੀਰ 'ਚ ਹੈ, ਉਹ ਖੋਜੀ ਗਿਆ ਸਾਰੀ ਉਮਰ ਨਿਕਲ ਗਈ, ਜੇ ਹੁੰਦਾ ਤਾਂ ਲੱਭਦਾ। ਉਹ ਜਿਹੜਾ ਖੋਜਦਾ ਉਹ ਆਪ ਹੈ ਸਰੀਰ 'ਚ ਹੈ, ਖੋਜਦਾ ਕਿਸੇ ਹੋਰ ਨੂੰ ਹੈ, ਅਤੇ ਪਾਗਲ ਨਹੀਂ ਤਾਂ ਹੋਰ ਕੀ ਹੈ। ਉਹ ਕਰੈਕਸ਼ਨ ਕਬੀਰ ਕਰ ਰਿਹਾ, ਜੋ ਸਭ ਮੈਂ ਇਹ ਖੁਦਾ ਹੈ ਕਹਿ ਤਾ, ਤੁਸੀਂ ਕਹਿੰਦੇ ਸਰੀਰ 'ਚ ਖੁਦਾ ਹੈ, ਫਿਰ ਮੁਰਗੀ 'ਚ ਵੀ ਖੁਦਾ ਹੈ, ਮੁਰਗੀ ਕਾਹਦੇ ਮਾਰਦੇ ਹੋ, ਖੁਦਾ ਨੂੰ ਮਾਰਦੇ ਹੋ ਤੁਸੀਂ, ਐਂ ਕਹਿ ਰਿਹਾ ਉਹ। ਅਸਲ 'ਚ ਕਹਿ ਰਿਹਾ ਖੁਦਾ ਹੁੰਦਾ ਨਹੀਂ ਸਾਰਿਆਂ 'ਚ, ਗੱਲ ਇਹ ਹੈ ਉੱਥੇ ਉਹ ਕਹਿੰਦੇ ਨੇ ਜੋ ਸਭ ਮੈਂ ਇੱਕ ਖੁਦਾ ਕਹਿ ਤੋ, ਤੁਸੀਂ ਕਹਿੰਦੇ ਹੋ, ਮੈਂ ਨਹੀਂ ਕਹਿੰਦਾ ਹੈ, ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਤੁਸੀਂ ਕਹਿੰਦੇ ਹੋ ਤੋ ਕਿਉਂ ਮੁਰਗੀ ਮਾਰ।
ਉਹ ਤਾਂ ਉਸ ਗੱਲ ਨੂੰ ਕੰਡੈਮ ਕਰ ਲਿਆ ਜਿਹਨੂੰ ਫਰੀਦ ਨੇ ਜਿਹਨੂੰ ਖਰਾਬ ਕੀਤਾ। ਫਰੀਦ ਨੂੰ ਇਸੇ ਨੇ ਖਰਾਬ ਕੀਤਾ ਨਾ। ਉਹ ਕਹਿੰਦਾ ਕਾਗਾ ਕਰਗਟ ਡੋਲਿਆ ਕਾਗਾ ਇਹਨੂੰ ਮੰਨੂ, ਕਹਿੰਦਾ ਤਾਂ ਸਾਰਾ ਜ਼ਿੰਦਗੀ ਹੈ ਇਹਦੇ ਵਿੱਚ ਮੂਰਖਾ ਸਰੀਰ 'ਚ ਟੋੜਦਾ ਰਿਹਾ ਖੁਦਾ ਨੂੰ। ਸਗਲਾ ਖਾਇਆ ਮਾਸ ਜਵਾਨੀ 'ਚ ਬੜਾ ਤਕੜਾ ਹੁੰਦਾ ਤਾਂ ਹੁਣ ਹੱਡੀਆਂ ਰਹਿ ਗਈਆਂ, ਬੁਢੇਪੇ 'ਚ ਹੱਡੀਆਂ ਰਹਿ ਜਾਣੀਆਂ ਨੇ। ਸਾਰਾ ਮਾਸ ਖਾ ਗਿਆ ਮੇਰੀ ਸਾਰੀ ਜ਼ਿੰਦਗੀ ਖਾ ਗਿਆ ਤੂੰ, ਖੁਦਾ ਤਾਂ ਹੈ ਹੀ ਨਹੀਂ ਸੀ ਇਹ 'ਚ, ਤੈਨੂੰ ਅਕਲ ਕਿਉਂ ਨਾ ਆਈ ਵੀ ਲੱਭਦਾ ਕਿਉਂ ਨਹੀਂ ਹੈ, ਤੈਨੂੰ ਕਿਉਂ ਨਾ ਹੋਇਆ ਸ਼ੰਕਾ ਕਿਉਂ ਨਾ ਪੈਦਾ ਹੋਈ ਵੀ ਹੋਣਾ ਹੀ ਨਹੀਂ, ਇਹ ਗਲਤ ਗਲਤ ਦੱਸੀ ਉਹਨੂੰ ਕਹਿਣ ਵਾਲੇ ਨੇ। ਇੱਕ ਵਾਰ ਚੀਜ਼ ਦੇਖ ਲਓ, ਕਹਿੰਦੇ ਘੜੇ 'ਚ ਰੱਖੀ ਹੈ ਸੂਈ, 100 ਵਾਰ ਘੜਾ ਦੇਖ ਲਿਆ ਨਹੀਂ ਹੈ, ਤੂੰ ਕਹਿ ਸੂਈ ਹੈ ਹੀ ਨਹੀਂ ਘੜੇ 'ਚ, ਫਿਰ ਵੀ ਡੋਲੀ ਜਾਂਦਾ ਜਾਂ ਹੈ ਉਹ ਨਹੀਂ ਉਹਦੇ ਵਿੱਚ, ਤੂੰ ਇਹ ਕਿਉਂ ਨਹੀਂ ਕਿਹਾ ਇਹ ਨਹੀਂ, ਬਸ ਢੋਲ ਬਈ ਲੱਭਦਾ ਬਹੁਤ ਔਖਾ ਹੁੰਦਾ ਇਹ ਹੈ ਉਹ ਹੈ, ਕਿਸੇ ਕਰਮ ਵਾਲੇ ਨੂੰ ਲੱਭਦਾ ਉਹ ਕਰਦਾ ਕੀ ਹੁੰਦਾ ਉਹਨਾਂ ਦਾ, ਸਮਝਿਆ ਨਹੀਂ, ਠੱਗਾਂ ਦੀਆਂ ਠੱਗੀ ਦੀਆਂ ਗੱਲਾਂ ਹੁੰਦੀਆਂ ਨੇ। ਉਹ ਉਸੇ ਗੱਲ ਨੂੰ ਕਬੀਰ ਕਹਿ ਰਿਹਾ, ਕਬੀਰ ਨੂੰ ਵੀ ਕਹਿਤੀ ਸੀ ਨਾ ਇਹ ਗੱਲ, ਉਹ ਵੀ ਮੁਸਲਮਾਨਾਂ 'ਚ ਹੋਇਆ, ਉਹਨੂੰ ਵੀ ਆ ਕੇ ਕਹਿੰਦੇ ਸੀ ਇਹ ਗੱਲ, ਹੁਣ ਉਹਨੂੰ ਤਾਂ ਸਮਝ ਆ ਗਈ। ਤੁਸੀਂ ਸਾਰਿਆਂ 'ਚ ਕਹਿੰਦੇ ਹੋ ਖੁਦਾ ਹੈ, ਫਿਰ ਮੁਰਗੀ ਕਹਿੰਦੇ ਮਾਰਦੇ ਹੋ ਬਈ, ਖੁਦਾ ਨੂੰ ਕਹਿੰਦੇ ਮਾਰਦੇ ਹੋ, ਕਹਿਣ ਦਾ ਹੁੰਦਾ ਖੁਦਾ ਨੂੰ ਕਿਉਂ ਮਾਰਦੇ ਹੋ, ਮੁਰਗੀ ਹੋ ਜਾ ਕਹਿਣ ਦਾ ਮਤਲਬ ਮੁਰਗੀ ਦੇ ਵਿੱਚ ਖੁਦਾ ਹੈ, ਖੁਦਾ ਨੂੰ ਕਿਉਂ ਮਾਰਦੇ ਹੋ, ਕੀ ਖੁਦਾ ਨੂੰ ਕੋਈ ਆਦਮੀ ਮਾਰ ਸਕਦਾ ਹੈ, ਕੀ ਖੁਦਾ ਮਰ ਸਕਦਾ ਹੈ, ਅਸਲ 'ਚ ਉਹਦਾ ਮਤਲਬ ਖੁਦਾ ਹੁੰਦਾ ਨਹੀਂ ਸਾਰਿਆਂ 'ਚ, ਦੇਹ ਨਹੀਂ ਧਾਰਨ ਕਰਦਾ ਉਹ ਤਾਂ ਲਿਪਤ ਹੈ ਮਾਇਆ ਤੋਂ, ਉਹਦੇ ਧਾਰੀ ਨਹੀਂ ਹੁੰਦਾ, ਕਹਿਣ ਦਾ ਮਤਲਬ ਇਹ ਸੀ। ਫਿਰ ਤਾਂ ਖੁਦਾ ਨੇ ਜਨਮ ਲੈ ਲਿਆ, ਜੇ ਸਾਰਿਆਂ 'ਚ ਖੁਦਾ ਹੈ ਫਿਰ ਤਾਂ ਉਹਨੇ ਜਨਮ ਲਿਆ ਹੈ, ਸਾਰਿਆਂ ਦੇ ਵਿੱਚ ਖੁਦਾ ਦਾ ਮਤਲਬ ਕੀ ਸੀ, ਸਾਰੀ ਆਤਮਾ ਦੇ ਅੰਦਰ ਖੁਦਾ ਹੈ, ਬਸ ਇੱਥੋਂ ਗਲਤੀ ਕੀਤੀ, ਆਤਮਾ 'ਚ ਮੰਨਣ ਦੀ ਬਜਾਏ ਸਰੀਰ 'ਚ ਮੰਨ ਲਿਆ, ਅਰਥਾਂ ਦਾ ਹੀ ਅਰਥ ਕੀਤੇ ਨੇ ਉੱਥੇ ਵੀ, ਗੱਲ ਗਲਤ ਨਹੀਂ ਸੀ ਉੱਥੇ ਵੀ, ਦਿਲ ਖੋਜਣ ਦੀ ਗੱਲ ਕਰੀ, ਦਿਲ ਖੋਜਣ ਦੀ ਗੱਲ ਸੀ, ਮਨ ਖੋਜਣ ਦੀ ਗੱਲ ਸੀ, ਸਾਰੇ ਮਨਾਂ ਵਿੱਚ ਸਾਰੀ ਆਤਮਾ ਦੇ ਵਿੱਚ ਖੁਦਾ ਹੈ, ਗੱਲ ਇਹ ਕਹੀ ਸੀ ਅਰਥ ਕਰ ਲਏ ਸਾਰੇ ਸਰੀਰ 'ਚ ਖੁਦਾ ਹੈ, ਬਸ ਅਰਥਾਂ ਦਾ ਹੀ ਫਰਕ ਪਿਆ। ਇੱਥੇ ਹੀ ਇਹ ਸਾਡਿਆਂ ਦਾ ਵਿਦਵਾਨਾਂ ਦਾ ਫਰਕ ਪਾਇਆ ਹੈ, ਉਹ ਕਹਿੰਦੇ ਜਰੇ ਜਰੇ 'ਚ ਗੁਰਬਾਣੀ ਨਹੀਂ ਬਣਦੀ, ਜਰੇ ਜਰੇ 'ਚ, ਫਿਰ ਉਹ ਅਲਿਪਤ ਕਿਵੇਂ ਹੈ ਮਾਇਆ ਤੋਂ, ਮਾਇਆ ਨਾਲ ਤਾਂ ਲੇਪ ਹੀ ਨਹੀਂ ਹੈ, ਉਹਦਾ ਸਪਰਸ਼ ਨਹੀਂ ਹੈ, ਕਣ ਕਣ 'ਚ ਇਹ ਵੀ ਕਣ ਕਣ 'ਚ ਮੂਰਤੀ ਪੂਜਾ ਹੋਰ ਕਿਵੇਂ ਕਰਾਉਣ, ਮੂਰਤੀ ਪੂਜਾ ਵਾਲੇ ਕਹਿਣਗੇ ਨਾ ਕਣ ਕਣ 'ਚ, ਗੁਰਬਾਣੀ ਕਿੱਥੇ ਮੰਨਦੀ ਹੈ ਕਣ ਕਣ 'ਚ, ਕਬੀਰ ਤਾਂ ਕਹਿੰਦਾ ਜਿਸ ਪਾਹਨ ਕੋ ਪਾਤੀ ਤੋਂ ਨਾ ਸੋ ਪਾਹਨ ਨਿਰਜੀਓ, ਪਾਹਨ ਨਿਰਜੀਓ ਹੈ, ਤੁਸੀਂ ਕਹਿੰਦੇ ਹੋ ਕਣ ਕਣ 'ਚ, ਫਿਰ ਉਹਦੀ ਕਣ ਹਣ ਨਹੀਂ ਪੱਥਰ 'ਚ, ਪਾਥਰ ਪੂਜੇ ਹਰ ਮਿਲੇ ਮੈਂ ਪੂਜੂ ਪਹਾੜ, ਚਾਹੇ ਉਹ ਬਾਣੀ ਸਾਡੇ ਨਹੀਂ ਆਈ ਪਰ ਇਹ ਤਾਂ ਗੱਲ ਉਹਨਾਂ ਨੇ ਵੀ ਕਹਿਤੀ, ਕਣ ਕਣ ਵਾਲੀ ਗੱਲ ਬੋਗਸ ਹੈ ਸਾਰੀ, ਬੋਗਸ ਆਦਮੀ ਦੀ ਕਹੀ ਗੱਲ, ਫਿਰ ਤੁਸੀਂ ਅਲਿਪਤ ਕਿਵੇਂ ਕਹਿੰਦੇ ਹੋ ਮਾਇਆ 'ਚੋਂ, ਇਹ ਤਾਂ ਲਿਪਤ ਹੈ ਮਾਇਆ 'ਚੋਂ, ਪੱਥਰ 'ਚ ਨਹੀਂ ਹੁੰਦਾ, ਜੜ ਔਰ ਚੇਤਨ ਹੈ, ਜੜ ਵਸਤੂ ਨਹੀਂ ਹੁੰਦਾ, ਜੜ ਵਿੱਚ ਅੱਧਾ ਹੁੰਦਾ ਸਰ, ਜੇ ਜੜ 'ਚ ਆਉਂਦਾ ਤਾਂ ਅੱਧਾ ਹੁੰਦਾ, ਜਿਵੇਂ ਜੀਵ ਆਤਮਾ ਅੱਧੀ ਹੈ, ਅੱਧਾ ਫਿਰ ਵੀ ਅਲਿਪਤ ਰਹਿੰਦਾ, ਦਾਲ ਹੋ ਕੇ ਹੀ ਜੜ ਵਸਤੂ 'ਚ ਮਿਲਦਾ, ਗਰਭ ਤੋਂ ਬਿਨਾਂ ਮਿਲੇ ਨਹੀਂ ਸਕਦਾ, ਜਿਵੇਂ ਦੇਹ ਧਾਰਨ ਕੀਤੀ ਹੈ, ਗਰਭ ਤੋਂ ਬਿਨਾਂ ਧਾਰਨ ਨਹੀਂ ਕਰ ਸਕਦਾ, ਫਿਰ ਤਾਂ ਜੜ੍ਹ ਚੇਤਨ ਦਾ ਫਰਕ ਹੈ ਨਾ ਕੁਛ ਰਿਹਾ, ਇਹ ਜਿਹੜੇ ਉਲਝੇ ਹੋਏ ਧਰਮ ਨੇ ਉਹਨਾਂ ਦੀਆਂ ਗੱਲਾਂ ਨੇ, ਉਲਝੇ ਹੋਏ ਗਿਆਨਵਾਨ ਨੇ ਉਹਨਾਂ ਦੀਆਂ ਗੱਲਾਂ ਨੇ, ਸਾਡੇ ਵੀ ਉਲਝੇ ਹੋਏ ਨੇ ਸਾਰੇ,
मिशनरी वाले भी इस गल से रौला पाते होंगे ने पता ही नहीं कुछ असल सिखी नहीं खोजी उन्होंने गुरबाणी नहीं खोजी पता नहीं उठ पटांग की पढ़ लिया किताबा किस अगर लिखी हुई वो पढ़ के वह बोली जाते गुरबाणी ना ये लोग जुड़े ही हुए नहीं ना इन्नी समझ आ उन्होंने गुरबाणी समझ लैना इन्नी बुद्धि भी है नहीं। हाँ जी असंख पूजा असंख तप ताओ असंख पूजा पूजा भी असंख प्रकार की है अलग अलग पूजा है देखो आ बिल का पता चढ़ शिवजी से जल पा के आते ने उत्थे होर अपने गुरद्वारे लै जाते हैं घ्यो रस्त लै जाते हैं ना बंदे कड़ा प्रसाद की कितने कुछ चढ़ता कितने कुछ चढ़ता कितने कुछ चढ़ता चलो तो ता लै जाते संगत है कड़ा प्रसाद आप सजाने छक लें दाल लै जाएंगे तो भी लंगर च पैदा हो जाने अपने वास्ते है ना गुरु ग्रंथ साहब का कुछ नहीं खाता ना वो संगत वास्ते खुराक तो आदमी की है शरीर आदमी भी शरीर की खुराक है जो आत्मा की खुराक है वह गुरबाणी चो मिलनी है शरीर की खुराक उधर रसोई च है जिन्हों असी लंगर कह लग गए लंगर तो है गुरु घर के बिच जिथे शब्द का लंगर गुरबाणी की व्याख्या वह लंगर है वह तो आत्मा की खुराक है लंगर होंगी वह आत्मा की खुराक है असी शरीर की खुराक में लंगर कह लग गए इतने भी असं भी फर्क पा लिया क्यों आत्मा की खुराक साढ़े को रही नहीं शरीर की खुराक में असी लंगर कहता बस शरीर की खुराक वास्ते रसोई लफ्ज है नित रसोई तेरिया घ्यो मैदा खान लंगर चले गुर शब्द तो टनाव है खटिए दो पंक्तियां डोड पईयां ने उत्थे ही पईयां इको जगह पर असी भी बदल लिया जे साढ़े को लंगर ना रहा गुरु के उपदेश का लंगर ना रहा असी रोटियां नू लंगर बना लिया कड़ा प्रसाद नू लंगर नहीं कहते उन्हों नहीं कहते वो बाहर है लंगर तो कड़ा प्रसाद गुरप्रसाद जड़ा सी वो छड़ दिता कड़ा प्रसाद रख लिया गुरप्रसाद छड़ता गुरप्रसाद भरम का ना सी वह कित्थे है लंगर च की हुंदा है गुरप्रसाद भरम का नाश कड़ा प्रसाद नहीं हुंदा गुरप्रसाद हुंदा गुरप्रसाद की जगह कड़ा प्रसाद आ गया लंगर की जगह रोटियां आ गई शब्द की सिक्ख्या सी उहदे जगह रोटियां आ गई दाल आ गया खीर आ गई समझ नहीं दुध आ गया खाने वाली चीज़ा सारिया आ गई एक ही किया ब्लैकमेल ये भी ब्लैकमेलिंग है ब्लैकमेलिंग है कुछ चीज़ असली लकोली नकली जाहिर करती असली से तो नकली रखती ब्लैकमेलिंग है कोल है नहीं जे कह साढ़े को है नहीं फिर औखा है नहीं कहते होंगे जेडे धार्मिक आदमी जिन्ना धार्मिक आदमी पखंडी और झूठा है ब्लैकमेलर है उन्ना दुकानदार दूआ नहीं हो सकता दूए की दुकान बंद हो जाए गुरुद्वार जो तादाद क्यों घटती है ब्लैकमेलिंग का भी पता है उन्होंने उचारण का भी पता लगता बल्कि जोड़े रोज गुरुद्वारे जाते लोग तो उन्होंने नफरत करते हैं उन्होंने आचरण गुरु है नहीं गल आचरण ना बननी कहते जाता गुरुद्वारे मारदा ठगी आचरण है नहीं आचरण बदलना सी लंगर नाल आचरण लंगर नाल बदलना सी गुरशब्द के लंगर नाल आचरण बदलना सी या रोज जुतियां पैनिया सी आपे मन या तो गुरुद्वारा छड़ जाते या फिर आचरण बदलते या आचरण बदलते रोज जुत्तियां पैनिया सियां या तो गुरद्वारा छड़ देंदे जाना छड़ देंदे या फिर आचरण बदल दे इन्होंने अपना कथा कीर्तन बदल लिया वो गल कहनी बंद कर ली कीर्तन करो घर नूं जाओ कथा कहानियां सुना दो बस लंगरे बंद कर दो
ਆਚਰਣ ਬਦਲਣ ਵਾਲੀ ਜਿਹੜੀ ਗੱਲ ਸੀ ਉਹ ਬੰਦੇ ਕਰਤੀ, ਕਿਉਂ ਉਹਨਾਂ ਨੇ ਆਪਣਾ ਆਚਰਣ ਆਪ ਬਦਲਣਾ ਨਹੀਂ ਹੈ। ਬਸ ਆਚਰਣ ਬਦਲੇ ਬਿਨਾਂ ਸਿੱਖ ਨਹੀਂ ਹੈ, ਸਿੱਖੀ ਨਹੀਂ ਹੈ, ਫਿਰ ਰੌਲਾ ਵੀ ਪਾਈ ਜਾਂਦੇ ਨੇ ਸਿੱਖੀ ਗਈ ਸਿੱਖੀ ਗਈ। ਅਸਲ ਜਿਹੋ ਜਿਹੇ ਉਹ ਸਿੱਖ ਚਾਹੁੰਦੇ ਨੇ ਉਹੋ ਜਿਹਾ ਕੋਈ ਬਣਨਾ ਨਹੀਂ ਚਾਹੁੰਦਾ, ਉਹਨਾਂ ਦਾ ਨਫ਼ਰਤ ਕਰਦੇ ਨੇ ਲੋਕ। ਜਿਹੋ ਜਿਹੀ ਸਿੱਖੀ ਮਾਰਕੀਟ 'ਚ ਮਿਲਦੀ ਹੈ ਇਹਨੂੰ ਲੋਕ ਨਫ਼ਰਤ ਕਰਦੇ ਨੇ ਸਿੱਖੀ ਨੂੰ, ਨਫ਼ਰਤ ਦੇ ਯੋਗ ਵੀ ਹੈ ਸਿੱਖੀ। ਉਹ ਉਹੋ ਜਿਹੇ ਚਾਹੁੰਦੇ ਨੇ ਜਿਹੋ ਜਿਹੇ ਆਪ ਸਿੱਖ ਨਹੀਂ ਬਣਾਉਣੇ, ਉਹੋ ਜਿਹੇ ਉਹਨਾਂ ਨੂੰ ਮਜ਼ਾਕ ਕਰਦੇ ਨੇ ਲੋਕ, ਜਿਵੇਂ ਪੰਡਿਤ ਨੂੰ ਮਜ਼ਾਕ ਕਰਦੇ ਤੇ ਮਜ਼ਾਕ ਕਰਦੇ ਨੇ। ਜੇ ਜੇ ਗੁਰੂ ਨੇ ਸਿੱਖ ਬਣਾਏ ਤੇ ਉਹੋ ਜਿਹਾ ਪਤਾ ਕੋਈ ਨਹੀਂ, ਉਹੋ ਜਿਹਾ ਆਪ ਨਹੀਂ ਬਣਨਾ ਚਾਹੁੰਦੇ ਹੋ। ਇਸ ਸਮੱਸਿਆ ਅਸੰਖ ਪੂਜਾ ਅਸੰਖ ਤਪ ਤਾਓ। ਹਾਂ, ਪੂਜਾ ਵੀ ਅਸੰਖ ਪ੍ਰਕਾਰ ਦੀ ਹੋ ਗਈ, ਇਸ ਕਰਕੇ ਸਾਡੇ ਪੂਜਾ ਕੀ ਹੈ, ਸਾਡੇ ਪੂਜਾ ਇਹ ਨਹੀਂ ਸੀ ਜਿਹੜਾ ਅਸੀਂ ਸਿੱਧਾ ਰਸਤਾ ਲੈ ਕੇ ਜਾਂਦੇ, ਬਿਲਕੁਲ ਨਹੀਂ ਸੀ। ਇਹ ਜੇ ਸੀ ਉਹ ਰਸੋਈ ਦੇ ਵਿੱਚ ਜਮ੍ਹਾਂ ਕਰ ਦਿੰਦੇ ਜਾਂਦੇ, ਗੁਰੂ ਦੇ ਮੂਹਰੇ ਜਾਣ ਦੀ ਲੋੜ ਨਹੀਂ ਹੁੰਦੀ ਇਹਦੀ, ਇਹਦੀ ਨਹੀਂ ਲੋੜ। ਗੁਰੂ ਦੇ ਮੂਹਰੇ ਕੀ ਅਰਪਣ ਕਰਨਾ, ਤਨ ਮਨ ਅਰਪੂ ਪੂਜ ਚੜਾਉ, ਇੱਥੇ ਇਹ ਅਰਪਣਾ ਸੀ। ਉਹ ਸਿੱਧਾ ਲਿਆ ਕੇ ਰੱਖਦਾ ਤਨ ਮਨ ਬਚਾ ਲਿਆ। ਇਹ ਲੰਗਰ ਦਿੰਦੇ ਜਿੱਥੇ ਪੱਕਣਾ ਉੱਥੇ ਗੁਰੂ ਨੇ ਖਾਣਾ, ਉਹਨੂੰ ਕੀ ਚਾਹੀਦਾ ਸੀ, ਮਨ ਵਿੱਚ ਸਤਿਗੁਰ ਕੇ ਪਾਸ ਉਹ ਚਾਹੀਦਾ ਸੀ, ਉਹ ਦਿੰਦੇ। ਬਲੈਕਮੇਲ ਗੁਰੂ ਨਾਲ ਵੀ ਕਰਦੇ ਨੇ, ਉਹ ਉਹਨੇ ਕਿਹੜਾ ਬੋਲਣਾ, ਜਿਹੜਾ ਜਿੱਥੋਂ ਬੋਲਦਾ ਉੱਥੋਂ ਪੜ੍ਹਦੇ ਹੀ ਨਹੀਂ ਉਹ, ਜੇ ਪੜ੍ਹਦੇ ਨੇ ਅਰਥ ਹੋਰ ਕਰ ਲੈਂਦੇ ਨੇ, ਉਹਨੇ ਕਿਹੜਾ ਚਪੇੜ ਮਾਰਨੀ ਹੈ ਵੀ ਕੀ ਪੜ੍ਹਦੇ ਹੋ, ਇਹ ਕੰਨ ਫੜਨਾ ਇਹ ਕੀ ਪੜ੍ਹਦੇ ਹੋ, ਇਹ ਕੀ ਅਰਥ ਕਰਦੇ ਨੇ। ਇਹੋ ਜਿਹਾ ਗੁਰੂ ਵਧੀਆ ਹੁੰਦਾ, ਜਿਹੜਾ ਜਿਵੇਂ ਅਸੀਂ ਕਰੀ ਜਾਈਏ ਉਹ ਦਖਲ ਨਾ ਦੇਵੇ ਸਾਡੇ 'ਚ। ਨਲਾਇਕ ਔਲਾਦ ਨੂੰ ਪਿਓ ਵੀ ਇਹੋ ਜਿਹਾ ਚੰਗਾ ਲੱਗਦਾ, ਉਹ ਜੋ ਜਿਹਨੇ ਪੈਸੇ ਮੰਗਣ ਦੇ ਦੇਵੇ, ਕਹਿ ਦੇਵੇ ਵੀ ਉੱਥੇ ਪਿਆ ਬਟੂਆ ਜਿੰਨੇ ਮਰਜ਼ੀ ਲੈ ਜਾਓ, ਕੱਢੋ ਜਿੱਥੇ ਮਰਜ਼ੀ ਖਰਚ ਕਰੋ, ਪੁੱਛੇ ਨਾ। ਬਸ ਉੱਥੇ ਚੰਗਾ ਲੱਗੂ ਏ, ਜਿਹੜਾ ਹਿਸਾਬ ਪੁੱਛੇ ਕਿੱਥੇ ਗਿਆ ਸੀ ਸਾਰਾ, ਉਹ ਤਾਂ ਫਿਰ ਔਖਾ ਹੋ ਜਾਊਗਾ ਕੰਮ। ਇਹੋ ਜਿਹਾ ਹੀ ਗੁਰੂ ਚੰਗਾ ਹੁੰਦਾ, ਇਹੋ ਜਿਹਾ ਹੀ ਉਹਨਾਂ ਦਾ ਸੀ। ਮੰਦਰ 'ਚ ਵੀ ਇਹੋ ਜਿਹਾ ਹੀ ਸੀ, ਬੋਲਦਾ ਤਾਂ ਇਹ ਨਹੀਂ ਸੀ। ਤਾਂ ਬੋਲਦਾ ਨਹੀਂ ਸੀ, ਇਹ ਜਿੱਥੋਂ ਉਲਟ ਬੋਲਦਾ ਸੀ ਉਹਦੇ ਅਰਥ ਉਲਟੇ ਕਰ ਲੈਂਦੇ ਹਾਂ, ਆਪਣੀ ਮਰਜ਼ੀ ਦੇ ਕਰ ਲੈਂਦੇ ਹਾਂ। ਬੋਲਦੇ ਤਾਂ ਫਿਰ ਵੀ ਅਸੀਂ ਉਹੀ ਹਾਂ। ਇਸ ਕਰਕੇ ਜੋ ਪੂਜਾ ਸਾਡੀ ਸੀ ਉਹ ਹੋਰ ਹੈ, ਸਾਡੀ ਦੱਸੀ ਹੈ ਤਨ ਮਨ ਅਰਪੂ ਪੂਜ ਚੜਾਉ। ਦੁਨੀਆਂ ਦੀ ਪੂਜਾ ਕੁਛ ਹੋਵੇ, ਸਿੱਖਾਂ ਦੀ ਪੂਜਾ ਤਨ ਮਨ ਅਰਪੂ ਪੂਜ ਚੜਾਉ। ਕੀ ਅਸੀਂ ਇਹ ਪੂਜਾ ਕੀਤੀ ਹੈ, ਜੇ ਇਹ ਨਹੀਂ ਕੀਤੀ ਸਿੱਖੀ ਨਾਲ ਸਾਡਾ ਸੰਬੰਧ ਕੋਈ ਨਹੀਂ, ਸਿੱਖੀ ਨਾਲ ਸੰਬੰਧ ਨਹੀਂ। ਅੰਮ੍ਰਿਤ ਛਕਿਆ ਨਾ ਛਕਿਆ ਬਰਾਬਰ, ਅੰਮ੍ਰਿਤ ਨਹੀਂ ਪੌੜ ਛਕੀ ਨਾ ਛਕੀ ਬਰਾਬਰ। ਜਿਹਨੇ ਅੰਮ੍ਰਿਤ ਛਕ ਲਿਆ ਉਹ ਤਨ ਮਨ ਅਰਪੂ ਪੂਜ ਚੜਾਉ ਕਰ ਦਿੰਦਾ, ਜਿਹਦੇ ਅੰਦਰ ਚਲੀ ਗਈ ਘੁੱਟ। ਅੰਮ੍ਰਿਤ ਛਕੇ ਦੇ ਬਾਅਦ ਤਨ ਮਨ ਅਰਪੂ ਪੂਜ ਚੜਾਉ, ਪੌੜ ਵਾਲਾ ਕੋਈ ਨਹੀਂ ਕਰੂਗਾ। ਪੌੜ ਤਾਂ ਅਸਲ ਦੇ ਵਿੱਚ ਉਹਨੂੰ ਦਿੱਤੀ ਸੀ ਜਿਹਦਾ ਪਹਿਲਾਂ ਤਨ ਮਨ ਅਰਪਿਆ ਹੋਇਆ ਸੀ, ਉਹਨੂੰ ਦਿੱਤੀ ਸੀ ਪੌੜ। ਪੌੜ ਬਾਅਦ 'ਚ ਦਿੱਤੀ ਜਾਂਦੀ ਹੈ ਜਿਹਦਾ ਤਨ ਮਨ ਅਰਪਿਆ ਹੋਵੇ। ਉਹਨਾਂ ਨੇ ਤਨ ਮਨ ਅਰਪਿਆ ਸੀ, ਉਹਨਾਂ ਨੇ ਸਿੱਧੇ ਨੇ ਮੰਨੇ ਸੀ, ਜਿਹਨੂੰ ਪੌੜ ਦਿੱਤੀ ਹੈ ਦੇਣ ਦੀ ਉਹਨੂੰ ਹੁੰਦੀ ਹੈ। ਇੱਥੇ ਇਹਨਾਂ ਦੀ ਆਪਣੀ ਮਰਜ਼ੀ ਦੀ ਹਿਸਾਬ, ਉੱਥੇ ਗੁਰੂ ਦੀ ਮਰਜ਼ੀ ਦੇ ਹਿਸਾਬ ਸੀ, ਇੱਥੇ ਆਪਣੀ ਮਰਜ਼ੀ ਹੈ ਇਹਨਾਂ ਦੀ। ਸੰਘ ਤਪ ਤਾਓ, ਅਸੰਘ ਤਪ ਤਾਓ, ਤਪ ਕਹੇ ਜੇ ਨੇ, ਤਪ ਅਸੰਖ ਨੇ, ਉਹਨਾਂ 'ਚ ਤਾਓ ਹੈ। ਤਾਓ ਦਾ ਮਤਲਬ ਗਰਮੀ, ਚਾਹੇ ਸਰੀਰਕ ਗਰਮੀ ਹੈ ਚਾਹੇ ਮਾਨਸਿਕ ਗਰਮੀ ਹੈ। ਸਰੀਰਕ ਗਰਮੀ ਵੀ ਹੈ, ਧੁੱਪ 'ਚ ਖੜ੍ਹੇ ਰਹਿਣਾ, ਧੂਣੀਆਂ ਤਾਪਣੀਆਂ, ਇਹ ਕਰਨਾ ਉਹ ਕਰਨਾ, ਜਲ ਧਾਰੇ ਕਰਨੇ, ਇਹ ਵੀ ਤਪ ਹੈ। ਉਹਦੇ ਨਾਲ ਮਨ 'ਚ ਕ੍ਰੋਧ ਵੱਧਦਾ, ਹੰਕਾਰ ਵੱਧਦਾ। ਜਿੰਨੇ ਤਪ ਨੇ ਹੰਕਾਰ ਵਧੂ ਉਹਦੇ ਨਾਲ। ਤਾਂ ਉਹਦਾ ਮਤਲਬ ਨਾ ਗਰਮੀ,
अंदर गर्मी वधूगी, तौ वधूगा, तप वधूगा, तप नाल तौ वधदा, तप साडा है ही नहीं। तप चंडी दी बारिश भी है, बड़े बड़े मुनि देवते कई युग तिनी तन ताया, तप दा संबंध सिर्फ शरीर नाल होंदा, मन नाल नहीं होंदा। साडा तप दा संबंध मन नाल है, शरीर नाल नहीं है। दुनिया दे मतां दा संबंध तप दा शरीर नाल है, जप दा संबंध ही शरीर नाल है। साडा की है, मन नूं मजबूर करना गुरबाणी नूं मनण वास्ते, इह तप है। मन दे उत्ते बाणी नूं लदना, खोता चाहुंदा मेरे ते बोझ लद्दिया जावे, मन दा खोता, इत्थे लदना भी है, मनना ही पऊगा तैनू, पढ़ना पऊगा, मनना पऊगा, फिर तप है। एवं नहीं मन मंद हो, मन नूं मनाउणा पैंदा, मन नूं मनाउणा पैंदा, मन नूं मनाउणा तप है। की मनाउणा मन नूं, इह जप है, मनाउणा की है, की मनाउणा है, जप है। जप पहला होगा तप बाद च आउंदा, तप जप नहीं कदे आया, जप तप आउंदा है। क्योंकि जप पहला कदे आउंदा, तप कदे बाद च आउंदा, की सवाल का जवाब दे दू कोई? इहदा सौखा ही है, जो जो लागू करना है मन दे उत्ते, समझो पहला समझ चाहिए है ना, जप वो समझ है जो गुरबाणी दी, मन दे उत्ते लागू करनी है, मन दे उत्ते समझ दे बाद लागू करांगे रे, इस करके जप पहला, तप बाद च है। तप जिन्होंने पहले ही जपते तप शुरू कर लिया, जप तक करते, जप वाले अड ने, तप वाले अड ने, तप वाले तपीसर ने, तपे करते ने, जाते जाते कोई बिच एक मंत्र पढ़ी जाते नाल, जो ज्ञान की पैदा होंगे, की लागू किया मन के उत्ते, मन के उत्ते लागू किया भी इन्ने घंटे इतने बैठने ही बैठना, सौ पड़ा पानी का ठंडे का सच पौने ही पौने सियाल के महीने, उन्होंने तप है। सत धूणियां ला के बचाले बैठने बैठना, 40 दिन खड़े ही रहना, बैठना है ही नहीं। की ज्ञान है, इस कोई ज्ञान है? यह हठ योग है, हठ योग वाले मूर्ख होंगे ने। हाँ, लोगों के बिच हो जाता भी इन्हें आ हठ वाला काम किया, आदमी कर नहीं सकता, वो मानता हो जाती, रोटी उन्होंने सौखी मिलने लग जाती, मानता हो के दुध अद मिलने लग जाता, संसारी जोड़े पदार्थ ने यदि उन्होंने घाट नहीं रही, मंगना नहीं पैदा किसी के घर जाके, इन्ना कहेगा। असंख ग्रंथ मुखी वेद पाठ, असंख ग्रंथ ग्रंथ भी बहुत ने, सारे धर्मों के ग्रंथ ने, अड अड अपने अपने लिखे, मुख वेद पाठ सारे च एक गल सांझी है, जे कहते हो वेद पाठ जिहड़ा सारिआं दा स्रोत है, वेद विच्चों निकले हुए ग्रंथ ने सारे, धार्मिक चो ही निकले ने सारे, पर कहाँ जाके दिशाहीन हो गए, संसार दे विच्चे नदियां नाले बाहरों आके एक थों बढ़ते ने फिर अखीर जाके गंगा बन जाती है, बन जाती है, समुद्र चली जाती है, पर यह गंगा पहला नदियां नाले बाद च बनते हैं। यह बिरछ वर्गी है, बिरछ वाली चीज़ है, बिरछ थले एक उत्ते जाके टाणियां, टाणे पहले बड़े टाणे, फिर छोटे टाणे, फिर वो छोटिया टाणियां, बिरछ बन गया, पुट्ठा चलता ना, थले रस चलता उत्ते नहीं जाता। यह उल्टी गंगा, उल्टी गंगा दरख्त भी होंगी है, होंगी है ना, थले पानी उत्ते नहीं जाता, नहीं उल्टी गंगा, जिन्हें बिरछ ने उन्हें उल्टी गंगा चलती है, चलती है कि नहीं चलती, पानी चलता ना गंगा च, रस चलता ना गंगा च, बिरछ के थले मूल चो उत्ते नहीं जाता रस, किन्ना ऊंचा हो पेड़ उस सिरे तक जाता, उत्थे उल्टी गंगा चलती, उल्टी गंगा चलती उत्थे जिथे जीवन होंदा, जिथे जीवन नहीं उत्थे दूए पास चलती है गंगा। असंख योग पानी थले नू जाता ना, उत्थे जड़ां चो पानी उत्ते नू जा रहा है, उल्टी गंगा कि चलती पानी खड़े
ਬੈਠਾ ਨਾ ਵਿੱਚ ਮੂਲ ਚ ਉਹ ਬੈਠਾ ਵਿੱਚ ਬੈਠਾ ਹੈ ਜਿਹੜਾ ਉੱਤੇ ਨੂੰ ਭੇਜਣ ਵਾਲਾ ਪਾਣੀ ਉਹਦੀ ਸ਼ਕਤੀ ਨਾ ਜਾਂਦੀ ਉੱਥੇ ਸਾਡੇ ਇੱਥੇ ਤੱਕ ਖੂਨ ਕਿਵੇਂ ਸਪਲਾਈ ਹੁੰਦਾ ਅੰਦਰ ਬੈਠਾ ਤਾਂ ਆਉਂਦਾ ਪੰਪਿੰਗ ਕਰਦਾ ਉਹਦੀ ਤਾਕਤ ਨਾ ਜਾਂਦਾ ਐਵੇਂ ਚਲਾ ਜਾਓ ਅਸੰਖ ਯੋਗ ਮਨ ਰਹੇ ਉਦਾਸ ਅਸੰਖ ਯੋਗ ਯੋਗੀ ਬਹੁਤ ਨੇ ਯੋਗ ਕਰਨ ਵਾਲੇ ਬਹੁਤ ਨੇ ਉਹ ਕੀ ਨੇ ਮਨ ਦੇ ਵਿੱਚ ਉਦਾਸ ਰਹਿੰਦੇ ਨੇ ਆਸ ਤੇ ਆਸ ਦੇ ਰਹਿੰਦੇ ਨੇ ਆਸ ਤਿਆਗਣੀ ਯੋਗ ਨਹੀਂ ਹੈ ਪ੍ਰਾਪਤ ਜਿਹਨੇ ਆਸ ਤਿਆਗਤੀ ਉਹਦੇ ਯੋਗ ਦੀ ਵੀ ਆਸ ਨਹੀਂ ਉਹਦਾ ਫਿਰ ਜੇ ਸਾਰੀਆਂ ਆਸਾਂ ਤਿਆਗੀਆਂ ਨੇ ਕਾਹਦੇ ਵਾਸਤੇ ਤਿਆਗੀਆਂ ਕਾਹਦੇ ਵਾਸਤੇ ਤਿਆਗੀਆਂ ਜਿਹਦੇ ਵਾਸਤੇ ਤਿਆਗੀ ਨੇ ਉਹਦਾ ਅੰਦਰ ਆਸ ਰੱਖਣੀ ਚਾਹੀਦੀ ਹੈ ਨਾ ਜਿਹਨੇ ਉਹ ਵੀ ਤਿਆਗਤੀ ਉਹ ਬੇਵਕੂਫ ਹੈ ਉਹਨੂੰ ਗਿਆਨ ਹੀ ਨਹੀਂ ਹੈ ਕੋਈ ਕਾਰਨ ਹੈ ਕਿਸੇ ਚੀਜ਼ ਦੇ ਤਿਆਗ ਦਾ ਤੁਹਾਡਾ ਕਾਰਨ ਹੈ ਕੋਈ ਨਹੀਂ ਕੋਈ ਤਿਆਗ ਦਾ ਤਿਆਗ ਦਾ ਟਾਰਗੇਟ ਹੈ ਕੋਈ ਨਹੀਂ ਮਿਲਣਾ ਕੀ ਹੈ ਤਿਆਗੂ ਹੈ ਕਿਉਂ ਇਸ ਕਰਕੇ ਸਾਡੇ ਇੱਕ ਆਸ ਰੱਖੋ ਅਸਾਂ ਮਹਿਨ ਰਾਸੋ ਜੇ ਟਾਰਗੇਟ ਹੀ ਨਹੀਂ ਹੈ ਇਹਨਾਂ ਦਾ ਮੁਕਤੀ ਤੋਂ ਬਾਹਰ ਟਾਰਗੇਟ ਹੈ ਨਹੀਂ ਆਸ ਕਾਹਦੀ ਰੱਖਦੇ ਮੁਕਤੀ ਤੋਂ ਗਾਹਾਂ ਟਾਰਗੇਟ ਹੈ ਨਹੀਂ ਅਸੀਂ ਮੁਕਤੀ ਦੇ ਗਾਹਾਂ ਸਾਡਾ ਟਾਰਗੇਟ ਹੈ ਕੋਈ ਮੁਕਤੀ ਤੋਂ ਅੱਗੇ ਟਾਰਗੇਟ ਹੈ ਸਾਡਾ ਹਾਂ ਉਹੀ ਤਾਂ ਆਸ ਹੈ ਮੁਕਤੀ ਤੋਂ ਬਾਅਦ ਅੱਗੇ ਟਾਰਗੇਟ ਹੈ ਹੋਰ ਇਹਨਾਂ ਦਾ ਮੁਕਤੀ ਤੱਕੇ ਟਾਰਗੇਟ ਹੈ ਕਹਿੰਦੇ ਬਸ ਆਸਾ ਤਿਆਗਤੀ ਮੁਕਤ ਹੋ ਗਏ ਅੱਗੇ ਨਹੀਂ ਨਾ ਟਾਰਗੇਟ ਹੈ ਸਾਡਾ ਅੱਗੇ ਟਾਰਗੇਟ ਹੈ ਮੁਕਤ ਤੋਂ ਗਾਹਾਂ ਨਿਰਾਸੋ ਮੁਕਤੀ ਹੈ ਮੰਨਦੇ ਪਰ ਅੱਗੇ ਟਾਰਗੇਟ ਹੈ ਸਾਡਾ ਮੁਕਤ ਬੱਪਰੀ ਵੀ ਗਿਆਨੀ ਤਿਆਗਾ ਹੈ ਗਿਆਨੀ ਤਿਆਗਾ ਹੈ ਉਹਨਾਂ ਦਾ ਹੈ ਨਹੀਂ ਅੱਗੇ ਸਾਡੇ ਚਾਰ ਪਦਾਰਥ ਨੇ ਉੱਥੇ ਚਾਰ ਪਦਾਰਥ ਕਿੱਥੇ ਨੇ ਜਿਹੜੇ ਚਾਰ ਪਦਾਰਥ ਨੇ ਮਾਇਆ ਵਾਲੇ ਨੇ ਤਾਂ ਹੀ ਅੱਗੇ ਟਾਰਗੇਟ ਹੈ ਨਹੀਂ ਉਹਨਾਂ ਦੇ ਟਾਰਗੇਟ ਸਾਡਾ ਟਾਰਗੇਟ ਅੱਗੇ ਹੈ ਦੋ ਪਦਾਰਥ ਨੇ ਸਾਡੇ ਉੱਥੇ ਤੱਕ ਜਿੱਥੇ ਉਹਨਾਂ ਦੇ ਨੇ ਗਿਆਨ ਔਰ ਮੁਕਤ ਉਹਨਾਂ ਦਾ ਗਿਆਨ ਤੋਂ ਬਿਨਾਂ ਮੁਕਤੀ ਹੈ ਪੜ੍ਹਦੇ ਨੇ ਤਾਂ ਨਹੀਂ ਮੁਕਤੀ ਮਿਲਦੀ ਤਪ ਨਾਲ ਮੁਕਤੀ ਪੜ੍ਹਦੇ ਨੇ ਜਪ ਨਾਲ ਮੁਕਤੀ ਪੜ੍ਹਦੇ ਨੇ ਜਾਂ ਦਾਨ ਪੁੰਨ ਨਾਲ ਮੁਕਤੀ ਇਹ ਨਹੀਂ ਹੁੰਦੀ ਉਹਦੇ ਨਾਲ ਤਾਂ ਮਨ ਜੋ ਭਗਤੀ ਮਨ ਆਪਣੀ ਮਰਜ਼ੀ ਨਾਲ ਕਰਦਾ ਉਹਦੇ ਨਾਲ ਮਨ ਮਜ਼ਬੂਤ ਹੁੰਦਾ ਮਨ ਸਟਰੋਂਗ ਹੁੰਦਾ ਮਨ ਮਰਦਾ ਨਹੀਂ ਅਸੀਂ ਮਨ ਨੂੰ ਮਾਰਨਾ ਮਨ ਦੀਆਂ ਇੱਛਾਵਾਂ ਮਾਰਨੀਆਂ ਨੇ ਗਿਆਨ ਬਿਨਾਂ ਮਨ ਦੀਆਂ ਇੱਛਾ ਨਹੀਂ ਮਰਦੀਆਂ ਉੱਥੇ ਗਿਆਨ ਦਾ ਕੰਮ ਕੋਈ ਨਹੀਂ ਅਸੰਖ ਭਗਤ ਗੁਣ ਗਿਆਨ ਵਿਚਾਰ ਭਗਤੀ ਅਸੰਖ ਪ੍ਰਕਾਰ ਦੀ ਹੈ ਭਾਵੇਂ ਪਰ ਅਸਲੀ ਭਗਤੀ ਕੀ ਹੈ ਗੁਣ ਗਿਆਨ ਵਿਚਾਰ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਨੀ ਪਰ ਉਹ ਜੋ ਗਿਆਨ ਪੈਦਾ ਗਿਆਨ ਲੈਣ ਅਸੰਖ ਸਾਡੀ ਭਗਤੀ ਕੀ ਹੈ ਸਾਡੀ ਭਗਤੀ ਹੈ ਗੁਣ ਗਿਆਨ ਵਿਚਾਰ ਉਹਦੇ ਗੁਣਾਂ ਦੇ ਵਿਚਾਰ ਕਰਨੀ ਉਹ ਜੋ ਗਿਆਨ ਗੁਣ ਵਿਚਾਰੇ ਗਿਆਨੀ ਸੋਏ ਗੁਣ ਮੈਂ ਗਿਆਨ ਪ੍ਰਾਪਤ ਹੋਏ ਆ ਗੁਣ ਗਾਇਆ ਨਾ ਗੁਰਬਾਣੀ ਇਹਦੀ ਵਿਚਾਰ ਕਰਨੀ ਔਰ ਇਹ ਜੋ ਗਿਆਨ ਮਿਲੂਗਾ ਉਹਦੇ ਨਾਲ ਕੀ ਮਿਲੂਗੀ ਉਹਦੇ ਨਾਲ ਮਨ ਜਿਹੜਾ ਹੈਗਾ ਮਾਇਆ ਤਿਆਗ ਦੂਗਾ ਮੁਕਤੀ ਮਿਲ ਜੂਗੀ ਵਿਕਾਰਾਂ ਤੋਂ ਮੁਕਤੀ ਮਿਲ ਜੂਗੀ ਉਹਦੇ ਗਾਹਾਂ ਦਾ ਟਾਰਗੇਟ ਫਿਰ ਅੱਗੇ ਹੈ ਸਤਿਗੁਰ ਤੋਂ ਮਰੇ ਕਾਜ ਸਵਾਗੇ ਮਨ ਚਿਤ ਚੈਨ ਨਾਲ ਬਹਿ ਜੂਗਾ ਚੁੱਪ ਕਰਕੇ ਟਿਕ ਕੇ ਫਿਰ ਘਰ ਬੈਸੋ ਹਰ ਜਨ ਇਹ ਹਰ ਜਨ ਬਣ ਜੂ ਫਿਰ ਮਨ ਮਨ ਨਹੀਂ ਰਹਿਣਾ ਹੈ ਜਦੋਂ ਇਹ ਤਿਆਗ ਦਿੰਦਾ ਫਿਰ ਹਰ ਜਨ ਹੁੰਦਾ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਇਹ ਹਰ ਵਰਗਾ ਹੀ ਬਣ ਜਾਂਦੇ ਨੇ ਗੁਰਬਾਣੀ ਨੂੰ ਮੰਨ ਕੇ ਗੁਰਬਾਣੀ ਨੂੰ ਸਮਝ ਕੇ ਗੁਰਬਾਣੀ ਦੇ ਗਿਆਨ ਨਾਲ ਜੈਸਾ ਹਰ ਹੈ ਉਹ ਜਿਹਾ ਹੋ ਜਾਂਦਾ
हर जन हर हर जन दोए एक हैं। बिव विचार कछ नाहे, जलते उपजे तरंग जिउ जले बिखे सन। असंख सती असंख दा तार, सती भी सतवादी सती सच बोलण वाले बहुत ने, अणगिणत ने, असंख ने। सतियां दियां कैटागरियां भी बथेरियां ने, सच भी अपना अपना। असंख दातार दाता करन वाले अनेक प्रकार दे, कोई किसी चीज़ की दात, कोई किसी चीज़ की दात, कोई किसी चीज़ की दात। गाय दान, कोई सोने का दान करता है, हाथी का दान करता है, कोई भूमि का दान करता है, कोई स्त्री का दान करता है। ऐह जो तो गल्ला थी प्रचलित, ऐसे दान देते तो तीन जा कहना ना नित करी जा। हर का नाम नहीं, कोई हर का नाम है तो बराबर कुछ भी नहीं है। एक शब्द है बहुत लंबा, मेरा नाम ले लीजिए। हाँ मेरे पूले कपड़ा की जो, हाँ मार मेरे पूले कपड़ा, हर का नाम लेते नित लीजिए। असंख सूर मोह पक्षा, असंख सूर सूर में ने वो भी असंखा ने, कोई गिनती नहीं संसार सामने मत्थे तो सामने वो वार सहते ने तीरां दे तलवारां दे। सार का मतलब है तीर तलवारां दे वार सहते ने सूर में। असंख मोहनी लिव लाए धार, असंख मोहनी ने जेड़े चुप करते ने बोलते ही नहीं, वो लिव तार लाई कहते साड़ी तार जुड़ी है, लिव जुड़ी हुई है, लिव तार लाने वास्ते मोहन धारण करते ने। मैं कह लो चाहे कुदरत लिव तार तो जुड़ती नहीं है, कह दें जुड़ी है, जोड़ने वास्ते करते हैं। असफल यतन ने ये सारे, असफल यतन ने ये जतन ने सारे असफल ने। ये फोकट धर्म कछु फल ना, ये सारे फोकट धर्म गिणे ने, इन च कोई फल नहीं। जिन्हों असंख लगे, जिन्हों असंख लग्या। कुदरत कवन कहां विचार वारे ना जावा एक, मेरी किन्नी बुद्धि है जिद ने मैं सारा कुछ दस सकां। मैं तो नेड़े नेड़े जिन्ना को देखे दस दिता, जो तुद भावे किनिया धरतियां ने इत्थे को पता लगता है। सारी धरती तो वह भी नहीं घूमे, अमरीका जिहड़ा गए ने। जो तुद भावे साई भली का, बस जिहड़ा तैनू चंगा लगता है यही चंगा है। यह तो असीं कह सकते हैं दावे नाल, ये तो गरंटी ना कहना, जो तुझ भाव है साई भली कार। साडे वास्ते की चंगा है, साडे वास्ते कार की है, जिहड़ी तैनू चंगी लगती है वह कार करिए, उही भली है। जिहड़ा दरगाह प्रवान है कार, उही साडे वास्ते भली है, साडे वास्ते उही भली है। तू जो करदा उहदा भला ही है, तेरे पाणे च असीं चलीए उही भला है, तेरे कहने मुताबिक चलेंगे तो फिर भला होगा ही। उन्होंने तू कि कहेगा भी गलत है, असी कह दे जी गलत है, फिर तू ही कराया गलत है। तो अपने अनुसार चला के तो गलत नहीं ना कह सकता कोई। जो तुद भाव है मेरे वास्ते कार उठ भली है, जिहड़ी तेनू चंगी लगे तू करा मैं, जिहड़ी तू सदा सलामत निरंकार, हे निरंकार तू सदा सलामत, तू सदा सलामत है। निरंकार है, निराकार है, जे निराकार है माया तो लिप्त है। माया च कौन है, माया च मैं, माया च ने जीव सारे, तू तो कण कण विच किवें हो गया। मेरा अद्धा हिस्सा भी नहीं कण कण च शरीर च रलिया, तू साबत तक कितने रलना, अद्धा हिस्सा मेरे जो भी मुनकर हो गया। मेरा जी करे माए लड़ू कहना मैं तो लड़ना नहीं, अद्धा तो पिछे रह गया, अद्धा कहना मैं नहीं खाल टप्पना माया वाला, मैं तो बन्ने तो परे ही रहूंगा। मेरे जो अद्धा हिस्सा बाहर बैठा है वो तेरे ना उसकी सहमति है, अद्धा ही है बल मेरे को।
ਅੱਧਾ ਹੀ ਹੈ ਬਲ ਮੇਰੇ ਕੋਲ। ਇਸ ਕਰਕੇ ਭਗਤ ਜਿਹੜੇ ਨੇ ਇਹ ਉਹ ਅਵਤਾਰੀ ਸ਼ਕਤੀ ਹੁੰਦੇ ਨੇ ਜਿਹਨੂੰ ਬਾਲੀ ਦਾ ਅਵਤਾਰ ਕਹਿੰਦੇ। ਬਲੀ ਬਾਲੀ ਦਾ ਮਤਲਬ ਬਲੀ ਬਲ ਵਾਲਾ ਬੁੱਧ ਬਲ ਵਾਲਾ ਜਿਹੜੀ ਉਹ ਗੱਲ ਕਰਦੇ ਨੇ ਆਦਮੀ ਦਾ ਚਿੱਤ ਉਹਦੇ ਨਾਲ ਸਹਿਮਤ ਹੋ ਜਾਂਦਾ। ਅੱਧੀ ਸ਼ਕਤੀ ਉੱਧਰ ਚਲੀ ਗਈ ਨਾ ਮਨ ਪਾਉਂਦੀ ਗੱਲ ਤਾਂ ਹੁੰਦੀ ਨਹੀਂ ਉਹਨਾਂ ਦੇ ਚਿੱਤ ਪਾਉਂਦੀ ਹੁੰਦੀ ਹੈ। ਅੰਤਰਾਤਮਾ ਤਾਂ ਐਕਸੈਪਟ ਕਰ ਲੈਂਦੀ ਉਹਨਾਂ ਦੀ ਉਧਰੋਂ ਮਨ ਨੂੰ ਖੋ ਲੈਂਦਾ ਅੰਦਰੋਂ ਤਾਂ ਮੰਨਦੇ ਨੇ। ਇਸ ਕਰਕੇ ਰਾਕਸ਼ਸ ਵੀ ਮੰਨ ਲੈਂਦੇ ਨੇ ਸੱਚ ਨੂੰ ਕਿ ਅੱਧੀ ਤਾਕਤ ਉਹਨਾਂ ਦੀ ਖਿੱਚ ਲਈ ਚਿੱਤ ਤਾਂ ਉੱਧਰ ਸੱਚ ਨਾਲ ਜੁੜਿਆ ਹੋਇਆ ਪਹਿਲਾਂ ਹੀ ਹੈ। ਸੱਚ ਦੇ ਹੱਥ ਉਹ ਪਾਵਰ ਹੈ ਅੱਧਾ ਹਿੱਸਾ ਪਹਿਲਾਂ ਹੀ ਸੱਚ ਨਾਲ ਜੁੜਿਆ ਹੋਇਆ। ਗੁਰਬਾਣੀ ਨੂੰ ਮੰਨਣ ਦਾ ਲੋਕਾਂ ਦਾ ਕਾਰਨ ਇਹ ਹੈ ਇਹ ਸੱਚ ਤੇ ਆਧਾਰਿਤ ਹੈ। ਸਾਰਿਆਂ ਦੇ ਅੰਦਰ ਸੱਚ ਹੈਗਾ ਸਾਰਿਆਂ ਦੇ ਮਨ ਦੇ ਵਿੱਚ ਸੱਚ ਹੈਗਾ। ਉਹ ਅੰਦਰਲਾ ਮੰਨਦਾ ਵੀ ਇਹ ਗੱਲ ਠੀਕ ਹੈ ਬਾਹਰਲਾ ਚਾਹੇ ਮੰਨੇ ਚਾਹੇ ਨਾ ਮੰਨੇ ਅੰਦਰਲਾ ਮੰਨਦਾ। ਬਾਕੀ ਜਿਹੜੀਆਂ ਮਤਾਂ ਨੇ ਮਨ ਦੇ ਉੱਤੇ ਆਧਾਰਿਤ ਨੇ ਉਹ ਮਨ ਨੂੰ ਰਿਜੈਕਟ ਕਰਦਾ ਅੰਦਰਲਾ ਤਾਂ ਪਹਿਲੇ ਰਿਜੈਕਟ ਕਰਦਾ। ਕੁਛ ਗੱਲਾਂ ਐਸੀਆਂ ਨੇ ਜਿਹਨੂੰ ਮਨ ਰਿਜੈਕਟ ਕਰ ਦਿੰਦਾ ਅੰਦਰਲਾ ਤਾਂ ਰਿਜੈਕਟ ਕਰਦਾ ਹੀ ਕਰਦਾ ਉਹਨੂੰ ਅੰਦਰਲਾ ਕਹਿ ਦਿੰਦਾ ਮਨ ਨੂੰ ਵੀ ਠੀਕ ਹੋਵੇ ਤਾਂ ਰਿਜੈਕਟ ਕਰਦੀ। ਪਰ ਜਿਹੜੀ ਗਲਤ ਰਿਜੈਕਟ ਕਰਦਾ ਹੈ ਮਨ ਰਿਜੈਕਟ ਕਰਨ ਦੇ ਕਾਬਲ ਨਹੀਂ ਹੁੰਦੀ ਚਿੱਤ ਕਹਿੰਦਾ ਵੀ ਨਹੀਂ ਰਿਜੈਕਟ ਕਰਨ ਦੇ ਕਾਬਲ ਨਹੀਂ ਹੈ ਤੂੰ ਗਲਤ ਕਹਿੰਦਾ ਤੂੰ ਗਲਤ ਕਹਿੰਦਾ ਤਾਂ ਗਲਤ ਠੀਕ ਹੈ ਤੈਨੂੰ ਗਲਤ ਕਿਉਂ ਲੱਗਦੀ ਹੈ। ਬਾਣੀ ਸਾਨੂੰ ਗਲਤ ਕਿਉਂ ਲੱਗਦੀ ਹੈ ਸਿੱਖਾਂ ਨੂੰ ਅਸੀਂ ਐਕਸੈਪਟ ਜੇ ਗਲਤ ਨਹੀਂ ਲੱਗਦੀ ਐਕਸੈਪਟ ਕਿਉਂ ਨਹੀਂ ਕਰਦੇ ਜੇ ਗਲਤ ਨਹੀਂ ਲੱਗਦੀ ਮੰਨਦੇ ਕਿਉਂ ਨਹੀਂ ਜੇ ਨਹੀਂ ਮੰਨਦੇ ਤਾਂ ਇਹਦਾ ਮਤਲਬ ਸਾਨੂੰ ਗਲਤ ਲੱਗਦੀ ਹੈ ਠੀਕ ਨਹੀਂ ਲੱਗਦੀ। ਮਨ ਸਾਡਾ ਮੰਨਦਾ ਕਿਉਂ ਨਹੀਂ ਮਨ ਬਾਗੀ ਹੈ ਗੁਰਬਾਣੀ ਜੇ ਮਨ ਬਾਗੀ ਹੈ ਗੁਰਬਾਣੀ ਤੋਂ ਫਿਰ ਅਸੀਂ ਕਿਹੜੇ ਬੇਸ ਤੇ ਕਹਿੰਦੇ ਅਸੀਂ ਸਿੱਖਾਂ ਕੀ ਗਰਾਊਂਡ ਹੈ ਸਾਡੇ ਕੋਲ ਕਹਿਣ ਦੇ। ਮਨ ਗੁਰਬਾਣੀ ਤੋਂ ਬਾਗੀ ਹੈ ਗੁਰੂ ਦੀ ਗੱਲ ਤੋਂ ਬਾਗੀ ਹੈ ਅਸੀਂ ਕਹਿੰਦੇ ਹਾਂ ਮੰਨਦੇ ਹਾਂ ਅਸੀਂ ਸਿੱਖਾਂ ਅਸੀਂ ਕਹੀ ਜਾਈਏ ਦੁਨੀਆਂ ਨੇ ਨਹੀਂ ਮੰਨਣਾ ਦਰਗਾਹ 'ਚ ਨਹੀਂ ਮੰਨੀ ਜਾਣੀ ਹੈਗਾ ਦੁਨੀਆਂ ਵੀ ਮੰਨ ਲਵੇ ਦਰਗਾਹ 'ਚ ਨਹੀਂ ਮੰਨੀ ਜਾਣੀ ਹੈ ਦਰਗਾਹ 'ਚ ਅਸੀਂ ਝੂਠੇ ਹਾਂ ਦੁਨੀਆਂ ਚਾਹੇ ਚਲੋ ਕਹਿ ਲਵੇ ਸਾਨੂੰ ਆਪਣੀ ਭਾਸ਼ਾ 'ਚ ਸਿੱਖ ਨੇ ਜਿਹਨਾਂ ਨੂੰ ਸਿੱਖੀ ਦੀ ਸਮਝ ਨਹੀਂ ਕਹਿ ਲਵੇ ਸਿੱਖ ਨੇ ਅਸੀਂ ਕਹਿੰਦੇ ਹਾਂ ਉਹ ਸਾਈ ਨੇ ਸਾਨੂੰ ਕਿਹੜਾ ਸਾਈ ਮਤ ਦਾ ਪਤਾ ਹੈ ਕੀ ਹੁੰਦੀ ਹੈ। ਅੱਜ ਵੀ ਦਰਗਾਹ 'ਚ ਸਿੱਖ ਜਿਹੜੇ ਨੇ ਦਰਗਾਹ ਦੇ ਮੁਤਾਬਕ ਸਿੱਖ ਨਹੀਂ ਹਨ ਜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ ਗਲਤੀ ਨਾਲ ਤਾਂ ਗਲਤੀ ਸੁਧਾਰੀ ਜਾ ਸਕਦੀ ਹੈ ਗਲਤੀ ਸੁਧਾਰੀ ਇਸ ਤਰੀਕੇ ਨਾਲ ਜਾ ਸਕਦੀ ਹੈ ਕਿ ਗੁਰਬਾਣੀ ਨੂੰ ਮੰਨ ਕੇ ਮੰਨਣਾ ਸ਼ੁਰੂ ਕਰੋ ਸਮਝੋ ਅਤੇ ਮੰਨੋ ਫਿਰ ਸਿੱਖਾਂ ਵਰਨਾ ਸਿੱਖ ਕੋਈ ਵੀ ਨਹੀਂ। ਗੁਰਬਾਣੀ ਨੂੰ ਨਾ ਮੰਨਣ ਵਾਲਾ ਨਾ ਸਮਝਣ ਵਾਲਾ ਸਿੱਖ ਹੋ ਹੀ ਨਹੀਂ ਸਕਦਾ। ਸਿੱਖਿਆ ਕੀ ਹੈ ਸਿੱਖ ਕੌਣ ਹੈ ਜਿਹਦੇ ਕੋਲ ਸਿੱਖਿਆ ਹੋਵੇ ਸਿੱਖਿਆ ਲਈ ਹੋਈ ਹੋਵੇ ਮਿਸਤਰੀ ਕੌਣ ਹੈ ਜਿਹੜਾ ਜਾਣਦਾ ਹੋਵੇ ਕੋਈ ਮਸ਼ੀਨ ਹੈ ਟਰੈਕਟਰ ਹੈ ਕਾਰ ਹੈ ਕੋਈ ਉਹ ਖੋਲ ਬੰਨ ਉਹਦੀ ਜਾਣਦਾ ਹੋਵੇ ਅਤੇ ਸਿੱਖ ਕੌਣ ਹੈ ਜਿਹੜਾ ਗੁਰੂ ਦੀ ਸਿੱਖਿਆ ਜਾਣਦਾ ਹੋਵੇ ਸਿੱਖਿਆ ਕੀ ਹੈ ਤੋੜੇ ਬੰਧਨ ਹੋਵੇ ਮੁਕਤੇ ਸਿੱਖੇ ਜੀਵਤ ਬੰਧਨ ਤੋੜੇ ਸਿੱਖੇ ਜਿਉਂਦਾ ਹੀ ਵਿਕਾਰਾਂ ਨੂੰ ਬੰਨਣ ਤੋੜ ਜਾਣਦਾ ਹੋਵੇ ਸਿੱਖੇ ਜਿਹੜੇ ਕਰ ਸਕਦਾ ਸਿੱਖ ਹੈ ਵਰਨਾ ਸਿੱਖੇ ਨਹੀਂ ਜੀਵਤ ਬੰਧਨ ਤੋੜੇ ਮਾਇਆ ਦੇ ਬੰਧਨ ਨੂੰ ਜਿਉਂਦਾ ਤੋੜਵੇ ਸਿੱਖ ਹੈ ਇਹ ਸਿੱਖਿਆ ਹੈ ਜੇ ਇਹ ਜਾਣਦਾ ਨਹੀਂ ਉਹ ਸਿੱਖ ਹੈ ਹੀ ਨਹੀਂ।
ਤੋੜੇ ਬੰਧਨ ਹੋਵੇ ਮੁਕਤ, ਉਹ ਮੁਕਤ ਹੈ। ਬੰਧਨ ਤੋੜਨ ਜਾਣਦਾ ਹੈ ਜੇ ਤਾਂ ਉਹਨੇ ਸਿੱਖਿਆ ਲੈ ਲਈ ਬੰਧਨ ਐ ਤੋੜੀ ਦੇ ਨੇ। ਕਿਵੇਂ ਤੋੜੀ ਦੇ ਨੇ? ਜੇ ਗੁਣ ਹੋਣ ਤਾਂ ਕੱਟੀਆਂ ਨਾ ਬੰਧਨ ਨੇ ਉਗਣਾ ਦੇ, ਜੇ ਗੁਣ ਹੋਣ ਗੁਣ ਕੱਟ ਦੇਣ। ਫਿਰ ਕੌਣ ਨੇ ਜਿਹੜੇ ਬੰਧਨ ਕੱਟੇ ਗਏ? ਜੇ ਗੁਣ ਹੋਣ ਤਾਂ ਕੱਟੀਏ ਨਾ ਸੇ ਭਾਈ ਸੇ ਵੀਰ, ਉਹਨੂੰ ਵੀਰ ਔਰ ਭਾਈ ਦਾ ਖਿਤਾਬ ਮਿਲਿਆ ਹੈ ਗੁਰੂ ਘਰ 'ਚ, ਭਾਈ ਦਾ ਖਿਤਾਬ ਮਿਲਿਆ ਨਾ, ਵੀਰ ਨੂੰ ਭਾਈ ਕਿਹਾ ਹੋਇਆ ਨਾ। ਵੀਰ ਦਾ ਮਤਲਬ ਇੱਥੇ ਬਹਾਦਰ ਹੈ, ਸੂਰਾ ਵਰਿਆਮ ਵੀਰ। ਉਹਨੂੰ ਭਾਈ ਦਾ ਖਿਤਾਬ ਮਿਲ ਗੁਰੂ ਘਰ 'ਚ, ਉਹਨੂੰ ਭਾਈ ਦਾ ਖਿਤਾਬ ਹੈ, ਬਰਾਬਰੀ ਦਾ ਖਿਤਾਬ ਹੈ, ਭਾਈ ਦਾ ਉਹਨਾਂ ਬਰਾਬਰੀ ਦਾ ਖਿਤਾਬ ਹੈ। ਸਿੱਖ ਸਾਰੇ ਬਰਾਬਰ ਹੁੰਦੇ ਨੇ, ਰਾਜ ਵੀ ਬਰਾਬਰ ਨੇ, ਇੱਥੇ ਬਰਾਬਰ ਨੇ। ਗੁਰੂ ਵਾਲੀ ਪ੍ਰਥਾ ਸਾਡੇ ਹੈ ਨਹੀਂ, ਉਹ ਜਿਹੜੀਆਂ ਉੱਤੇ ਮੱਤਾਂ ਗਿਣੀਆਂ ਸੰਖ ਜਪ ਸੰਖ ਪਾਓ, ਇਹਨਾਂ 'ਚ ਗੁਰੂ ਵਾਲੀ ਪ੍ਰਥਾ ਇੱਧਰ ਹੈ। ਇੱਧਰ ਤਾਂ ਦੇਣਾ ਹੀ ਦੇਣਾ ਸਭ ਕੁਝ, ਇੱਧਰ ਤਾਂ ਦਸਮ ਪਾਤਸ਼ਾਹ ਨੇ ਕੁਝ ਲਫ਼ਜ਼ ਵਰਤੇ ਮਲੰਗ, ਮਲੰਗ ਲਫ਼ਜ਼ ਵਰਤਿਆ ਕਈ ਜਗ੍ਹਾ। ਉਹ ਕਹਿੰਦੇ ਵੀ ਕਈ ਐ ਮਲੰਗ ਇਹਨਾਂ 'ਚ ਹੁੰਦੇ ਨੇ ਮੁਸਲਮਾਨਾਂ 'ਚ, ਮੁਸਲਮਾਨ ਵੀ ਸੁੱਖਾ ਪੀਂਦੇ ਨੇ। ਹੋਰ ਉੱਥੇ ਆਪਣੇ ਅਮਰਦਾਸ ਵੇਲੇ ਉਹ ਮਲੰਗੇ ਸੀ ਜਿਹੜਾ ਰਾਹ ਦੇ ਵਿੱਚ ਕਹਿੰਦੇ ਸੁੱਖਾ ਰਗੜਦਾ ਹੁੰਦਾ ਸੀ, ਜਿਹਦੇ ਕੋਲ ਭਾਈ ਲੰਗਾਹ ਬਹਿ ਕੇ ਜਾਂਦਾ ਸੀ, ਸਾਖੀ ਇਹਨੂੰ ਮਲੰਗ ਸੀ, ਸੁੱਖਾ ਰਗੜਦਾ ਸੀ, ਬਾਬਰ ਖੁਦ ਸੁੱਖਾ ਖਾਂਦਾ ਸੀ ਭੰਗ। ਬਾਬਰ ਨਾਲ ਭੰਗ ਕਿੱਥੋਂ ਦੇਣੀ ਹੈ? ਉਹ ਪੜ੍ਹ ਲੈਣ ਤੋਂ ਚੁੱਕੇ ਬਾਬਰੀ ਜਿਹੜੇ ਰੌਲਾ ਪਾਉਂਦੇ ਨੇ, ਇਹਨਾਂ ਨੂੰ ਪਤਾ ਕੀ ਹੈ। ਉਹ ਮਲੰਗ ਉਹ ਕਹਿੰਦੇ ਨੇ ਐ ਸੂਰਮੇ ਲਿਟੇ ਪਏ ਨੇ, ਵੱਡੇ ਹੋਏ ਕੇਸ ਖੁੱਲ੍ਹੇ, ਜਿਵੇਂ ਭੰਗ ਪੀ ਕੇ ਮਲੰਗ ਲਿਟੇ ਹੁੰਦੇ ਨੇ। ਮਲੰਗ ਮੁਸਲਮਾਨ ਦੇ ਲਫ਼ਜ਼ ਵਰਤੇ, ਉਹਨਾਂ ਨੂੰ ਉਹ ਫੱਕਰ ਸਮਝਦੇ ਨੇ ਮਲੰਗਾਂ ਨੂੰ। ਮਲੰਗਾਂ ਦੀ ਬੜੀ ਇੱਜ਼ਤ ਕਰਦੇ ਨੇ ਮੁਸਲਮਾਨ, ਇਸਲਾਮ ਧਰਮ ਵਾਲੇ ਇੱਜ਼ਤ ਕਰਦੇ।